गुलाबो दीदी, गुलाबो दीदी, मैं यहाँ। परमल तो तू दोपहर दोपहर की करन आ गई। आज गुलाबो दीदी पीछे खेडिए। ना ना मैं नहीं पीछे पूछो खेडदी, जे मेरी बीबी नु पता लग गया फिर। नहीं पता लगदा, आपां चोरियो खेडांगे। चल ठीक है आजा, रौला ना पाई फिर वाला। आजो आजा। ले तू तो पीछे भी पकड़ ली। गुलाबो पहला तू चल। मैं तेन किन्ने बार कहा, मैं दीदी कह के बुलाया कर। पहला कही सी, हुण नहीं किया, भुल गई, फिर क्यों? तू अपनी बारी चल। चल चंगा, पहली बारी मैं कर। हाय दीदी चूही। हाय किथे किथे आ, किने मारी है, दिखदा नहीं हैगा। गुज्जी गलती हो गई, ऐदू बाद नहीं बीचो खेड़ दे, माफ कर दो। ओ ना ना जी, फिर की हो गया? नाले तुसी ना पीछो खेड़नी ना बंद करियो। आ लो थोड़ी डीटी, मैं तो डीटी फड़ाउन आया सी थोड़ी। आ लो थोड़ी डीटी जी। मेरी सच्चियों गलती नहीं सी, आ हरमन कहंदी ना चूही आ गई, फिर मैं डीटी मारी। ओ दसो फिर की हो गया? नाले मैनू आप भजन सिंह का घर दस सकदे केड़ा? दीदी तां तुहाडे बापू दा घर पुछदा। भजन सिंह नंबरदार की करे जाना है? हां जी हां जी, नंबरदार के। ओ तां मेरे ताया जी ने। आजो। हां जी दिखा दो मैनू। इद्दू बाद ना मैं तेरे नाल कदे नहीं बीचो खेड़दी। आ जा। पिछे मुंडा खड़ा है। मैं लौंगोवाल तो आया सी, पटवारी लग गया मैं इत्थे। अच्छा। हाँ जी हाँ जी, ते मैं जंग सिंह दा मुंडा जी, नंबरदार दा। जंग सिंह? जंग सिंह किते? ਉਹ ਤਾਂ ਨਹੀਂ ਸੀ ਜਿਹੜਾ ਬਲਾਡੇ ਕਾਲਜ ਚ ਪੜ੍ਹਦਾ ਰਿਹਾ? ਹਾਂਜੀ ਹਾਂਜੀ ਦੱਸਦੇ ਹੁੰਦੇ ਡੈਡੀ, ਉੱਥੇ ਪੜ੍ਹੇ ਨੇ ਹੋਏ। ਅੱਛਾ ਹਾਂਜੀ, ਫਿਰ ਤਾਂ ਤੂੰ ਘਰ ਹੀ ਆ ਗਿਆ, ਮੇਰਾ ਘਰ ਦਾ ਪੁੱਤ ਹੀ ਹੈ, ਉਹ ਤਾਂ ਬਾਲਾ ਦੋਸਤ ਹੈ ਮੇਰਾ, ਬਹੁਤ ਹੀ ਇਸਦਾ ਬਹੁਤ ਪਿਆਰ ਨਾਲ ਰਹਿੰਦੇ ਰਹੇ ਹੈ। ਅੱਛਾ ਹਾਂ ਪੁੱਤ, ਤੂੰ ਉਹਦਾ ਮੁੰਡਾ ਹੈਗਾ, ਇਹ ਗੱਲ ਕਰ ਜਿਹਦੇ ਤੂੰ ਗੱਲ ਕਰਦਾ ਸੀ ਜੀ। ਹਾਂ ਉਹ ਤਾਂ ਮੇਰਾ ਬਹੁਤ ਦੋਸਤ ਹੈ, ਸ਼ੁਕਰ ਹੈ ਰੱਬ ਦਾ ਜੇ ਤੂੰ ਪਟਵਾਰੀ ਲੱਗ ਗਿਆ ਪੁੱਤ, ਸ਼ੁਕਰ ਹੈ। ਤੂੰ ਛੋਟਾ ਜਿਹਾ ਹੁੰਦਾ ਸੀ ਉਦੋਂ ਦੇਖਿਆ ਤੂੰ, ਤੂੰ ਤਾਂ ਸੁੱਖ ਨਾਲ ਪਟਵਾਰੀ ਲੱਗ ਗਿਆ, ਮਿਹਨਤ ਕੀਤੀ ਸੀ ਪੁੱਤ ਤੂੰ ਤਾਂ। चलो आप घर निकले, शुक्र है। मैं अपने खेत की मिनती करना आया सी, थोड़ा नाम आया सी। अच्छा हां जी हां जी, कोई गल नहीं पुत, चाह पानी पियो, आप मिनती करा दें। हां चलो चाह पानी पी के आप बग चलते। ठीक है, ਹੋਰ ਘਰੇ ਸਾਰੇ ਠੀਕ ਸੀ? ਸਾਰੇ ਠੀਕ ਹੈ, ਵਧੀਆ। ਨਾ ਇਹ ਬਹਿ ਗਈ, ਥੱਕ ਗਈ, ਬਾਹਰ ਖੇਡਦੇ ਖੇਡਦੇ ਨਾ, ਬਾਹਰ ਤੋਂ ਮੁੰਡਿਆਂ ਨਾਲ ਐਂ ਗੱਲਾਂ ਮਾਰੀ ਦੀਆਂ ਹੁੰਦੀਆਂ ਨਾ, ਸ਼ਰਮ ਮੰਨ ਕੁਛ ਮਾੜੀ ਮੋਟੀ ਮਟਿਆਰ ਹੋ ਗਈ, ਕੀ ਕਹਿਣਗੇ ਲੋਕੀ? ਬੀਬੀ ਆਪ ਪੁੱਛਦਾ ਸੀ ਘਰ ਕਿੱਥੇ ਆ, ਫਿਰ ਆਪ ਪੁੱਛਦਾ ਸੀ, ਉਹ ਤਾਂ ਕੋਲੇ ਖੜਨਾ ਸੀ, ਤੁਰੀ ਆਉਂਦੀ ਕਿਵੇਂ ਮਾਰਦੇ ਸੀ ਮੜਾਕੇ। ਮੇਰੀ ਗੱਲ ਸੁਣ, ਚਾਹ ਬਣਾ ਲੈ, ਮੈਂ ਮੁੰਡਾ ਆਇਆ ਉਹਨੂੰ ਪਾਣੀ ਦੇ ਆਵਾਂ। ਹਾਂਜੀ ਬੀਬੀ ਬਣਾ ਲੈ। ਵਧੀਆ ਬਣਾ ਲਈ? ਤੁਸੀਂ ਵੀ ਪੀਓਗੇ? ਆਹੋ ਮੈਂ ਵੀ ਪੀਊਂਗੀ, ਪਹਿਲਾਂ ਮੁੰਡੇ ਨੂੰ ਦੇ ਦੀ ਇਕੱਲੇ ਨੂੰ, ਅਸੀਂ ਤਾਂ ਫੇਰ ਹੀ ਪੀ ਲਾਂਗੇ, ਕਿੱਥੋਂ ਪਾਪ ਲਾਈ ਆ। ਉਹਦਾ ਬਣਾ ਲਈ ਚਾਹ, ਘੰਟਾ ਲਾਤਾ? ਹਾਂਜੀ ਕਰੀ ਜਾਂਦੀ ਆ। ਹਾਂਜੀ ਬੀਬੀ ਬਣਾ ਲਈ। ਬੀਬੀ ਪਾਣੀ ਦੇ। ਆਏ ਮੈਂ ਮਰ ਜਾਂ, ਮੇਰੀ ਧੀ ਮੁੜਕੋ ਮੁੜਕੀ ਹੋਈ ਪਈ ਹੈਗੀ, ਨੀ ਤੂੰ ਸਾਡੀਆਂ ਗੱਲਾਂ ਸੁਣਦੀਆਂ ਜਾਂ ਫੜਾਇਆ ਚਾਹ? ਹਾਂਜੀ ਆਇਆ ਗਿਆ, ਨਹੀਂ ਦੇਖਦੀ ਕੀ ਹੋ ਗਿਆ ਬੀਬੀ, ਹੌਲੀ ਬੋਲ ਪਿਆ ਕਰ।
हौली किवें बोलना, डक्का नहीं तोड़दी पुत। सारी तो बेचारी कम करदी आ। कम कित्थे करदी आ, डिकरियां उन्हां दी कुड़ी आ गई, उह इहनां जाके डिकरियां खेडण लग गई, कदे पीछो बकरी खेडण लग गई, कदे कुछ करदी आ कदे कुछ करदी आ। फिर की हुंदा जे खेड ली? मैं भी तां खेडण नहीं गई सी बाहर। नहीं तू मेरी लाडली धी आ, नहीं इह मैनूं पाप लाती। चल कोई नहीं बैठ, चंगा पानी लिया मैनूं। चाह पी लो। पी ला भाई चाह। हुण तू इत्थे खड़ी करदी कुड़िए, तू घर दा कम कर गां, इत्थे इत्थे खड़ी आ मौज ना। बापू जी कुड़ी कौन सी? वो कुड़िया तो भाई मेरे दो है, पर यह मेरे बड़े भरा की कुड़ी है। यदि माँ दो महीनों मगरों जन्म देने तो बाद मर गई, 6-7 महीनों मगरों का प्यो भी मर गया, तो ना किसी मासी ने सामी ना किसी मामे ने, हार के आपू गल पेट लाना पिया, तो यदा पालन पोषण करना पिया। चलो बापू जी, वह तो थोड़ा दिल नेक सी। तो बापू जी आप चलिए खेत न। चल पी ली चाह। हाँ जी हाँ जी, मैं पी ली सी। जी गलती हो गई, ऐदू बाद नहीं पीछे खेड़ते, माफ कर दो। आलो थोड़ी डीटी। जी मेरी सच्ची गलती नहीं सी, आ हरमन कहंदी ना चूही आ गई, फिर मैं डीटी मारी। बे आ गया पुत, तू आ गया। बे पुत की गल, तू धुप ची पै गया। ओ बेबे, ओ इन्नी किन्नी की धुप्प है, हजे सूता चली जांदा मैं। बे पुत्तो तो गल ठीक है, पर धुप्प च ताप चढ़ जूगा, तू अंदर पै जा चल के। ते डैडी कित्थे है? डैडी तेरे अंदर है। की गल? कुछ नहीं, ओ तो मैं डैडी नूं एक गल दसनी सीगी। चल कोई ना, दस दी गल तू, पर मैनूं लगदा कोई गल जी है तेरे चित च। ना मां गल तां कुछ नहीं हैगी। नहीं लगदा मैनूं, मैनूं दस दे पुत की गल आ। ओ मां कोई गल नहीं, चल अंदर चलदे आपां। जा चल ठीक है पुत, आ जा। बापू जी भजन सिंह नंबरदार है। एडी फोकी जारी बापू जी, वो थोड़े नाल कॉलेज च पढ़ता हुंदा सी, भजन सिंह नंबरदार लौंगोवाल पिंड दा। अच्छा अच्छा, ओहो ते तू तो कोई नंबर नंबर लेके आया। बापू जी नंबर तो मिले, ले फड़ाओ थोड़ा फोन, मैं नंबर सेव कर दिना भजन सिंह ना ते। ठीक है, ला लिया करो फोन उन्हूं। हाँ। ਉਹ ਵੀ ਕਹਿੰਦਾ ਸੀਗਾ, ਕਹਿੰਦਾ ਮੈਨੂੰ ਨੰਬਰ ਦਿਆ, ਉਹਨੂੰ ਵੀ ਦਿਆ ਆਇਆ ਸੀਗਾ ਨੰਬਰ। ਅੱਛਾ, ਉਹ ਇਹ ਤਾਂ ਬਹੁਤ ਹੀ ਵਧੀਆ ਕੀਤਾ ਪੁੱਤਰਾ। ਹਲੋ ਬਾਪੂ ਜੀ, ਮੈਂ ਕਰਤਾ ਸੇਵਾ। ਕਰਤਾ? ਹਾਂਜੀ। ਵਾਹ ਜੀ ਵਾਹ ਵਾਹ। ਕੋਈ ਗੱਲ ਨਹੀਂ ਬਾਪੂ ਜੀ, ਮੇਰਾ ਜਿਗਰੀ ਯਾਰ ਆ, ਮੇਰਾ ਦੋਸਤ ਆ, ਮੇਰੀ ਜਾਨ ਆ ਤਾਂ ਯਾਰ। ਤੁਹਾਡੇ ਨੂੰ ਤਾਂ ਉਹੀ ਨਹੀਂ ਜ਼ਿਆਦਾ ਆਇਆ ਪਹਿਲਾਂ, ਤੇ ਕੋਈ ਗੱਲ ਨਹੀਂ, ਜਦੋਂ ਨਾ ਤੁਸੀਂ ਫ੍ਰੀ ਹੋਏ ਮੈਂ ਤੁਹਾਨੂੰ ਮਿਲਾ ਲਿਆਉਂਗਾ। ਚੱਲ ਠੀਕ ਹੈ ਫਿਰ, ਤੂੰ ਐਂ ਕਰ ਹਾਂਜੀ, ਜਾਂ ਅੰਦਰ ਜਾ ਕੇ ਚਾਹ ਚੂਹ ਪੀ ਲੈ। ਕੋਈ ਗੱਲ ਨਹੀਂ ਬਾਪੂ ਜੀ, ਚਾਹ ਤਾਂ ਮੈਂ ਪੀ ਲੂੰਗਾ, ਤੇ ਜਿੱਦੇ ਵੇਲੇ ਹੋਏ ਮੈਨੂੰ ਦੱਸ ਦਿਓ। ਠੀਕ ਹੈ, ਤੇ ਮੈਂ ਉਹਨਾਂ ਦੇ ਘਰੇ ਜਾ ਕੇ ਆਇਆ ਸੀਗਾ। ਠੀਕ ਹੈ ਠੀਕ, ਦੋ ਤਾਂ ਕੁੜੀਆਂ ਸੀਗੀਆਂ ਤੇ ਇੱਕ ਘਰ ਵਾਲੀ ਸੀਗੀ ਉਹਦੀ। ਅੱਛਾ, ਹਾਂਜੀ ਦੋ ਕੁੜੀਆਂ ਤੇ ਇੱਕ ਘਰ ਵਾਲੀ। ਹਾਂਜੀ ਚਲੋ ਕੋਈ ਗੱਲ ਨਹੀਂ, ਆਪਾਂ ਚੱਲਾਂਗੇ ਬਾਪੂ ਜੀ, ਜਿੱਦੇ ਫ੍ਰੀ ਹੋਏ ਮੈਨੂੰ ਦੱਸ ਦਿਓ ਤੁਸੀਂ। ਠੀਕ ਹੈ ਠੀਕ ਹੈ ਠੀਕ ਹੈ ਪੁੱਤਰ, ਬਹੁਤ ਸਿਆਣਾ ਮੇਰਾ ਪੁੱਤ। ਹਾਂ ਹਾਂ, ਉਹ ਤੇਰਾ ਹੱਲ ਤਾਂ ਕਰਨਾ ਹੀ ਪਊਗਾ, ਕਰ ਦਾਂਗੇ ਤੇਰਾ ਹੱਲ, ਕੋਈ ਘਬਰਾ ਨਾ ਤੂੰ। ਹਾਂ ਹੋ ਜੂਗਾ। ਕਿਹਦਾ ਫੋਨ ਸੀ ਬਾਪੂ ਜੀ? ਉਹ ਆ ਪਿੰਡ ਚੋਂ ਸੀਗਾ ਕੋਈ ਬੰਦਾ। ਅੱਛਾ, ਉਹ ਅੰਦਰ ਤਾਂ ਨਾ ਗਰਮੀ ਵਾਲੀ ਸੀਗੀ, ਬੇਬੇ ਕਹਿੰਦੀ ਚਾਹ ਮੈਂ ਬਾਹਰ ਹੀ ਲਿਆਉਣੀ ਹੈ। ਚੱਲ ਠੀਕ ਹੈ। ਓਹੋ
ਕੀ ਕਰੀਏ ਰੱਬ ਨੇ ਉਦੋਂ ਬਦਲੇ ਲੈ ਲੇ ਹੋਰ ਗਰਮੀ ਬਹੁਤ ਆਇਆ ਹੋਰ ਜੇ ਮੀਂਹ ਮੂੰਹ ਆ ਗਿਆ ਨਾ ਸੱਚੀ ਜੀਰੀਆਂ ਤਾਂ ਉਹੀ ਡੋਬ ਦੂੰ ਉਹ ਡੋਬੂਗਾ ਹੋਰ ਕੀ ਕਰੂਗਾ ਜਦੋਂ ਹਟਦਾ ਨਹੀਂ ਅਟਕੇ ਵਾਲੀ ਫਸਲ ਤਾਂ ਲੱਗਦੀ ਨਹੀਂ ਦਿੰਦੀ ਹੱਥ ਵੀ ਰੱਬ ਮਾੜਾ ਮੋਟਾ ਜੇ ਮੀਂਹ ਰੋਕੂਗਾ ਤਾਂ ਮਾੜਾ ਮੋਟਾ ਭਾਵਾਂ ਉਸ ਵਿਚਾਰਿਆਂ ਦੇ ਪੱਲੇ ਪੈ ਜੇ तेन की हो गया तू ऐ खोया खोया जा किवें लगदा मेनू ना बेबे उई लगदा तेनू ना पुत उई तां क्यों लगदा गा कितें नजर उजर तां तेनू किसे दी लग गई ले बापू जी देखी माँ कही जी गल कर दी है ओ नजर डा यार माँ बे पुत नजर तो जी भैड़ी है पत्थरों नू पाड़ दंदी कहने हुंदे नेगे ओ बेबे ऐसा कुछ नहीं हुंदा हैगा बे पुत रोटी खांदे ते कोई नहीं राजी हुंदा लोग मचदे होणगे वी इहदा मुंडा तां पटवारी लग गया तैनू की पता हैगा बाला ना सोचा कर माँ तू एवें अपना बाला क्यों ना सोचा कर ओ तू इहनू चार नू छड्ड पहले तू आपदी नजर दा इलाज करो बापू जी तुसी भी मम्मी दे गल्लां च आ गए मम्मी तां भी मरी जांदी है लै एवें कोई मारदियां पुत नजर लग जांदी है सचमुच झूठ ना मन तू साडा तैनू असीं एवें नहीं कहिंदे ओ भजन सिंह दे घर वाले पानी करदी है नजर दा हां हां मैं भी सुनया थी सुनया हां पर कर दी गल ही है भजन सिंह दे घर वाले ओ बिल्ली जी हां अच्छा पानी करदी है पहले हुण ओ तां सारा पिंड पानी करा के लेके आउंदा और पहले भी करदी रही आ ओ बापू जी मेरी गल सुन मैं लगदा पानी मैनू करवाउणा ही पऊगा आपां चलिए अज उतर गई साइकल नाल ही मत्था मारी जाने लोग की कहिंदे होणगे प्यो तेरा नंबरदार हैगा भी इन्हां दे घरे मोटरसाइकल भी नहीं ओह मुंडा आया सी देख लै पटवारी भी लग गया पढ़ लिख के तो चंगे अगलिया गड्डिया ने चंगे अगलिया ने मोटरसाइकिल ने गए मैं तो शर्म आती है पुत माँ हम लोग मगर थोड़ी लगना होंगे गा साइकिल टाइम पास करी जाने मोटरसाइकिल सर 70-80 हज़ार का गा कितों ले लेंगे गुलाबो का ब्याह भी करना गा वो भी रुपये चाहिए लगन गए हूँ तू गल कर दी वो वह तो प्यो पहला नौकरी से लग्या ठीक है उन्हें घरें गजायज सी वह पढ़ लिख गया अपनी हालत देखिए की सी ਵੀ ਮੈਂ ਤਾਂ ਇਹ ਕਹਿੰਦੀ ਹਾਂ ਪੁੱਤ ਕਿਸਤਾ ਕੁਸਤਾ ਤੇ ਲੈ ਲੈਂਦਾ ਕੋਈ ਪੁਰਾਣਾ ਤਰਾਣਾ ਲੈ ਲੈ ਆਹੋ ਬੀਬੀ ਕਿਸੇ ਦੀ ਰੀਸ ਥੋੜ੍ਹੀ ਕਰਨੀ ਹੈ ਲੋਕ ਤਾਂ ਜਹਾਜ਼ ਲੈਣਗੇ ਫਿਰ ਆਪਾਂ ਵੀ ਜਹਾਜ਼ ਲੈ ਲਈਏ ਪੁੱਤ ਮੈਂ ਤਾਂ ਇਹ ਕਹਿੰਦੀ ਹਾਂ ਵੇਲੇ ਕਵੇਲੇ ਢਿੱਲ ਮਿਸ ਹੋ ਜਾਂਦੀ ਹੈਗੀ ਬੰਦਾ ਭਗਤਾ ਜਾਂਦਾ ਮਾਂ 2500-2600 ਰੁਪਏ ਕਿਸਤਾ ਉਹੀ ਕੋਈ ਚੀਜ਼ ਬਣਾ ਲਾਂਗੇ ਗੁਲਾਬੋ ਦਾ ਵਿਆਹ ਹੈਗਾ ਕੋਈ ਚੀਜ਼ ਭਾਂਡੇ ਹੀ ਕੇ ਜੋੜ ਲਈਏ ਗੱਲ ਸੁਣ ਬੇ ਬਾਰ ਬਾਰ ਗੁਲਾਬੋ ਗੁਲਾਬੋ ਲਾ ਰੱਖੀ ਹੈਗੀ ਗੁਲਾਬੋ ਨੂੰ ਕੀ ਹੈਗਾ ਪਾਲੀ ਨਹੀਂ ਉਹਨੂੰ ਬਹੁਤ ਔਖਾ ਨਾਲ ਪਾਲੀ ਉਹਨੂੰ ਮੈਂ ਛੋਟੀ ਨੂੰ ਸੁੱਟ ਗਈ ਸੀ ਉਹ ਤਾਂ ਆਪ ਤਾਂ ਮਰ ਗਏ ਪਤੀ ਆ ਮਾਂ ਤੈਨੂੰ ਪਾਲਣ ਵਾਲੇ ਦਾ ਨੌਕਰਾਂ ਵਾਂਗੂ ਰੱਖੀ ਹੈਗੀ ਕਿੰਨਾ ਬਰਕਰਾ ਕਰਦੀ ਰਹੀ ਹੈ ਤੂੰ ਪਤਾ ਤੈਨੂੰ ਵੇ ਕੰਮ ਤਾਂ ਕਰਨਾ ਹੀ ਹੈਗਾ ਸਿਰ ਥੋੜੀ ਚੜਾਉਣੀ ਆ ਵੇ ਉਹ ਮੁੰਡੇ ਨਾਲ ਪੜਕ ਪੜਕ ਗੱਲਾਂ ਮਾਰਦੀ ਆਵੇ ਫਿਰ ਗੱਲਾਂ ਮਾਰਨ ਨਾਲ ਕੀ ਹੁੰਦਾ ਕਿਉਂ ਮਾੜੀ ਹੋ ਗਈ ਕਿਉਂ ਝੂਠ ਬੋਲਦੀ ਹੈ ਬੀਬੀ ਲੈ ਇਹ ਵੀ ਤਾਂ ਕੁੜੀ ਹੈਗੀ ਕਿਸੇ ਕੋਲੇ ਨਹੀਂ ਖੜਦੀ ਪਿੰਡ 'ਚ ਜਾ ਕੇ ਪੁੱਛ ਲੈ ਉਹ ਪਤੀ ਆ ਮਾਂ ਤੂੰ ਰਹੀ ਗੱਲ ਵਿਆਹ ਦੀ ਵਿਆਹ ਤੇ ਜੇ ਚਾਰ ਛਿੱਲੜ ਦੇ ਦਾਂਗੇ ਵਗ ਜੂਗੀ तेनू बेचारी दा सारा दिन बुरा हाल करी रख दी मैं तो ही करूंगी पुत हाँ तुहानू बाला गुस्सा लगता तुहानू उहदे बारे गल नहीं कहण दिंदे उहनू तां जरक देने बोल पैंदे हो तेरे लई बगानी होऊगी साडे लई तां साडे सगे ताई दी कुड़ी उहो अजे तां कदे सोचिया भी नहींगा वे फिर मैं घरों वड़ तां कढ़ती उहनू घरी हैगी चंगा खांदी आ कसर सड्डी कोई चंगा खांदी आ चंगा पौंदी हैगी हाँ पता हैगा चंगा पौंदी आ पुराने चंगा पौंदी आ बेचारी
बीबी मेरे अल दा सूट पाउंदी आ, तू नवा नु सूट कोई लियाउण नहीं दिंदी। पुत तेरे सूट माड़े हुंदे ने जेड़े तू पाउनी आ की। फिर भी ओदा कड़ा जी नहीं करदा वी मैं सोणा जे नवा सूट पावां। नहीं महंगे सूट ही है तेरे वाले जेड़े पाउंदी आ की। होर दस के हुण टैरा लेन लेके दे दां। तैनू तां समझाउण दा फायदा ही नहीं। जदों देखदा मां तू क्लेश करदी करदी ओदे नाल, कदे मिठ नाल बोलदी ओदे नाल। मैं चुप कर दे, मैं तां ही बोलूंगी। चुप कर आ गए मैनू समझाउण वाले दोने जने बड़े हमदर्दी पति है बस। हाँ चंगा भीरे चुप कर जाए, ना बोलने का कोई फायदा नहीं। मैं ही भाग जानी है, थोड़े नाल कौन मत्था मारे। देख ला भाई ले ले टिंडियां। टिंडियां ले भी इतना बिकरा कौन करता हुंदा है। फिर क्या हो गया तेरे पिया बार तक है तू ना छेड़े करे, नाल दिमाग लाने का कोई फायदा नहीं हैगा। काल जा मचदा नहीं कुड़ गए। हां जी बीबी। नीमा मर जा, सारियां रोटियां खा गई, तीन टाइम रोटियां खानी है तू। बीबी सौ लगे इक्को ही रोटी सी डब्बे च। नहीं सारा दा फल खा जानी है कुड़ी दा, एक नहीं छड़ दे सारा फ्रिज वेला किता पियागा। है मेरी गल सुन ले, दो टाइम रोटी खानी है, एक शाम नू एक सवेरे। जे दिने रोटी खाधी ना तां गुत्ता पट दूंगा। बीबी मैं अज सवेरे रोटी खाधी नहीं सी। तू रह जे भुखी, तू तां गमांडेगा ते रोटी ना छड़े। बुरकी छड़ती ये कि तेरा सिर च मारा चंबली पई हैगी। प्रीतो भैन बन के लिया दे पानी। तो इतों नहीं पीता जाता खड़ा होके, सारा कुछ मजे जी भालदा। कोई ना अज लिया दे भैन बन के, तुम मैं चिप्स दा पैकेट लिख दूं। आ केड़ा हुंदा बीबी नूं बोल मार छेती। मां। हां पुत्त। बाहर आई आ देख। ओ बल्ले बल्ले, ओ मेरा चिगरी यार आ गया। ओ बाप जंग सिंह। हां भी भजन सिया की हाल है। बड़ा वधिया रहा, सैणा रहा। मैं मेरे मुंडे नु कहया हरी तेरे पुत्त नु भी मिला दे। हां मैं भी कहया सी। और की हाल है। ले पुत्त लो बैठ जो। बैठ भाई, जंग सिया बड़ा चिर हो गया मेरा। और यार बैठ इधर, बैठ जा पुत्त। आ जा पुत्त इधर, आ जा इधर, आ जा इधर, बैठ इधर, बैठ उधर, आ जा पुत्त। नजर दा पानी करवाना तेरे कोले भी चल नाले मिले आवांगे, बड़े साल हो गए। अच्छा 5 साल पुरानी गल याद आ, हजे भुली नहीं। ਹੋਰ ਭੈਣ ਜੀ ਕਿਵੇਂ ਭੁੱਲ ਸਕਦੇ ਆ, ਐ ਦੱਸੋ। ਸੁਣਦਾ ਸਾਰੇ ਪਿੰਡ ਦੇ ਵਿੱਚ ਤੁਸੀਂ ਤਾਂ ਉੱਗੇ ਹੋ ਵੀ ਪਾਣੀ ਉਹ ਨਜ਼ਰ ਦਾ ਬਹੁਤ ਸੋਹਣਾ ਕਰਦੇ ਹੁੰਦੇ ਨੇਗੇ। ਅੱਛਾ ਹਾਂ ਮੈਨੂੰ ਯਾਦ ਆ ਗਿਆ, ਮੈਂ ਕਿਹਾ ਭੈਣ ਜੀ ਪਾਣੀ ਕਰਦੇ ਹੁੰਦੇ ਸੀ ਨਜ਼ਰ ਦਾ। ਕੋਈ ਗੱਲ ਨਹੀਂ ਭੈਣ ਜੀ, ਪਾਣੀ ਤੋਂ ਹੁਣ ਤਾਂ ਅਸੀਂ ਘਰ ਦੀ ਹੋਗੇ। ਹਾਂਜੀ ਹਾਂਜੀ, ਪਾਣੀ ਦੀ ਕਿਹੜੀ ਗੱਲ ਹੈ। ਹੋਰ ਚੱਲ ਅਸੀਂ ਅੱਖਾਂ ਨਾਲੇ ਮਿਲੇ ਆਵਾਂਗੇ, ਜਾਣ ਪਹਿਚਾਣ ਹੋ ਜੂ ਤੇ ਨਾਲੇ ਭਾਈ ਨਜ਼ਰ ਦਾ ਪਾਣੀ ਕਰਾ ਲਈਏ। ਹੋਰ ਠੀਕ ਠਾਕ ਆ ਸਾਰੇ? ਹਾਂਜੀ ਸਾਰਾ ਠੀਕ ਹੈ ਜੀ, ਸਾਰੇ ਵਧੀਆ। ਹੋਰ ਅੱਛਾ ਠੀਕ ਆ ਫੌਜੀ ਸਾਹਿਬ ਫਿਰ? ਹਾਂ ਜਮਾ ਯਾਦ ਕਰਦੇ ਹੁੰਦੇ ਬਹੁਤ ਜ਼ਿਆਦਾ ਇਹ। ਜਮਾ ਕਾਟੋ ਫੁੱਲਾਂ ਤੇ ਖੇਡਦੀ ਆ। ਹੋਰ ਤੁਹਾਨੂੰ ਪਤਾ ਹੀ ਆ ਜੀ ਨਾਲੇ। ਇਹੋ ਐ ਕਰ ਪੁੱਤ, ਪਾਣੀ ਪੁਣੀ ਪਿਓ ਫਿਰ। ਲਿਆ ਜਾ ਬੀਬੀ ਪਾਣੀ ਲੈ ਕੇ ਆ। ਲਿਆਉਣੀ ਆ ਗਈ, ਮੈਨੂੰ ਨਹੀਂ ਬੈਠਣ ਦਿੰਦੀ। ਹੋਰ ਐ ਕਰਦੀ ਆ ਇਹ, ਲਾਡਲੀ ਆ ਨਾ ਤਾਂ ਕਰਕੇ। ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ। ਨਾ ਤੈਨੂੰ ਆਏ ਨਹੀਂ ਦਿਸੇ, ਪਹਿਲਾਂ ਪੁੱਛਣਾ ਸੀ ਚਾਹ ਪਾਣੀ, ਜਦ ਜਾ ਕੇ ਚਾਹ ਬਣਾ। ਚੱਲ ਕੋਈ ਨਾ ਭੈਣ ਜੀ, ਨਿਆਣੀ ਆ। ਕਾਹਨੂੰ ਭੈਣ ਜੀ, ਸਾਹਮਣੇ ਬੈਠੀ ਗੁੱਟਰ ਗੁੱਟਰ ਝਾਕੀ ਜਾਂਦੀ ਆ, ਇਹਨੂੰ ਆਏ ਨਹੀਂ ਪਤਾ ਵੀ ਸਾਡੇ ਘਰੇ ਕੋਈ ਆਇਆ। ਮੈਂ ਪਾਣੀ ਦੇ ਦਾਂ ਜਾਂ ਚਾਹ ਪੁੱਛ ਲਾਂ। ਕੋਈ ਨਾ ਬੀਬੀ, ਚੱਲ ਤਾਂ ਗਈ ਵਿਚਾਰੀ ਲੈਣ। ਭੈਣ ਜੀ ਕੀ ਵੱਡੀ ਗੱਲ ਹੈ, 2 ਮਿੰਟ ਆਏ ਨੂੰ ਹੋਏ ਨੇ, ਕੋਈ ਗੱਲ ਨਹੀਂ। ਕਾਹਨੂੰ ਜਵਾਕਾਂ ਦੇ ਮਤ ਹੀ ਇਹ ਜਿਹੇ ਨੇ। ਬੜਾ ਲਹੂ ਪਿੰਦੀ ਆ, ਥੋੜੀ ਸਿਧਰੀ ਹੈਗੀ। ਆਹ ਕੁੜੀ ਸਿਆਣੀ ਆ ਮੇਰੀ। ਅੱਛਾ ਮੋਟੇ ਦਿਮਾਗ ਦੀ ਆ ਉਹ? ਮੋਟੇ ਦਿਮਾਗ ਦੀ ਆ, ਥੋੜੀ ਜੀ ਸਿਧਰੀ ਆ। ਸਾਹਮਣੇ
नजर दा पानी करो ठीक है पाजी कुड़े कुड़ गए आ जग पानी दा लेके आ मम्मी मैं लिया दिनी आ पानी नहीं बह जा टिक के लई आउंदी आ तेनू की काली लगी पई है लो बीबी पानी थोड़ा कराउण आई सी हां पुत्र थोड़ा कराउण आया गे नजर दा अच्छा हां मेरे पुत्र नु नजर तेनू बोलण नु किने कहेगा है नाले तू नहीं इत्थे बैठना थोड़ा मुंडे दे करनागा तेरे नहीं करना ਕਿੱਥੋਂ ਪਾਪ ਲੱਗਿਆ ਆ ਗਿਆ ਬਈ ਬੇ ਜਾ ਪੁੱਤੋ ਬੁਲਾਈ ਜਾਂਦਾ ਤੈਨੂੰ ਚੱਲ ਕੋਈ ਨਾ ਭੈਣ ਜੀ ਵਿਚਾਰੀ ਨਰਮ ਸਵਾਰੀ ਜਾ ਦੇਖਦੀ ਲੱਗਦੀ ਕਿੱਥੇ ਮੇਰੇ ਤਾਂ ਛਾਪਾ ਪੈ ਗਿਆ ਗਲਣ ਜਿਉਂ ਮਰਿਆ ਮੈਨੂੰ ਪਾਲਣੀ ਪਈ ਛੋਟੀ ਜਿਹੀ ਹੁੰਦੀ ਤੋਂ ਮਟਿਆਰ ਹੋ ਗਈ ਕਦੇ ਡਿੱਕਰੀਆਂ ਨਾਲ ਖੇਡਣ ਲੱਗ ਗਈ ਕਦੇ ਪਿੱਛੋਂ ਬੱਕਰੀ ਖੇਡਣ ਲੱਗ ਗਈ ਸੱਨੇ ਜੇ ਕੇ ਮਾਰਦੇ ਮੈਂ ਸੱਚੀ ਗੱਲ ਕਹਿਣੀ ਹੈਗੀ ਕੋਈ ਨਾ ਭੈਣ ਜੀ ਬਚਪਨ ਹੈ ਨਹੀਂ ਹੁਣ ਕਿੱਧਰ ਭਾਗ ਗਈ ਚਿਮਟਾ ਤਾਂ ਲਿਆ ਦੇ ਉਹ ਬੀਬੀ ਭੁੱਲ ਗਈ ਸੀ ਲਿਆਉਣੀ ਆ ਨਾਲੇ ਆ ਪੀੜੀ ਦਾ ਕੀ ਕਰਨਾ ਚੱਕੇ ਨੂੰ ਭਰਾ चल पुत उठ कर कपड़े चाड़ ला मेरी बीबी तो थोड़ा तो इना वधिया जी एक थोड़ी नाले फर्क पै जांदा बस एक थोड़ी पऊगा जी हां एक थोड़ी पऊगा पुत्त मेनू तां ऐ जी मैं तीन चार पेंदे हुंदे ना ना मेरा तो एक थोड़ी बहुत हैगा मैनू भी पैण जाई सी मैं दो तीन थोड़े तप पाउणी पैणी ना ना भैण जी आ पानी है साडे बोतल तां है नहीं कोई खाली ओ तां सड़ दिन्ने आ बाहर चल कोई ना पचा दांगे ओ गड्डी च पई हो बोतल ओ च पा लेने आपां आहो हां हां ओ च पा ले क्या करांगे आपां हां ले पुत्त ले चिमटा चंगा भैन जी ठीक है जी होर हां बाबू जा सकदे कहंदा रुक जांदे साडा जग मोड़ दियो मैं बाहर छ फड़ के ले जाऊं कोई ना पुत्त कोई ना जग नहीं सोडा रख दे असि मैं कह मिल लंदे होर ओ नहीं बस थोड़ा तो पै गया चलो ठीक है चलिए मिल चल इना नु आए सी ਚਾ 10 ਮਿੰਟ ਗੱਲਾਂ ਹੋਰ ਕਰ ਲਾਂਦੇ ਹਨਾ ਮਸਾ ਮਸਾ ਮਿਲੇ ਦੀਏ ਚਲੋ ਕੋਈ ਨਹੀਂ ਫੇਰ ਮਾਰ ਜਾ ਜਿਹੜਾ ਚੰਗਾ ਭੈਣ ਜੀ ਨਾ ਥੋੜਾ ਤਾਂ ਪੈ ਗਏ ਹੁਣ ਤਾਂ ਉਹਨਾਂ ਦੀ ਕੋਈ ਲੋੜ ਨਹੀਂ ਅੱਛਾ ਅੱਛਾ ਕੋਈ ਪੰਜ ਜੱਜ ਚੰਗਾ ਬਾਈ ਚੰਗਾ ਠੀਕ ਹੈ ਚੰਗਾ ਬਾਈ ਚੰਗ ਸਿਆ ਫੇਰ ਠੀਕ ਹੈ ਠੀਕ ਹੈ ਮਿਲਦੇ ਰਹੋ ਹਾਂ ਹਾਂ ਕੋਈ ਨਹੀਂ ਠੀਕ ਹੈ ਜੀ ਜੀ ਆਇਆਂ ਨੂੰ ਚੰਗਾ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੁਸੀਂ ਵੀ ਮਾਰ ਲਿਆ ਜੀ ਕਿਤੇ ਗੇੜਾ ਕੋਈ ਨਹੀਂ ਆਵਾਂਗੇ ਹਾਂ ਹਾਂ ਚੰਗਾ ਜਦੋਂ ਟਾਈਮ ਲੱਗਿਆ ਲੈ ਬੀਬੀ ਤੂੰ ਦੇਖਦਾ ਲਿਆ ਕਰ ਉਹਨਾਂ ਦੇ ਸਾਹਮਣੇ ਵੀ ਜਲੂਸ ਕਢਾਈ ਗਈ ਲੈ ਮੁੰਡਾ ਕਹਿੰਦਾ ਕਹਿੰਦਾ ਗੇੜੇ ਮਾਰ ਲਾਂਗੇ ਹੋਰ ਲੈ ਕਾਹਦੇ ਅਗਲਾ ਉਹ ਕਹਿੰਦਾ ਹੋਗਾ ਵੀ ਥੋੜਾ ਪਵਾਉਣਾ ਹੋਰ ਤੂੰ ਨਾਲੇ ਉਹਨੂੰ ਵਿਚਾਰੀ ਨੂੰ ਕਾਹਤੋਂ ਬੋਲਦੀ ਹੁੰਨੀ ਆ ਕਿਸੇ ਸਾਹਮਣੇ ਤੇ ਟਿਕ ਜਾ ਕਰ ਲੈ ਉਹ ਕਿ ਮੇਰੇ ਤੇ ਜੱਜ ਲੱਗੇ ਆ ਫਿਰ ਵੀ ਅਗਲੇ ਕੀ ਸੋਚਣਗੇ ਵੀ ਪਤਾ ਨਹੀਂ ਕਾਹਤੋਂ ਐ ਬੋਲਦੀ ਸੀ ਉਹਨੂੰ ਫਿਰ ਹੋਰ ਉਹਨੂੰ ਕੋਈ ਪਰੋਸਾ ਜਦੋਂ ਕੰਮ ਇਹ ਜਿਹਾ ਕਦੇ ਪੀੜੀ ਜਾ ਕੇ ਬਹਿ ਗਈ ਵਿਚਾਰੇ ਲੈ ਜੇ ਜੱਗ ਤਾਂ ਫੜਾ ਜਾ ਸਾਡਾ ਵੈਸੇ ਤੁਹਾਡਾ ਨਾਮ ਕੀ ਸੀਗਾ ਲੈ ਕਮਾਲ ਹੈ ਤੁਹਾਨੂੰ ਮੇਰਾ ਨਾਮ ਹੀ ਨਹੀਂ ਪਤਾ ਮੇਰਾ ਨਾਮ ਲੈ ਲੈ ਕੇ ਤੇ ਸਾਰਾ ਪਿੰਡ ਕਮਲਾ ਹੋਇਆ ਪਿਆ ਤੇ ਤੁਹਾਨੂੰ ਮੇਰਾ ਨਾਮ ਹੀ ਨਹੀਂ ਪਤਾ ਲੱਗਿਆ ਉਹ ਨਹੀਂ ਮੈਂ ਤਾਂ ਤੁਹਾਡੇ ਮੂੰਹੋਂ ਸੁਣਨਾ ਮੇਰਾ ਨਾਮ ਗਲਾਬੋ ਹੈ ਅੱਛਾ ਗਲਾਬੋ ਹਾਂਜੀ ਉਹ ਮੇਰੀ ਉਹ ਗੱਲ ਤਾਂ ਸੁਣ ਜਾਂਦੀ ਇੱਕ ਵਾਰੀ ਇੱਕ ਤਾਂ ਨਾ ਭੱਜਣ ਦੀ ਗਾਲੀ ਰਹਿੰਦੀ ਹੈ ਇਹਨੂੰ ਵਾਲ ਤੁਸੀਂ ਰਹਿ ਗਿਆ ਤੁਹਾਨੂੰ ਹੀ ਪਾ ਦਿੰਨੇ ਆ ਲੈ ਲੈ ਇਹਨੂੰ ਤਾਂ ਗਿੱਜੀ ਪਈ ਆ ਹੱਥ ਚ ਖਾਣ ਲੈ ਆ ਦੂਸਰੇ ਨੂੰ ਵੀ ਆ ਜਾ ਪੁੱਤ ਓਏ ਲੈ ਤੂੰ ਵੀ ਇਹ ਰੱਜੀ ਪਈ ਆ ਉਹ ਵਰਿੰਦਰਾ
तू अज जाना नहीं ड्यूटी ते की सोची जाना? हाँ हाँ बापू की सोचा पे मैं लग रहा तेरी नजर अजे उतरी नहीं। ले बापू एक बारी होर उतार लिया मैं फिर मैं हां ओ मैं ता बच्चे नाल खेडन आ गया सीगा। अच्छा होर एक नवा आया मैं क्या चले जा हाल चाल पूछया मैं। अच्छा। नीरा पात हां मैं चल ठीक है बापू मैं चलदा सीगा। चंगा जा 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 हाल आ जा इधर ए ता रज्जी पई है। फिर एक तो मैनू डर लगी जाता कि बहाना मरूंगा मैं एवं बुरा तो नहीं लगता भी अज फिर आ गया है। मैं कहना मैं चल अज कह दूंगा भी बई थोड़ी मेहनती च फर्क रह गया चल देख दूँ की बनता अंदर जाके। सस्सी के बई होर की हाल है बई? ठीक है वधिया बई। ओ बई बापू जी है ही सी घरे? ना बापू जी तो खेत करनी गए किवें सी? ओ बई उहना मेहनती च फर्क सीगा माड़ा जिहा। कोई ना भाई कह दूंगा करवा है कहते थे बापू जी करवानी सी। अच्छा तो एक भाई मैं तेरे ना ना गल करनी सी। हाँ दस भाई। वो मैं कहता सी वो तेरी भैन नहीं सी जड़ी अपना प्रीति? वो नहीं नहीं प्रीति कानू। अच्छा गुलाबो? गुलाबो हाँ। हाँ भाई भाई उहदे नाल बेबे थोड़ा जा माड़ा सलूक जा नहीं करदी? भाई वो तो हुण पति आ बथेरा मां नू समझाउणे आंगे मन दी कहड़ा हैगी आगी फिर मतरेई मां तो मतरेई हुई ना अस तो बथेरा नू भैणा वांगू समझदे आ। भाई बई मैं एक गल पुछनी तेन तू तो बहर अंदर जाना रहना गा। हाँ जे कोई चंगा जहा मुंडा है ना नौकरी नौकरी लग गया तो अभी घर पी देवे। अच्छा भी मुंडा लभदे फिर दे। हाँ मुंडा लभदे फिर दे। आया भी हम पति इतने मां दुखी कर दिया है ना चल आप घरे बग जे रोज उन्हें देखा भी नहीं आता। ये गल तो भी तेरी चल सियानी लगी मैनू पर जे ओनू तराज ना हो मैं ब्याह करा लू बई। बई तू ब्याह? हाँ बई। बई फिर अभी होर की भाल दें अच तो एदू बड़ा साढ़े की कर्म होगा जो तू ब्याह करा लेगा? वो बस अं सी बई तू गल कर लेंगा माड़ी जी। बई मैं तो हूँ किमें गल करूँगा? बई मैं डर लगता बेबे तो भी थाना भी कान। बई माँ को गल ना बगे जे माँ को गल बगी बई गुत्त पट दू गुलाबू की। मैंने भी यही डर है बई कि मेरे करके सुननी है पैन वो तो हूँ ऊनी झलती हैगी। बई फिर तो ना गुलाबू तो भी बई पुत का पुछना तो पौना है ना जे कल ना पसंद है फिर भी औखा हो जाऊना आखो भी मेरे ने बरकरार किया गा ना। ना वो तो है बई चल मैं गल कर भी औखा है ना सारा टाइम घर रही है मैं लगता ना। बई अज ना इतने अपने मेला भरू हथ ने। अच्छा शाम को समाध से उत्थे जाऊ नाल प्रीतो बई चल तू माड़ा मोटा जान दू है ना पुलाव चला तू। अच्छा। उत्थे गल कर लेंगे तो बई मैं दस दी जे उन्होंने पसंद है तो मैं फिर मान ना गल कर लूंगा। चल कोई गल नहीं बी मैं है ना पता करके दस दी। हाँ। मैं बग जाऊ टाइम किन्ना के टाइम बजे? पांच सवा पांच जान गए। चल ठीक है भाई। हो चाह भाई अपनी? भाई शुक्रिया चल चंगा भाई बापू आया भाई भेज दी उन्होंने। ठीक है कोई ना भाई ओके भाई ले एदू वधिया की हुंदा गुलाबू दे कर्म खुल जाणगे जे किते ना रिश्ता हो जाए एदा रब्बा कर दे कोई हिला। चलो ਬਾਈ ਮੇਰਾ ਸੂਟ ਇੰਨਾ ਵੀ ਨਹੀਂ ਮਾੜਾ ਹੈਗਾ ਤੂੰ ਦੇਖ ਕੇ ਦੰਦ ਕੱਢੀ ਜਾਂਦਾ। ਨਹੀਂ ਸੂਟ ਤਾਂ ਸੋਹਣਾ ਪੈਣੇ ਮੈਂ ਤਾਂ ਹੱਸਦਾ ਸੀ ਮੈਨੂੰ ਲੱਗਦਾ ਮੇਰੀ ਭੈਣ ਦੇ ਮੋਤੀ ਬੁੰਨ ਕੀਤੇ ਹੋਏ ਨੇ। ਮੋਤੀ ਬੁੰਨ ਕੀਤੇ ਹੋਏ? ਇੱਕ ਤਾਂ ਪੂਰੀ ਗੱਲ ਵੀ ਨਹੀਂ ਦੱਸ ਕੇ ਜਾਂਦਾ। ਅੱਜ ਤਾਂ ਮੈਂ ਮੇਲੇ 'ਚੋਂ ਨਾ ਚੂੜੀਆਂ ਚੜਵਾ ਕੇ ਲੈ ਕੇ ਆਉਂਗੀ ਹਰੇ ਰੰਗ ਦੀਆਂ। ਗੱਲ ਸੁਣ ਕਿਹੜੀਆਂ ਚੂੜੀਆਂ ਦੀ ਗੱਲ ਕਰਦੀ ਆ? ਨਾਲੇ ਕੁੜੀ ਵਾਲਾ ਸੂਟ ਚੜਾਇਆ ਗਾ ਤੂੰ ਕਾਹਤੋਂ ਚੜਾਇਆ ਇਹ? ਕੀ ਹੋ ਗਿਆ ਬੇਬੇ ਚੱਲੀਏ ਪਗਲਾਬੋ? ਕਿੱਥੇ ਚੱਲੀਏ? ਬੇਬੇ ਮੇਲੇ ਜਾਣਾ ਹੋਰ ਕਿੱਥੇ ਜਾਣਾ ਤੈਨੂੰ ਪਤਾ ਨਹੀਂ ਅੱਜ ਮੈਂ ਛੁੱਟੀ ਕਰੀ ਹੈ ਸਪੈਸ਼ਲ ਮੇਲੇ ਖਾਤਰ। ਗੱਲ ਸੁਣ ਮੇਰੀ ਕੋਈ ਮੇਲੇ ਮੁੱਲੇ ਤੇ ਨਹੀਂ ਜਾਣਾ ਚੰਗਾ ਹੋਇਆ ਤੂੰ ਛੁੱਟੀ ਲੈ ਲਈ ਆਪਾਂ ਤੇਰੇ ਮਾਮੇ ਕੋਲੇ ਜਾ ਕੇ ਆਉਣਾ। ਹਾਏ ਹੁਣ ਮੇਲਾ ਫਿਰ? ਮੇਲੇ ਨੂੰ ਛੱਡ ਤੂੰ ਤੇ ਗੱਲ ਸੁਣ ਮੇਰੀ ਨਾਲੇ ਤਾਂ ਅੱਜ ਕੁੱਕੜ ਘਰੇ ਨਹੀਂ ਹੈਗਾ ਨਾਲੇ ਤੇਰਾ ਤਾਇਆ। ਕੁੱਕੜ ਵੀਰਾ ਤਾਂ ਹੁਣੀ ਆਇਆ ਬੇਬੇ ਅੰਦਰ। ਅੰਦਰ ਵਗ ਗਿਆ? ਹਾਂ ਚੱਲ ਕੋਈ ਨਹੀਂ ਇਹਨੇ ਵੀ ਕੰਮ ਜਾਣਾ ਗਾ ਘਰੇ ਕੋਈ ਨਹੀਂ ਹੋਣਾ ਤੇ ਬਾਹਰ ਲਾ ਕੇ ਰੱਖੀ ਜੇ ਬਾਹਰ ਖੁੱਲ੍ਹਾ ਰੱਖਿਆ ਨਾ ਤੇ ਮੈਥੋਂ ਬੁਰਾ ਨਹੀਂ। ਹਾਂਜੀ ਕੋਈ ਨਾ ਕਿਤੇ ਖੁੱਲ੍ਹਾ ਛੱਡ ਦੇ ਕੋਈ ਆ ਜੇ ਚੀਜ਼ਾਂ ਲੈ ਜੇ ਚੱਕ ਕੇ ਸਾਰੀਆਂ। ਚੱਲੀਏ ਪੁੱਤ? ਬੇਬੇ ਮੇਲੇ ਜਾਣਾ ਸੀ। ਨਹੀਂ ਪੁੱਤ ਆਥਣ ਹੋਈ ਜਾਂਦਾ ਗਾ। ਕੋਈ ਨਾ ਪ੍ਰੀਤੋ ਮੇਲੇ ਕਦੇ ਫੇਰ ਵਗ ਜਾਾਂਗੇ ਆਪਾਂ ਅਗਲੇ ਸਾਲ ਫੇਰ ਮੇਲਾ ਆਜੂਗਾ ਮਾਮੀ ਬਾਲੀ ਬਿਮਾਰ ਹੋ ਰਹੀ ਤੂੰ ਪਤਾ ਲੈ ਆ ਫਿਰ ਤੂੰ ਕਿਹਦੇ ਨਾਲ ਜਾਏਂਗੀ? ਕਿਤੇ ਨਹੀਂ ਜਾਣਾ ਤੂੰ ਕਿਹਦੇ ਨਾਲ ਜਾਏਂਗੀ ਤੇਰੇ ਮਾਮੇ ਦਾ ਤਾਂ ਤੈਨੂੰ ਫਿਕਰ ਨਹੀਂ।
बेबे हौली भी बोल पाया कर, बाली दूर खड़े हैं सी। चंगा ध्यान रखी अपना। चंगा चल पुत, ध्यान रखी। चल कोई ना, हरिया चूड़िया का की है, 20 रुपए की दर्जन मिल जूगी, दुकान तो मंगा लूं बाई तो। सच बार तो भेड़िया वा, सच हाले तो बाई घरे हैगा, बाद चो भेड़ दूं। कौन है? मैं क्या जी, कौन है बार? एक मिनट ले, आपे बार खोलन लग गया। हशिका जी। हाँ जी, दसो काम की है? ओ तो मैं अंकल जी कोले आना सीगा। अंकल जी तो अजी घरे नहीं हैगे, तुसी कल नू आ जाओ। नहीं, मेरी गल चाह नहीं पियांदे हैगे? नहीं बीबी ना, वो क्यों बीबी नहीं, क्यों? नहीं मतलब मेरी बीबी घरे नहीं हैगी। ले बीबी केड़ा, फिर चाह गुड़ नाल लेगी? नहीं जी, मेरा मतलब घरे है नहीं गा कोई भी। थोनू चाह बनानी नहीं आती हैगी? हाँ जी आती है, बह जाओ मैं बना दिनी हूँ जी। लो जी, तुसी भी भेजो इधर। ना बस। ले फिर क्यों गया, भेजो भेजो, ऐ खड़े थोड़ी रहोगे हुण। वैसे तुसी चाह बहुत सुआद बनाउणे। मैं नहीं बनाई, ये तो मेरी बीबी बना के गई सी जान वेले, मैं गर्म करके लियाती। अच्छा, ते मैनूं बासी चाह ही पियाती तुसी? ओ दुद्ध नहीं हुंदा ना जी साडे इन्ना, असी तो बस 1/2 किलो दुद्ध लैने आ, वो सारा सवेरे ही लग जाता। हुण पिछले पैर लैके आवांगे ना, फिर दोबारे चाह बनावांगे 2:30 बजे वाली। नहीं चलो, तुसी छेती छेती चाह पी के जाओ। क्यों, ऐवें क्यों हुंदा? नहीं तुसी ताई नूं मिलणा सी ना, ताई जी तां है नहीं गे, ओह तां अथणे आउंदे हुंदे ने। ओ कोई गल नहीं, मैं अथणे वग जूंगा फिर। हाय इन्नी लेट, जदों मेरी बीबी आ गई ना, नाल तां थोड़ियां बोधियां बट दूगी, नाले मेरी गुत्त बट दूगी। ਉਹ ਤਾਂ ਮੈਨੂੰ ਕਿਸੇ ਨਾਲ ਬੋਲਣ ਵੀ ਨਹੀਂ ਦਿੰਦੀ। ਉਹ ਨਾ ਚਲੋ ਛੱਡੋ, ਮੈਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਮੇਰੇ ਨਾਲ? ਹੁਣ ਤਾਂ ਤੁਸੀਂ ਕਹਿੰਦੇ ਸੀ ਮੈਂ ਤਾਏ ਨਾਲ ਗੱਲ ਕਰਨਾ ਆ। ਨਹੀਂ ਉਹ ਤਾਂ ਇੱਕ ਬਹਾਨਾ ਸੀ ਤਾਇਆ ਜੀ, ਮੈਂ ਨਾ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਸੀ। ਨਾ ਨਾ, ਐਵੇਂ ਥੋੜ੍ਹੀ ਹੁੰਦਾ ਹੁੰਦਾ, ਜਦੋਂ ਕਿਸੇ ਦੇ ਘਰੇ ਨਾ ਹੋਵੇ ਕੋਈ ਉਦੋਂ ਨਹੀਂ ਆਉਂਦੇ ਹੁੰਦੇ, ਛੇ ਛੇਤੀ ਚਾਹ ਪੀ ਕੇ ਵਗ ਜਾਓ। ਮੈਂ ਨਾ ਤੁਹਾਨੂੰ ਦੱਸਣਾ ਸੀ, ਮੈਂ ਨਾ ਤੁਹਾਨੂੰ ਬਹੁਤ ਪਿਆਰ ਕਰਦਾ। ਤੁਸੀਂ ਕਿਹੋ ਜਿਹਾ ਮਜ਼ਾਕ ਕਰਦੇ ਹੋ, ਆ ਪਿਆਰ ਪਿਊਰ ਤਾਂ ਮੇਰੇ ਕਰਮਾਂ 'ਚ ਹੈ ਹੀ ਨਹੀਂ, ਮੈਂ ਤਾਂ ਐਡੀ ਮਾੜੇ ਕਰਮਾਂ ਵਾਲੀ ਹਾਂ। ਜਦੋਂ ਮੇਰਾ ਜਨਮ ਹੋਇਆ ਸੀ ਨਾ, ਮੇਰੇ ਜਨਮ ਤੋਂ 4 ਮਹੀਨੇ ਬਾਅਦ ਹੀ ਮੇਰੀ ਮਾਂ ਮੈਨੂੰ ਛੱਡ ਕੇ ਵਗ ਗਈ ਸੀ। ਮੇਰੀ ਮਾਂ ਨੇ ਮੇਰਾ ਨਾਮ ਕਰਮੀ ਰੱਖਿਆ ਸੀ, ਪਰ ਉਹਨੂੰ ਲੈਣਾ ਵਿਚਾਰੀ ਨੂੰ ਇੱਕ ਦਿਨ ਵੀ ਨਸੀਬ ਨਹੀਂ ਹੋਇਆ। ਫਿਰ 6 ਮਹੀਨੇ ਬਾਅਦ ਮੇਰਾ ਬਾਪੂ ਤੁਰ ਗਿਆ। ਨਾਲੇ ਮੇਰੀ ਬੀਬੀ ਕਹਿੰਦੀ ਹੁੰਦੀ ਹੈ, ਤੂੰ ਕਰਮੀ ਕਿੱਥੇ ਆ, ਤੂੰ ਤਾਂ ਮਾੜੇ ਕਰਮਾਂ ਵਾਲੀ ਹੈ। ਫਿਰ ਇਹਨਾਂ ਨੇ ਮੇਰਾ ਨਾਮ ਗੁਲਾਬੋ ਰੱਖਤਾ। ਨਹੀਂ ਕੋਈ ਗੱਲ ਨਹੀਂ, ਗੁਲਾਬੋ ਵੀ ਬਹੁਤ ਸੋਹਣਾ ਨਾਮ ਹੈ। ਤੁਸੀਂ ਛੇਤੀ ਇੱਥੋਂ ਵਗ ਜਾਓ, ਜੇ ਮੇਰੀ ਬੀਬੀ ਆ ਗਈ ਨਾ, ਮੈਨੂੰ ਬਹੁਤ ਕੁੱਟੂਗੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਜਾਣਾ, ਠੀਕ ਹੈ, ਮੈਂ ਜਾਣਾ। ਕੋਈ ਇਦੋਂ ਬਾਅਦ ਨਾ ਆਇਓ ਸਾਡੇ ਘਰੇ। ਜਾਣਾ ਬਾਈ? ਹਾਂ ਬਾਈ, ਮੈਂ ਚੱਲਦਾ ਸੀ। ਕੀ ਕਹਿੰਦੀ ਬਾਈ? ਕੁਛ ਨਹੀਂ ਬਾਈ, ਉਹ ਤਾਂ ਬਹੁਤ ਦੁਖੀ ਹੈ ਯਾਰ। ਬਾਈ ਮਾਂ ਤੋਂ ਡਰਦੀ ਵਾਲਾ ਉਹ, ਤਾਂ ਹੀ ਬਾਈ ਮੈਂ ਨਹੀਂ ਚਾਹੁੰਦਾ ਹੈ ਨਾ ਮੇਰੇ ਕਰਕੇ ਉਹਨੂੰ ਕੋਈ ਦੁੱਖ ਮਿਲੇ। ਬਾਈ ਫਿਰ ਉਹ ਤਾਂ ਫਿਰ ਐਂ ਤਾਂ ਫਿਰ ਤੰਗੀ ਵਾਲੀ ਹੋ ਤਾਂ ਔਖੀ, ਜੇ ਮਾਂ ਨੇ ਉਹਨੂੰ ਕੋਈ ਨਸ਼ੇੜੀ ਲੱਭਦਾ ਫਿਰ ਉਦੋਂ ਦੁੱਖ ਆ ਬਾਈ। ਉਹ ਬਾਈ ਇਹ ਗੱਲ ਦੀ ਟੈਨਸ਼ਨ ਨਾ ਲੈ, ਵਿਆਹ ਤਾਂ ਹੁਣ ਮੈਂ ਇਹਦੇ ਨਾਲ ਹੀ ਕਰਾਊਂਗਾ। ਬਾਈ ਫਿਰ ਤਾਂ ਬਾਲਾ ਵੱਡਾ ਧੰਨਵਾਦ ਤੇਰਾ ਬਈ, ਇਹਦਾ ਬਸ ਅਜੇ ਉਹ ਗੱਲ ਤੇਰਾ ਸਾਰੀ ਉਮਰ ਗੁਣਨਾ ਪੁੱਤ ਬਾਈ। ਇਹ ਉਹ ਨਾ ਨਾ ਬਈ, ਗੁਣ ਵਾਲੀ ਕੋਈ ਗੱਲ ਨਹੀਂ, ਬਸ ਕੁੜੀ ਚੰਗੀ ਹੋਣੀ ਚਾਹੀਦੀ। ਉਹ ਤਾਂ ਬਈ ਹੁਣ ਦਿੰਦੀ ਹੈਗਾ, ਬਗਾਨੀ ਮਾਂ ਦੇ ਹੁੰਦੇ ਵੀ ਮੂਹਰੇ ਨਹੀਂ ਬੋਲਦੀ ਉਹ। ਚੱਲ ਕੋਈ ਗੱਲ ਨਹੀਂ ਬਈ, ਜਿੰਨਾ ਜਲਦੀ ਹੋ ਸਕੇ ਮੈਂ ਉਨੀ ਜਲਦੀ ਰਿਸ਼ਤਾ ਲੈ ਕੇ ਆਊਂਗਾ। ਚੰਗਾ ਬਈ, ਓਕੇ। ਜਾਏ ਮੰਡੀ ਮਨਜੀਤ ਕੁਰੇ? ਹਾਂਜੀ ਜਾਇਆ ਜੀ।
खुशखबरी दसी कहनी भैन जी मेरी सुन लै गल मैं तेरे परिंदर नूं अपनी कुड़ी दा रिश्ता देऊंगी इन्नी सोहनी खुशखबरी दी गल होई है ते वरिंदर कित्थे गया अपनी किस्मत खुल गई पुत बैठ जा जा मां पानी लेके आ दे पुत पानी तक आदा पानी तू मेरी गल सुन ले तन ता मैं ही जे खुशखबरी दस दियां अज ठीक है तेरी गल सुन सारी ते मिट जुगी तेरी हां नाले जेड़ा तोर भजन अंकल नहीं हैगा हां ओ आपदी कुड़ी दा रिश्ता देण नु तैयार हो गया तैनू ओ भी आ ता बड़ी खुशखबरी वाली गल है हां ओ दूजी कुड़ी आ प्रीतो ओ मां मैं प्रीतो नु नहीं गुलाबो नु प्यार करदा ले है देखो जिम्मे ती आले कहणगे अपन तो भी मननी पाऊगी पर रिश्ता तो प्रीतो दी करन तैयार होए ने गुलाबो दी कोई गल नहीं चली हैगी ओ नहीं नहीं जिवे मुंडा कहंदा ठीक कहंदा है ले फिर जौन ती आले ना मनने फिर आपा की करांगे ओ भजन मेरा दोस्त है मैं आपे ओनु ठीक कर लूंगा आपे मन जूगा ओ मेनू ता ए लगदा है जिवे हुण ओ कहंदे ने ता प्रीतो दा रिश्ता करना है जे ओ ना मनने सोडे दोस्ती विच भी फर्क पै जूगा तू सियाणा बणा ओ नहीं कहंदा नहीं मुकरदा ओ कोई गल नहीं मैं भी हिसाब नाल गल करूंगा डैडी जी भी आपे हिसाब नाल गल कर लेणगे ऐ की हुंदा नाले जेड़े रिश्ता मैनूं मंजूरी नहीं मैं ओ रिश्ता किवें ले लां बे ओ भी तां उसे दी भैण है ओ कड़ा कोई होर है कुड़ी ओ नहीं मुंडा ठीक कहंदागा तैनूं तां ठीक लगणी आ चल उहनां भैणां विच कोई फर्क ही नहीं हैगा अम्मा फर्क दी गल नहीं हैगी रूहां तां अड्ड अड्ड ने ना जदों मुंडे दा दिल ही नहीं मनदा ते फिर तूं धक्के नाल ही कहिंदी प्रीतो नाल करना भाई मेरी गल सुण लै ब्याह के ते लिआउंगी तां मैं प्रीतो नहीं ब्याह के लिआउंगी मेरी फिर इह वी शर्त आ ओमा जे तेरी ये शर्त है ना तो मेरी भी शर्त सुन ले ना मैं प्रीत नाल विआह अज करावा ते ना करावा कल नु याद रखी गल नु इह ले सुन ले ओ जवान मुंडा है अजकल जवान मुंडे नु टोकदे नहीं हुंदे किते होर ना कुछ कर ले ओ ओ मैं कहना ती आले मनने नहीं ओ मन जानगे मैं मेरा दोस्त आ ओ मेनू पता उसदा चल ठीक है मनाले दोस्त नाले होर रंग च भंग पावेगा तू ओ चंगा जा तू जाके अंदरों पानी लिया नाले चाह बना ले थोड़ी जी बड़ी आखे उसे नाले ही करना प्रीतो नाले अच्छा हाय चल कोई नहीं इधर ना तो मैं हुने ही गल कर दी हां हाय मैं मर जा जेड़ी गल दा डर सी ओही होगी निक लैणगे ने डैणे सत घर तक डैण भी छड़ दंदी है ओहो की गया विचो गल ता दस की होया होना की सी जेड़ा आपा रिश्ता प्रीत वास्ते पक्का कीता सी ਉਹ ਇਹਨੂੰ ਪਸੰਦ ਕਰਦੇ ਨੇ ਇਹ ਵਿਆਹ ਕਰਾਉਣ ਨੂੰ ਕਹਿੰਦੀ ਐ ਬੇਬੇ ਫਿਰ ਤਾਂ ਚੰਗੀ ਗੱਲ ਆ ਬੀਬੀ ਮੈਂ ਕਿਸੇ ਨਾਲ ਵਿਆਹ ਕਰਾਉਣ ਨੂੰ ਨਹੀਂ ਕਹਿੰਦੀ ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਇੰਨੀ ਭੋਲੀ ਨਾ ਬਣ ਤੂੰ ਉਹ ਗੱਲ ਸੁਣ ਜੇ ਆਪਾਂ ਇਹ ਵੱਡੀ ਕੁੜੀ ਐ ਇਹਦਾ ਪਹਿਲਾ ਰਿਸ਼ਤਾ ਕਰਾਂਗੇ ਫੇਰ ਹੀ ਲੋਟ ਆਊ ਮੇਰੀ ਗੱਲ ਸੁਣ ਲੈ ਜੇ ਮੇਰੀ ਪ੍ਰੀਤ ਦਾ ਰਿਸ਼ਤਾ ਨਾ ਹੋਇਆ ਨਾ ਤੁਹਾਡੇ ਦੋਸਤ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਰਿਸ਼ਤਾ ਤੋੜ ਦੂੰ ਉਹਨਾਂ ਨਾਲ ਮੈਂ ਤੂੰ ਜੰਗ ਸਭ ਤੱਕ ਨਾ ਜਾ ਬਹੁਤ ਸਾਡਾ ਪੁਰਾਣੀ ਲਿਹਾਜ਼ ਆ ਸਾਡੀ ਤੇ ਨਾਲ ਇਸ ਤਰ੍ਹਾਂ ਜਦੋਂ ਰਿਸ਼ਤਾ ਪਹਿਲਾਂ ਵੱਡੀ ਦਾ ਕਰਾਂਗੇ ਫੇਰ ਛੋਟੀ ਦਾ ਕਰਾਂਗੇ ਜੀ ਮੈਨੂੰ ਅੱਛਾ ਬੇਬੇ ਬਾਪੂ ਦੀ ਸੌਣ ਲੱਗੀ ਮੈਨੂੰ ਸੱਚੀ ਵੀ ਨਹੀਂ ਪਤਾ ਕੀ ਹੋ ਰਿਹਾ ਹੈ ਕੋਈ ਨਹੀਂ ਪਤਾ ਅੱਛਾ ਤੈਨੂੰ ਪਤਾ ਨਹੀਂ ਕਾ ਬੇਬੇ ਕਿਉਂ ਦਿੱਤੀ ਹੋਈ ਐਨੀ ਹੈ ਤੂੰ ਫਿਰ ਕੀ ਹੋ ਜਾਊਗਾ ਜੇ ਮੇਰੀ ਵੱਡੀ ਭੈਣ ਦਾ ਰਿਸ਼ਤਾ ਹੋ ਜਾਊਗਾ ਐਡਾ ਹੋ ਗਿਆ ਮੇਰਾ ਹੋ ਗਿਆ ਇੱਕ ਬਰਾਬਰੀ ਇਹ ਪੁੱਤ ਮੈਂ ਕਦੇ ਨਹੀਂ ਹੋਣ ਦੇਣਾ ਤੂੰ ਕਿਉਂ ਨਹੀਂ ਹੋਣ ਦੇਣਾ ਨਹੀਂ ਹੋਣ ਦਿੰਦੀ ਮੈਂ ਕਰਾਂਗੇ ਮੈਂ ਇੱਕ ਥਾਂ ਤੇ ਇਹਦੇ ਨਾਲ ਦਰਿਆਤ ਰੱਖ ਜਾ ਤੂੰ ਮੈਂ ਤਾਂ ਹੋਣ ਨਹੀਂ ਦੇਣਾ ਮੈਂ ਤਾਂ ਮੇਰੀ ਧੀ ਦਾ ਕਰੂੰਗੀ ਉੱਥੇ ਤੂੰ ਜਾ ਪੁੱਤ ਮੈਂ ਆਪੇ ਸੰਭਾਲ ਲੂੰਗਾ ਦੇਖ ਸੰਭਾਲ ਲੂਗਾ ਇਹ ਕਾਤੋਂ ਬੈਂਦੀ ਸੀ ਪੀੜੀਆਂ ਡਾੜਾ ਮੈਨੂੰ ਨਹੀਂ ਪਤਾ ਖਸਮ ਦੇ ਮੂਰੇ ਉਹ ਤੂੰ ਕੀ ਕਰਨੀ ਆ ਤੂੰ ਹੱਲੇ ਤੇਰਾ ਦਿਮਾਗ ਹੱਲੇ ਤੇਰਾ ਆਹੋ ਮੇਰਾ ਦਿਮਾਗ ਹੱਲ ਗਿਆ ਮੈਂ ਤਾਂ ਮਾਰ ਕੇ ਛੱਡੂ ਇਹਨੂੰ ਤੇ ਕਿਵੇਂ ਪਕਾਈ ਮਾਰ ਦਿਆ ਕੁੱਤਿਆਂ ਵਾਲੀ ਮਾਰਦੀ ਆ ਪਕਾਈ ਸੰਭਾਲ ਲੈ ਇਹਨੂੰ ਤੂੰ ਭੱਗ ਜਾ ਇੱਥੋਂ ਮੈਂ ਤਾਂ ਛੱਤਰ ਨਾ ਖਾ ਲਈ ਕੋਈ ਨਾ ਗਲਾਬੋ ਮੈਨੂੰ ਤੁਹਾਡੀ ਸੌਂ ਲੱਗੇ ਮੈਨੂੰ ਕਿਸੇ ਵੀ ਗੱਲ ਦਾ ਨਹੀਂ ਪਤਾ ਕੋਈ ਨਹੀਂ ਪੁੱਤ ਕੋਈ ਨਹੀਂ ਮੈਂ ਰਿਸ਼ਤਾ ਤੇਰਾ ਮੈਂ ਹੀ ਕਰਨਾ ਹੈ ਮੈਂ ਕੋਈ ਰਿਸ਼ਤਾ ਨਹੀਂ ਕਰਾਉਣਾ ਦਾਇਆ ਜੀ ਪਰ ਬੇਬੇ ਨੂੰ ਸਮਝਾ ਦਿਓ ਕੋਈ ਨਹੀਂ
चुप कर जा पुत्ता। हुण मैं रिश्ता तेरा उत्थे ही करके हटू। बापू तू समझा नहीं सकदा बीबी नू, इन्ना भी नहीं हुंदा बेचारी नू कुट के बागी ले। बू मैं मर जा देख ला, नहीं तू इन्ना आटा गुन्न लिया ते दूजे किधर जानगे। बीबी चक्या पिया सवेर आला, असी बेहा आटा नहीं खाना, ताजा आटा गुन्न सारा, ताजे दी रोटियां पका। बीबी मैं खा लूंगी। जे तू सोचदी होवे ना भी मैं पटवारी नाल ब्याह करा लूंगी ते मैं सौखी रहूंगी, ठीक है, ए मैं कदे भी नहीं होण देना। जिन्नी मेथो कोशिश होई ना मैं जरूर करूंगी। बीबी मैं थोड़े लिए कदे गल कीती है भी मैं पटवारी नाल ब्याह करवाउणा, मैनू नहीं पता ओहदे मन च की चलदा, पर मेरे मन च इहो जिहा कुछ भी नहीं चलदा। तेरे मन च चलदा सी फिर ही उन्होंने हां कीती तेरे बारे। बीबी मैनू सच्ची नहीं पता, तुसीं अपनी प्रीतो वास्ते रिश्ता भेजा सी, मैनू नहीं पता उन्होंने किवें ना करके मेरा रिश्ता मंग लिया। पर मैं तैनू नहीं उत्थे ब्याहुण दिंदी, किते तेरे चित्त च बहुत खुशी हैगी ना, है ना, कम कर लै फटाफट, इहनू इक पासे ला दे ते दुबारे गुन्न ली। हां पता नहीं मेरे जही जी केड़ी खासियत है जड़ी बरिंदर नूं देगी, भैन दे रिश्ते नूं ना करके मेरा हथ मंग लिया, पर बीबी ने तां सब कदे भी नहीं होण देना। नाल मैं की लैणा, मैं तां आप चाहुंदी हाँ भी प्रीत भैन दा रिश्ता हो जाए पटवारी नाल, मेरा की आ, नाले मेरी एड्डी वड्डी किस्मत कित्थे आ भी मेरा पटवारी नाल ब्याह हो जू। मेरे कर्मां च तां ही कुछ लिखिया होया, रोना धोना सुनना, लोगों दी गाना सुननियाँ, दबके सुनने, तो घर के सारे काम करने। जंग सिंह ओया भी पन सिया की हाल है तेरे? सस्रीकाल सस्रीकाल। और जंग सिंह सेहत ठीक है? हाँ ठीक है बढ़िया, बह जा बैठे। और सुना किवें आया सी? बस तैनू मिलन आ गया भाई। अच्छा हाँ, ओ मनजीत कौर आ पानी लियाई इथों? ਤੁਸੀਂ ਪਾਣੀ ਨੂੰ ਤਾਂ ਛੱਡੋ, ਆਪਾਂ ਇੱਕ ਦੋ ਗੱਲਾਂ ਕਰਨੀਆਂ ਨੇ। ਹਾਂ ਕੋਈ ਗੱਲ ਨਹੀਂ ਕਰੋ। ਹਾਂ ਮੈਨੂੰ ਕੱਲ੍ਹ ਪਤਾ ਲੱਗਿਆ ਅਸਲ 'ਚ ਘਰੇ ਕਲੇਸ਼ ਹੋਇਆ ਜਦੋਂ, ਤੇ ਉਹ ਸਾਨੂੰ ਤਾਂ ਐਸੀ ਵੀ ਛੋਟੀ ਪ੍ਰੀਤੀ ਦਾ ਰਿਸ਼ਤਾ ਕਰਾਂਗੇ ਸੀ। ਅੱਛਾ ਸਤਿ ਸ਼੍ਰੀ ਅਕਾਲ। ਹਲੋ ਜੀ ਪਾਣੀ ਲਓ ਜੀ। ਅਤੇ ਮੈਂ ਸੁਣਿਆ ਵੀ ਮੁੰਡਾ ਆਪਣੀ ਵੱਡੀ ਕੁੜੀ ਨੂੰ ਚਾਹੁੰਦਾ। ਅੱਛਾ ਅੱਛਾ, ਉਹ ਮੈਨੂੰ ਵੀ ਕੱਲ੍ਹ ਹੀ ਪਤਾ ਲੱਗਿਆ ਇਸ ਗੱਲ ਦਾ। ਅੱਛਾ ਅੱਛਾ, ਫਿਰ ਹੁਣ ਸਾਡੇ ਉਨੀਆਂ ਤਾਂ ਕੋਈ ਢਿੱਲ ਨਹੀਂ, ਤੁਸੀਂ ਦੇਖੋ ਤੁਹਾਨੂੰ ਕਿਵੇਂ ਲੱਗਦਾ, ਵਰਿੰਦਰ ਨਾਲ ਗੱਲ ਕਰ ਲਈਏ ਆਪਾਂ। ਹਾਂ ਚਲੋ, ਮੇਰੇ ਵੱਲੋਂ ਤਾਂ ਪੱਕੀ ਹੈ ਗੱਲ, ਪਰ ਵਰਿੰਦਰ ਦੀ ਸੁਣ। ਕਿਹੜੀ ਗੁੱਡੀ ਦਾ ਪੱਟੀ ਦਾ ਵੀ ਆਪਣਾ ਗੱਲ, ਅਸੀਂ ਤਾਂ ਛੋਟੀ ਦਾ ਕਰਨ ਨੂੰ ਸੋਚ ਲਿਆ ਵੀ ਛੋਟੀ ਦਾ ਕਰਾਂਗੇ ਇੱਥੇ ਰਿਸ਼ਤਾ। ਜੀ ਮੇਰੀ ਗੱਲ ਸੁਣ ਲਓ, ਮੁੰਡਾ ਸਾਡਾ ਗੁਲਾਬੋ ਨਾਲ ਰਿਸ਼ਤਾ ਕਰਾਉਣ ਨੂੰ ਤਾਂ ਤਿਆਰ ਹੈ। ਠੀਕ ਹੈ ਜੀ। ਦੇਖੋ ਫਿਰ ਉਹਨੂੰ ਪੁੱਛਣਾ ਕਰਨਾ ਪਊਗਾ, ਜਿਵੇਂ ਮੁੰਡਾ ਕਹੂਗਾ ਉਵੇਂ ਸਾਨੂੰ ਗੱਲ ਤੈਅ ਕਰਨੀ ਪਊਗੀ। ਨਾ ਕੋਈ ਨਹੀਂ, ਤੁਸੀਂ ਉਹਦੀ ਰਾਏ ਲੈਣੀ ਜ਼ਰੂਰੀ ਹੈ ਜੀ, ਥੋੜ੍ਹਾ ਜਿਹਾ ਇੱਕ ਭੈਣ ਜੀ ਘਬਰਾ ਜਾਂਦੇ ਨੇ ਥੋੜ੍ਹਾ ਜਿਹਾ। ਉਹ ਇਸੇ ਗੱਲੋਂ ਘਬਰਾਉਂਦੇ, ਉਹ ਵੱਡੀ ਕੁੜੀ ਦਾ ਰਿਸ਼ਤਾ ਇੱਥੇ ਕਰਨਾ ਨਹੀਂ ਚਾਹੁੰਦੀ, ਉਹ ਕਹਿੰਦੀ ਵੀ ਛੋਟੀ ਕੁੜੀ ਦਾ ਰਿਸ਼ਤਾ ਕਰਨਾ ਜੇ ਕਰਨਾ ਹੈ ਤਾਂ। ਚਲੋ ਫਿਰ ਆਪਾਂ ਵਰਿੰਦਰ ਦੇ ਮੂੰਹ ਦੀ ਸੁਰਵਰ ਲੈ ਲੈਣੇ ਆ, ਵਰਿੰਦਰ ਦੀ ਰਾਏ ਲੈ ਲਓ, ਪੁੱਛ ਲੈਣੇ ਪੈਣਗੇ ਆਪਾਂ ਉਵੇਂ ਕਰ ਲਾਂਗੇ ਜੀ। ਬਸ ਇਹਨਾਂ ਤਾਂ ਮੈਨੂੰ ਜ਼ਰੂਰ ਪਤਾ ਹੈ ਵੀ ਗੁਲਾਬੋ ਦਾ ਰਿਸ਼ਤਾ ਲੈਣ ਨੂੰ ਤਾਂ ਵਰਿੰਦਰ ਤਿਆਰ ਹੈ, ਪਹਿਲਾਂ ਵੀ ਸਾਡੀ ਗੱਲ ਮਤਲਬ ਤੁਹਾਡੀ ਗੱਲ ਤੋਰਨ ਤੋਂ ਪਹਿਲਾਂ ਵੀ ਸਾਡੀ ਗੱਲ ਹੋਈ ਸੀ। ਠੀਕ ਹੈ ਜੀ। ਹਾਂ ਤੇ ਛੋਟੀ ਕੁੜੀ ਬਾਰੇ ਸਾਡੇ ਹਾਲੇ ਕੋਈ ਇੰਨਾ ਪੱਕਾ ਨਹੀਂ ਸੀ ਕਹਿ ਸਕਦੇ। ਚਲੋ ਕੋਈ ਗੱਲ ਨਹੀਂ, ਤੁਸੀਂ ਵਰਿੰਦਰ ਦੇ ਮੂੰਹ ਦੀ ਗੱਲ ਲੈ ਲਓ ਜੀ, ਮੈਂ ਭੇਜ ਦਿੰਦੀ ਹਾਂ। ਉਹ ਵਰਿੰਦਰ ਓਏ ਆ ਜਾ ਪੁੱਤ। ਠੀਕ ਹੈ ਜੀ, ਚਲੋ ਤੁਸੀਂ ਕਰੋ ਗੱਲ। ਹੋਰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਉਹ ਠੀਕ ਹੈ? ਹਾਂ ਠੀਕ ਹੈ। ਘਰੇ ਠੀਕ ਸੀ ਸਾਰੇ? ਸਾਰੇ ਠੀਕ ਹੈ ਭਾਈ। ਹਾਂਜੀ ਬਾਪੂ ਜੀ। ਉਹ ਵੀ ਇਹ ਰਿਸ਼ਤਾ ਲੈ ਕੇ ਆਏ ਨੇਗੇ ਬਾਪੂ ਜੀ? ਮੈਂ ਤੁਹਾਨੂੰ ਦੱਸਿਆ ਤਾਂ ਸੀ ਵੀ ਮੈਂ ਵਿਆਹ ਪ੍ਰੀਤ ਨਾਲ ਨਹੀਂ ਗੁਲਾਬੋ ਨਾਲ ਕਰਾਉਣਾ ਚਾਹੁੰਦਾ। ਕੋਈ ਗੱਲ ਨਹੀਂ ਪੁੱਤ, ਸਾਨੂੰ ਹੁਣ ਪਤਾ ਲੱਗ ਗਿਆ ਜੇ ਤੂੰ ਪ੍ਰੀਤ ਨਾਲ ਨਹੀਂ ਪਿਆ ਵਿਆਹ ਕਰਾਉਣਾ, ਗੁਲਾਬੋ ਨਾਲ ਕਰਾਉਣਾ। ਹਾਂਜੀ, ਤਾਂ ਅਸੀਂ ਗੁਲਾਬੋ ਦਾ ਰਿਸ਼ਤਾ ਕਰ ਦਿਆਂਗੇ ਤੈਨੂੰ, ਮੇਰੇ ਬੰਨੀਓ। ਹਾਂ ਇਹ ਤਾਂ ਬਹੁਤ ਖੁਸ਼ਖਬਰੀ ਦੀ ਗੱਲ ਹੈ। ਹਾਂ ਮੈਂ ਬਾਪੂ ਜੀ ਨੂੰ ਕੱਲ੍ਹ ਦੱਸਿਆ ਸੀਗਾ ਕਿ ਪ੍ਰੀਤ ਵੀ ਬਹੁਤ ਸਿਆਣੀ ਕੁੜੀ ਹੈ, ਪਰ ਮੈਂ ਪਿਆਰ ਤਾਂ ਹੁਣ ਗੁਲਾਬੋ ਨੂੰ ਹੀ ਕਰਨਾ ਨਾ, ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ ਸੀਗਾ। ਬਸ ਇੰਨਾ ਕਹਿ ਵੀ ਗੁਲਾਬੋ ਦਾ ਖਾਸ ਕਰਕੇ ਧਿਆਨ ਰੱਖੀ ਪੁੱਤ। ਨਾ ਨਾ, ਗੁਲਾਬੋ ਦਾ ਮੈਂ ਬਹੁਤ ਜ਼ਿਆਦਾ
ਧਿਆਨ ਰੱਖੂਗਾ ਉਹਦੀ ਟੈਨਸ਼ਨ ਨਾ ਲਓ ਤੁਸੀਂ ਉਹ ਸਾਰਾ ਮੇਰੇ ਤੇ ਛੱਡ ਦਿਓ ਤੁਸੀਂ ਠੀਕ ਹੈ ਮੈਂ ਤਾਂ ਮੇਰਾ ਪੁੱਤ ਬਹੁਤ ਸਿਆਣਾ ਹੈ ਠੀਕ ਹੈ ਨਹੀਂ ਗੱਲ ਤੇ ਰਹੀ ਗੱਲ ਸਾਡੇ ਘਰ ਦੀ ਹਾਂਜੀ ਤੇਰੀ ਮਾਤਾ ਜੀ ਦਾ ਬਹੁਤਾ ਤੁਸੀਂ ਖਿਆਲ ਨਾ ਕਰਿਓ ਉਹਦਾ ਤਾਂ ਸੁਭਾਅ ਹੀ ਆ ਤਾਂ ਕੁੱਤੇ ਦੀ ਵੱਡੀ ਹੈ ਉਹਨੂੰ ਤੂੰ ਕਾਹਨੂੰ ਛੇੜਦਾ ਫਿਰ ਮੈਨੂੰ ਇੱਥੇ ਗੁੱਸਾ ਨਾ ਚੜ ਜਾਏ ਨਹੀਂ ਫਿਰ ਉਹਨੂੰ ਪੁੱਛਣਾ ਚਾਹੀਦਾ ਮਾੜਾ ਮੋਟਾ ਕੋਈ ਨਹੀਂ ਉਹਦਾ ਮੈਂ ਆਪੇ ਬੰਦੋਬਸਤ ਕਰੂੰ ਤੇ ਸਾਡੇ ਕੰਨੀਓ ਹਾਂ ਤੇ ਤੁਸੀਂ ਗੁਲਾਬੋ ਨੂੰ ਰਿਸ਼ਤਾ ਪਸੰਦ ਕਰ ਲਿਆ ਚਲ ਉਹਦੇ ਸਗਨ ਪਾਓ ਤੁਸੀਂ ਹਾਂ ਕੋਈ ਗੱਲ ਨਹੀਂ ਬਾਪੂ ਜੀ ਜਦੋਂ ਤੁਸੀਂ ਕਹੋਗੇ ਉਹਦੀ ਆ ਜਾਾਂਗੇ ਅਸੀਂ ਬਸ ਆ ਜਾਓ ਐਤਵਾਰ ਨੂੰ ਆ ਜਾਓ ਐਤਵਾਰ ਨੂੰ ਹਾਂ ਚਾਹ ਪਾਣੀ ਤਾਂ ਪੀ ਲੈਂਦੇ ਬਾਪੂ ਬਸ ਕੋਈ ਨਹੀਂ ਫੇਰ ਪੀਵਾਂਗੇ ਠੀਕ ਹੈ ਜੀ ਲੈ ਦੇਖ ਲੈ ਇਹ ਤਾਂ ਉਹੀ ਮਾਰੀ ਜਾਂਦੇ ਨੇ ਪੱਕਾ ਹੀ ਪਹਿਲਾਂ ਮੈਂ ਨਹੀਂ ਗੁਲਾਬੋ ਦਾ ਰਿਸ਼ਤਾ ਲੈਂਦੀ ਉਹਦੀ ਮਾਂ ਸੱਚ ਗੱਲ ਕਹਿੰਦੀ ਸੀ ਕੀ ਪਤਾ ਸੱਚੀ ਬੁੱਟੇ ਦਮਾਕਦੀ ਹੋਵੇ ਨਾਲੇ ਮੁੰਡੇ ਨੂੰ ਮੇਰੇ ਨੂੰ ਕੀ ਪਤਾ ਹੈਗਾ ਇਹ ਤਾਂ ਬਾਲੀਆਂ ਗੱਲਾਂ ਕਰਦਾ ਤੂੰ ਪੜ੍ਹਿਆ ਲਿਖਿਆ ਪਟਵਾਰੀ ਲੱਗਿਆ ਪਹਿਲਾਂ ਮੈਂ ਅਨਪੜ੍ਹ ਕੁੜੀ ਦਾ ਰਿਸ਼ਤਾ ਲੈਂਦੀ ਹਾਂ ਇਹ ਤਾਂ ਮੈਨੂੰ ਸਕੀਮ ਕੋਈ ਨਾ ਕੋਈ ਲੜਾਉਣੀ ਪਊਗੀ ਕੀ ਸਲਾਹ ਕੀਤੀ ਬਾਪੂ ਫਿਰ ਸਲਾਹ ਕੀ ਕਰਨੀ ਆ ਪੁੱਤ ਅੱਜ ਬਾਹਰ ਹੈ ਤੇ ਕੱਲ ਨੂੰ ਐਤਵਾਰ ਆਪਾਂ ਸਗਨ ਪਾ ਦਿਆਂਗੇ ਸਹੀ ਆ ਕਿਹੜੇ ਸਗਨ ਦੀ ਗੱਲ ਕਰਦੇ ਹੋ ਗੁਲਾਬੋ ਦੇ ਸਗਨ ਦੀ ਗੱਲ ਕਰਦੇ ਆ ਗੁਲਾਬੋ ਦਾ ਸਗਨ ਆਹੋ ਗੁਲਾਬੋ ਦਾ ਸਗਨ ਕਦੇ ਵੀ ਨਹੀਂ ਹੋਣ ਦਿੰਦੀ ਮੈਂ ਮੇਰੀ ਧੀ ਵਾਸਤੇ ਆਇਆ ਸੀ ਇਹ ਰਿਸ਼ਤਾ ਬੈਗੀ ਹੁੱਕ ਲੈਣੀ ਓਏ ਇਹ ਵੀ ਤੇਰੀ ਧੀ ਹੈ ਇਹ ਕਿਸੇ ਦੀ ਹੋਰ ਹੈ ਮੇਰੀ ਕੋਈ ਧੀ ਤੂੰ ਨਹੀਂ ਹੈਗੀ ਇਹ ਤਾਂ ਕੁੰਡਲੀ ਬਾਣ ਕੇ ਬੈਗੀ ਉਹਦੇ ਕਰਮਾਂ ਦੇ ਵਿੱਚ ਉਹ ਤੂੰ ਜਾਦੇ ਭਕਾਈ ਨਾ ਮਾਰ ਜੇ ਰਿਸ਼ਤਾ ਹੋਊ ਤਾਂ ਹੁਣ ਗੁਲਾਬੋ ਦੀ ਹੋਊ ਉੱਥੇ ਇਹ ਮੈਂ ਕਦੇ ਵੀ ਨਹੀਂ ਹੋਣ ਦਿੰਦੀ ਕਿਉਂ ਹੋਊਗਾ ਤੈਨੂੰ ਕੀ ਪਤਾ ਜੰਗ ਸੈਨਾ ਮੇਰੇ ਕਿੰਨੇ ਸਨੇਹ ਨੇ ਮੇਰੀ ਦੋਸਤੀ ਹੈ ਨਾਲ ਮੁੰਡਾ ਪਟਵਾਰੀ ਹੈ ਪੜ੍ਹਿਆ ਲਿਖਿਆ ਮੁੰਡਾ ਹੈ ਕੋਈ ਆਪਾਂ ਨੂੰ ਹੋਰ ਕੰਮ ਦੇਊਗਾ ਕੋਈ ਨਹੀਂ ਕੰਮ ਬਥੇਰੇ ਮਿਲ ਜਾਣਗੇ ਇਹ ਕੀ ਗੱਲ ਵੀ ਮੇਰੇ ਪੁੱਤ ਨੂੰ ਨੌਕਰੀ ਨਹੀਂ ਮਿਲਦੀ ਕਿਤੇ ਉਹ ਬਹਿ ਜਾ ਮੈਂ ਹੁਣ ਤੁਹਾਨੂੰ ਕਹਿਤਾ ਨਾ ਵੀ ਜੇ ਹੁਣ ਚੁੱਪ ਕਰਕੇ ਬਹਿ ਜਾਓ ਜੇ ਰਿਸ਼ਤਾ ਹੋਊ ਤਾਂ ਗੁਲਾਬੋ ਦੀ ਹੋਊਗਾ ਹੁਣ ਮੈਂ ਕਹਿਤਾ ਤੁਸੀਂ ਆਪਦਾ ਪਰੇ ਹੋ ਮੇਰੀ ਗੱਲ ਸੁਣ ਲੈ ਤੂੰ ਪਹਿਲੀ ਗੱਲ ਤਾਂ ਪਲੱਸ ਟੂ ਪੜ੍ਹੇ ਨੂੰ ਕੌਣ ਸਰਕਾਰੀ ਨੌਕਰੀ ਦੇ ਦੂਗਾ ਜੇ ਆਪਾਂ ਨੂੰ ਰੱਖਦਾ ਗਾ ਤਾਂ ਕੀ ਮਾੜਾ ਗਾ 15-16,000 ਰੁਪਏ ਮਿਲ ਜਾਇਆ ਕਰੂਗਾ ਬਾਕੀ ਗੁਲਾਬੋ ਕਿਹੜਾ ਆਪਣੀ ਕੁੜੀ ਨੀਗੀ ਤੇ ਵਧੀਆ ਚੰਗੇ ਘਰ ਰਿਸ਼ਤਾ ਹੁੰਦਾ ਗਾ ਵੀ ਨੌਕਰੀ ਛੋਟੀ ਮੋਟੀ ਕੋਈ ਹੋਰ ਦੇਖ ਲਈ ਜ਼ਰੂਰੀ ਉਹਦਾ ਗੁਲਾਮ ਹੋਣਾ ਗਾ ਚਲੋ ਫਿਰ ਮੈਂ ਇੱਕ ਗੱਲ ਦੱਸ ਦਿੰਦੀ ਹਾਂ ਕੀ ਜੇ ਤੁਹਾਡੀ ਵੀ ਲਖੀਰ ਆ ਨਾ ਹਾਂ ਵੀ ਰਿਸ਼ਤਾ ਉੱਥੇ ਹੀ ਕਰਨਾ ਉੱਥੇ ਹੀ ਕਰਾਂਗੇ ਫਿਰ ਮੇਥੋਂ ਆਸ ਨਾ ਤੱਕੇ ਵੀ ਮੈਂ ਉਹਦੀਆਂ ਕੋਈ ਰਸਮਾਂ ਪੂਰੀਆਂ ਕਰਨੀਆਂ ਨੇ ਬਿਨਾਂ ਉਹ ਤੂੰ ਕੰਮ ਕਰ ਇਹ ਕਦੇ ਵੀ ਨਹੀਂ ਹੋ ਸਕਦਾ ਜਾ ਜਾ ਤੂੰ ਨਾ ਕਰੀ ਉਹਦੀਆਂ ਰਸਮਾਂ ਪੂਰੀਆਂ ਪਰ ਇਸ ਤਰ੍ਹਾਂ ਰਸਮਾਂ ਉਹਦੀਆਂ ਪੂਰੀਆਂ ਕਰਕੇ ਹਟਾਂਗੇ ਗੁਲਾਬੋ ਦਾ ਰਿਸ਼ਤਾ ਉੱਥੇ ਹੀ ਹੋਊਗਾ ਤੜਕੇ ਦੇਖ ਲੈ ਕਹਿੰਦੀ ਪ੍ਰੀਤੋ ਨੂੰ ਕੇ ਨਾਨਕੇ ਛੱਡਿਆ ਮੈਂ ਐ ਕਰਕੇ ਗੁਲਾਬੋ ਸਾਗਣਾ ਕਹਿੰਦੀ ਉਹ ਕਿਹੜੀ ਸਕੀ ਭੈਣ ਆ ਗਈ ਲੈ ਪ੍ਰੀਤੋ ਨੂੰ ਨਾਨਕੀ ਛੱਡਾਂਗਾ ਤੇ ਹੋਰ ਹੋਣਾ ਤੇ ਨਾਲ ਇੱਥੇ ਲੱਗ ਕੇ ਕੰਮ ਕਰਾਉਂਦੀ ਉਹਨੂੰ ਕਿਉਂ ਛੱਡਿਆ ਉੱਥੇ ਮੰਨਦੀ ਸੀ ਕਲੇਸ਼ ਕਰਦੀ ਸੀ ਕਲੈਣੀ ਕਿਸੇ ਕਰਦੀ ਮੈਨੂੰ ਦੁਬਾਰੇ ਫੇਰ ਆਉਣਾ ਪਿਆ ਮੈਂ ਤਾਂ ਵੜ ਗਈ ਸੀ ਅੰਦਰ ਉਹਦੇ ਤੇ ਦੀ ਤੇ ਕੀ ਬੀਤਦੀ ਵੀ ਹੁਣ ਆ ਤਾਂ ਮੇਰਾ ਰਿਸ਼ਤਾ ਸੀਗਾ ਤੇ ਕਰੀ ਜਾਂਦੇ ਇਹਦਾ ਉਹ ਮਾਂ ਉਹ ਖੁਸ਼ ਆ ਗਈ ਤੇਰੇ ਮੰਗੂ ਮੱਜਦੀ ਨਹੀਂ ਉਤੇ ਹਾਂ ਉਹ ਨਹੀਂ ਚਾਹੁੰਦੀ ਵੀ ਮੇਰੀ ਭੈਣ ਦਾ ਘਰ ਨਾ ਬਸੇ ਤੂੰ ਹੀ ਐ ਇੱਕ ਕੱਲੀ ਜਿਹੜੀ ਸਾਨੂੰ ਕਿਸੇ ਬੰਨੇ ਨਹੀਂ ਲੱਗਦਾ ਬਗ ਜਾ ਪਰਾਂ ਵੇ ਬਗ ਜੂਗੀ ਦੇਖ ਵੀ ਜੰਗ ਸਿਆ ਭਾਵਾਂ ਕੁਲਦੀਪ ਕੌਰ ਨੇ ਸਾਡੇ ਘਰ ਚ ਕਲੇਸ਼ ਪਾ ਹੀ ਰੱਖਿਆ ਪਰ ਤੁਸੀਂ ਉਹਦਾ ਫਿਕਰ ਨਾ ਕਰਿਓ ਉਹਨੂੰ ਮੈਂ ਆਪੇ ਸੰਭਾਲ ਕੇ ਰੱਖੂ ਤੇ ਤੁਸੀਂ ਤੜਕੇ ਸਗਨ ਪਾਉਣਾ ਆ ਜਿਓ ਆ ਜਾਾਂਗੇ ਓਏ ਬੁੜੀਆਂ ਵਾਲੀ ਤਾਂ ਗੱਲ ਇੱਕੋ ਹੀ ਹੈ ਉਹ ਸਾਡੇ ਵਾਲੀ ਬੁੜੀ ਵੀ ਉਹ ਪਤਾ ਕੀ ਕਹਿੰਦੀ ਹੈ ਉਹ ਕਹਿੰਦੇ ਮੈਂ ਤਾਂ ਪ੍ਰੀਤ ਨਾਲ ਕਰੂੰਗੀ ਮੁੰਡੇ ਦਾ ਉਧਰੋਂ ਤੂੰ ਖਿੱਚ ਕੇ ਰੱਖ ਤੇ ਇਧਰੋਂ ਮੈਂ ਖਿੱਚ ਕੇ ਰੱਖਦਾ ਦੇਖ ਲੈ ਇਧਰ ਲੈ ਹੁਣ ਤੈਨੂੰ ਫਿਕਰ ਹੈ ਉਧਰ ਤਾਂ ਤੁਸੀਂ ਚਿੰਤਾ ਨਾ ਕਰਿਓ ਮੈਂ ਕਿਹਾ ਕੱਲ ਨੂੰ ਅਸੀਂ ਸਵੇਰੇ ਸਦੇਹੀ ਆ ਜਾਾਂਗੇ ਫਿਕਰ ਨਾ ਕਰ ਬਸ ਠੀਕ ਠਾਕ ਹਾਂ ਨਹੀਂ ਬਿੰਦਾ ਨਾ ਬਸ ਚਾਹ ਪਾ ਫਿਰ ਸਗਨ ਤੋਂ ਬਾਅਦ ਹੀ ਪੀਵਾਂਗੇ ਉਹ ਕੋਈ ਗੱਲ ਨਹੀਂ ਹਾਂ ਚੰਗਾ ਬਾਈ ਆਪਣੀ ਉਹੀ ਗੱਲ ਹੀ ਰੱਖੀ ਜੇ ਆਪਾਂ ਕੁੜਮ ਕੁੜਮ ਹੋ ਗਏ ਕਰਾਂਗੇ ਤਾਂ ਆਪਾਂ ਯਾਰ ਬਈ ਸਹੀ ਗੱਲ ਹੈ ਠੀਕ ਹੈ ਠੀਕ ਹੈ ਓਕੇ ਠੀਕ ਹੈ ਚੰਗਾ ਚੰਗਾ ਬਾਈ ਕੁਲਦੀਪ ਕੁਰੇ ਹਾਂਜੀ ਮੈਂ ਜਾਇਆ ਜੰਗ ਸਿੰਘ ਕੋਲੇ ਫਿਰ ਮੈਂ ਕੀ ਕਰਾਂ ਉਹ ਤੂੰ ਕਰੇ ਨਾ ਤੇਰੀ ਧੀ ਦਾ ਸਗਨ ਹੈ ਤੂੰ ਕਰ ਕਰੇ ਕਿਉਂ ਨਾ ਰਲ ਮਿਲ ਕੇ ਕੰਮ ਕਰ ਮੈਂ ਤਾਂ ਨਾ ਤਾਂ ਉਹਨੂੰ ਧੀ ਮੰਨਿਆ ਤੇ ਨਾ ਹੀ ਮੰਨਾ ਤੂੰ ਨਹੀਂ ਧੀ ਮੰਨਦੀ ਉਹ ਤਾਂ ਤੈਨੂੰ ਮਾਂ ਮੰਨਦੀ ਹੈ ਮੈਂ ਪਹਿਲਾਂ ਵੀ ਕਿਹਾ ਸੀ ਤੇ ਮੈਂ ਅੱਜ ਵੀ ਕਹਿੰਦੀ ਹਾਂ ਵੀ ਮੈਂ ਉਹਦੀ ਮਾਂ ਕਦੇ ਵੀ ਨਹੀਂ ਬਣ ਸਕਦੀ ਤੇ ਨਾ ਮੈਂ ਬਣਾ ਉਹ ਕਮਲ ਕਿਉਂ ਮਾਰਦੀ ਹੈ ਕਮਲ ਕਿਉਂ ਮਾਰਦੀ ਹੈ ਉਧਰਲੇ ਪਾਸੇ ਭਰਾ ਦੀ ਜਗ੍ਹਾ ਜਿਹੜੀ ਉਹ ਵੀ ਤਾਂ ਉਸੇ ਦੀ ਹੈ ਉਹ ਵੀ ਤਾਂ ਤੇਰੇ ਕੋਲ ਹੀ ਹੈ ਮੇਰੀ ਗੱਲ ਸੁਣ ਲੈ ਰਹੀ ਗੱਲ ਜਗ੍ਹਾ ਦੀ ਉਹਨੂੰ ਕੋਈ ਪਤਾ ਅਨਪੜ੍ਹ ਤਾਂ ਹੈਗੇ ਆ ਜਦੋਂ ਮਰਜ਼ੀ ਮੈਂ ਕਚਹਿਰੀਆਂ ਚ ਲੈ ਜਾ ਆਪਦੇ ਨਾਂ ਕਰਾ ਲੂੰਗੀ ਮਿੰਟ ਲਾਉਂਗੀ ਤੈਨੂੰ ਕਹਿਣ ਦੀ ਲੋੜ ਹੀ ਨਹੀਂ ਗੁਲਾਬੋ ਤਾਂ ਮੈਨੂੰ ਕਹਿੰਦੀ ਆ ਵੀ ਬਤਾਇਆ ਤੂੰ ਆਪਦੇ ਨਾਂ ਕਰਾ ਲੈ ਤੇ ਫਿਰ ਕੀ ਭਰਦਾ ਉਹ ਨਹੀਂ ਹਾਂ ਪਰ ਉਹ ਪਹਿਲਾਂ ਉਹਦਾ ਸਗਨ ਕਰ ਰਿਸ਼ਤਾ ਕਰ ਸਾਰੀ ਗੱਲਬਾਤ ਕਰ ਸਭ ਕੁਝ ਸਗਨ ਕਰਦੀ ਨਹੀਂ ਉੱਥੇ ਸਗਨ ਹੋਊ ਤਾਂ ਮੇਰੀ ਧੀ ਦਾ ਹੋ
ਬੜੀ ਕਲੈਣੀ ਹੈ। ਹਾਂ ਤੂੰ ਨਹੀਂ ਮੈਂ ਕਲੈਣੀ ਹੈ ਹਨਾ, ਤੁਸੀਂ ਸਾਰਾ ਟੱਬਰ ਕਲੈਣੇ ਨਹੀਂ ਜਿਹੜੇ ਇੱਕ ਪਾਸੇ ਹੋਏ ਬੈਠੇ ਹੋ। ਉਹ ਤੂੰ ਕੰਮ ਕਰਾ ਦੇ ਨਾਲ ਰਲ ਮਿਲ ਕੇ, ਤੂੰ ਪ੍ਰੀਤੋ ਨੂੰ ਵੀ ਤੋਰਤਾ, ਆਪ ਵੀ ਨਹੀਂ ਕਿਸੇ ਕੰਮ ਕਰਦੀ। ਮੈਂ ਤੋਰਾ ਨਾ, ਮੇਰੀ ਧੀ ਪਤਾ ਕਿੰਨਾ ਔਖੀ ਹੁੰਦੀ ਸੀ ਦੇਖ ਦੇਖ ਕੇ ਇਹਨੂੰ, ਜਦੋਂ ਇਹਦਾ ਸ਼ਗਨ ਪੈਣਾ ਸੀ ਕਿੱਥੇ ਉਹਦਾ ਪੈਣਾ ਸੀ। ਹੈ ਇਹ ਛੱਡ ਦੇ ਤੂੰ ਗੱਲਾਂ, ਤੇ ਹੁਣ ਰਿਸ਼ਤਾ ਦਾ ਹੋਊਗਾ ਤਾਂ ਗੁਲਾਬੋ ਦੀ ਹੋਊਗਾ, ਤੂੰ ਇਹ ਰਹਿਣ ਦੇ ਗੱਲਾਂ। ਮੈਥੋਂ ਉਮੀਦ ਨਾ ਕੋਈ ਤੱਕ, ਹਾਂ ਹੋਊਗਾ ਤੁਰਿਆ ਫਿਰ ਉਹ ਕਿੱਥੇ ਤੁਰਦੇ ਹੋ। ਹਾਂ ਮੈਂ ਨਹੀਂ ਇਹ ਹੋਣ ਦਿੰਦੀ ਕਦੇ ਵੀ। ਵੱਡੇ ਸਿਆਣੇ ਐਂ ਕਰ ਲਾ, ਤੂੰ ਐਂ ਕਰ ਲਾ, ਮੈਂ ਕਰੂੰਗੀ ਆਪਦੀਆਂ ਮਰਜ਼ੀਆਂ। ਹਾਂ ਤੈਨੂੰ ਐਂ ਵੀ ਮਗਰ ਲਾ ਲਾਂਗੇ, ਮਗਰ ਨਹੀਂ ਲੱਗਦੀ। ਮੇਰੇ ਵਿਆਹ ਪਿੱਛੇ ਕਲੇਸ਼ ਪਾ ਰੱਖਿਆ ਘਰ 'ਚ, ਮੈਨੂੰ ਤਾਂ ਚਿੰਤਾ ਲੱਗੀ ਪਈ ਆ, ਪਤਾ ਨਹੀਂ ਕੀ ਕੁਛ ਹੋਊਗਾ ਅਜੇ ਤਾਂ। ਚੁੱਪ ਕਰ ਜਾ ਬਾਲੀ, ਪਕਾਈ ਨਾ ਮਾਰ, ਉਹ ਕੱਲ ਨੂੰ ਸ਼ਗਨ ਪਾਉਣ ਜਾਣਾ ਆਪਾਂ। ਸ਼ਗਨ ਪਾਉਣ ਤਾਂ ਜਾਣਾ, ਪਰ ਮੈਂ ਸ਼ਗਨ ਛੋਟੀ ਕੁੜੀ ਨੂੰ ਪਾ ਕੇ ਆਉਂਗੀ। ਮੁੰਡੇ ਦਾ ਕੀ ਹੈਗਾ, ਮੁੰਡਾ ਤਾਂ ਸੌ ਕੁਛ ਆਖੂਗਾ, ਉਹ ਇੰਨੀ ਸੋਹਣੀ ਕੁੜੀ ਆ, ਪੜ੍ਹੀ ਲਿਖੀ ਹੈਗੀ, ਉਹ ਤੋਂ ਕੀ ਕਰਾਉਣਾ ਗਾ, ਅਨਪੜ੍ਹ ਗਵਾਰ ਤੋਂ। ਨਾਲੇ ਉਹਦੀ ਮਾਂ ਨੇ ਸਹੀ ਕਿਹਾ ਗਾ, ਕੁੜੀ ਦਾ ਜ਼ਰੂਰ ਦਿਮਾਗ ਮੋਟਾ ਹੋਊਗਾ। ਉਹ ਜੇ ਮੁੰਡੇ ਨੂੰ ਕੁੜੀ ਪਸੰਦ ਹੈ ਤਾਂ ਤੈਨੂੰ ਕੀ ਤਕਲੀਫ ਹੈ, ਮੁੰਡਾ ਤਾਂ ਸੌ ਕੁਛ ਕਹੂਗਾ, ਆਪਾਂ ਦੇਖਣਾ। ਉਹ ਤਾਂ ਹੀ ਤਾਂ ਕਹਿੰਦੇ ਆ ਲੋਕ, ਸਵੇਰੇ ਸਵੇਰੇ ਕਿਉਂ ਲੱਗ ਜਾਂਦੀ ਤੂੰ, ਜੋ ਤੈਨੂੰ ਇੱਕ ਵਾਰੀ ਕਹਿਤਾ। ਹੁਣ ਅੰਕਲ ਆਏ ਤਾਂ ਹੈਗੇ ਸੀ ਭਜਨ ਸਿੰਘ, ਕਹਿੰਦੇ ਸ਼ਗਨ ਪਾ ਜਾਓ, ਜਦੋਂ ਉਹਨਾਂ ਨੂੰ ਇਤਰਾਜ਼ ਨਹੀਂ ਹੈਗਾ ਤੁਹਾਨੂੰ ਕਾਹਦਾ ਇਤਰਾਜ਼ ਹੈ। ਬੇ ਸਾਰੀ ਉਮਰ ਆਪਣੇ ਘਰੇ ਰਹਿਣਾ ਭਾਈ ਉਹਨੇ, ਮੈਂ ਮੋਟੇ ਦਿਮਾਗ ਵਾਲੀ ਕੁੜੀ ਨਹੀਂ ਮੈਂ ਲੈਂਦੀ, ਮੈਂ ਤਾਂ ਸ਼ਗਨ ਛੋਟੀ ਨੂੰ ਪਾ ਕੇ ਆਉਂਗੀ। ਉਹਨਾਂ ਨੇ ਮਾਂ ਦਿਲ ਮਿਲਿਆਂ ਦੇ ਮੇਲੇ ਹੁੰਦੇ ਨੇ, ਚੰਗਾ ਜਦੋਂ ਮੇਰਾ ਦਿਲ ਮਿਲਿਆ ਆ ਡੈਡੀ ਤਿਆਰ ਨੇ ਤਾਂ ਤੁਹਾਨੂੰ ਕਾਹਦੀ ਦਿੱਕਤ ਹੋ ਜੇ। ਮੈਂ ਹੁਣ ਚੰਗੀ ਰਹੀ ਇੰਨੀ ਸੁਣ ਕੇ, ਕੁਛ ਮਰਜ਼ੀ ਕਹੀ ਜਾਵੇ, ਪਰ ਮੈਂ ਤਾਂ ਇਹ ਰਿਸ਼ਤਾ ਲੈ ਕੇ ਫਿੱਟ ਨਹੀਂ ਹੈਗਾ, ਮੇਰਾ ਤਾਂ ਰਿਸ਼ਤਾ ਮੈਂ ਨਹੀਂ ਕੁਛ ਹੈਗੀ। ਮੇਰੀ ਗੱਲ ਸੁਣ ਲੈ, ਮੈਥੋਂ ਵੱਧ ਕੇ ਨਾ ਉਹਨੂੰ ਕੋਈ ਨਹੀਂ ਪਿਆਰ ਕਰਦਾ, ਮੈਂ ਦੇਖ ਲਿਆ, ਨਾਲੇ ਆਪਾਂ ਸ਼ਗਨ ਪਾਉਣ ਜਾਵਾਂਗੇ ਤਾਂ ਜਾਵਾਂਗੇ, ਮੈਂ ਪਹਿਲਾਂ ਦੱਸਦਾ ਹੁਣ, ਆਪਦਾ ਤਿਆਰ ਰਹੋ। ਆਹੋ ਤੂੰ ਕਾਹਨੂੰ ਕਿਸੇ ਗੱਲ ਤੇ ਆਉਣਾਗਾ, ਤੈਨੂੰ ਤਾਂ ਉਹੀ ਕੁੜੀ ਪਸੰਦ ਹੈ, ਮੇਰਾ ਤਾਂ ਦਿਲ ਨਹੀਂ ਖੁੱਲਦਾ ਹੈਗਾ ਕੁੜੀ ਦਾ ਰਿਸ਼ਤਾ ਲੈ ਕੇ। ਪਰ ਤੈਨੂੰ ਕੀ ਤਕਲੀਫ ਹੈ ਇਹ? ਉਹ ਕੁੜੀ ਮੋਟੇ ਦਿਮਾਗ ਦੀ, ਉਹਦੀ ਮਾਂ ਕਹਿੰਦੀ ਹੈ, ਤਕਲੀਫ ਤਾਂ ਮੈਨੂੰ ਆਹੀ ਆ। ਉਹ ਨਹੀਂ ਮੋਟੇ ਦਿਮਾਗ ਦੀ, ਉਹ ਐਵੇਂ ਕਹਿੰਦੇ ਨੇ ਲੋਕ, ਅਨਪੜ੍ਹ ਗਵਾਰ ਆ ਉਹ, ਨਾਲੇ ਤੈਨੂੰ ਕੀ ਪਤਾ ਹੈਗਾ। ਮਹਾਰਾਣੀ ਬੜੀ ਖੁਸ਼ ਲੱਗਦੀ ਆ, ਹੋਵੇ ਵੀ ਕਿਉਂ ਨਾ, ਔਕਾਤ ਤੋਂ ਵੱਧ ਹੋ ਗਿਆ ਨਾ। ਮਾੜੇ ਕਰਮ ਵਾਲੀ ਤਾਂ ਤੂੰ ਹੈਗੀ ਆ, ਕਿਤੇ ਤੇਰੇ ਕਰਕੇ ਵਰਿੰਦਰ ਨੂੰ ਨਾ ਕੁਛ ਹੋ ਜੇ, ਕਿਤੇ ਵਿਆਹ ਤੋਂ ਪਹਿਲਾਂ ਹੀ ਵਿਧਵਾ ਹੋ ਜੇ। ਬੀਬੀ ਐ ਨਾ ਕਹੋ, ਮੈਨੂੰ ਡਰ ਲੱਗਦਾ। ਪੁੱਤ ਮੈਂ ਤੇਰੀ ਮਾਂ ਐ, ਤੈਨੂੰ ਪਾਲ ਪੋਛ ਕੇ ਐਡਾ ਕੀਤਾ, ਮੈਂ ਕੋਈ ਗਲਤ ਕੀਤਾ? ਮੈਂ ਪੁੱਤ ਐਂ ਕਹਿੰਦੀ ਸੀਗੀ, ਤੇਰੇ ਮਾੜੇ ਕਰਮਾਂ ਕਰਕੇ ਕਿਤੇ ਵਰਿੰਦਰ ਨੂੰ ਨਾ ਕੁਛ ਹੋ ਜੇ, ਤੇ ਤੂੰ ਉਹਨੂੰ ਵਿਆਹ ਨੂੰ ਜਵਾਬ ਦੇ ਦੇ। ਹਾਂ ਬੀਬੀ ਗੱਲ ਤਾਂ ਤੁਹਾਡੀ ਸਹੀ ਆ, ਆ ਮੇਰੇ ਮਾੜੇ ਕਰਮਾਂ ਕਰਕੇ ਹਰ ਵਾਰੀ ਆਪਣੇ ਘਰ 'ਚ ਕੁਛ ਨਾ ਕੁਛ ਗਲਤ ਹੋ ਜਾਂਦਾ। ਮੈਂ ਨਹੀਂ ਚਾਹੁੰਦੀ ਬੀਬੀ ਵੀ ਵਰਿੰਦਰ ਦੀ ਜਾਨ ਨੂੰ ਕੋਈ ਵੀ ਖਤਰਾ ਹੋਵੇ। ਹਾਂ ਪੁੱਤ ਤਾਂ ਹੀ ਤਾਂ ਮੈਂ ਕਹਿੰਦੀ ਹਾਂ ਧੀਏ ਵੀ ਤੂੰ ਵਿਆਹ ਨੂੰ ਜਵਾਬ ਦੇ ਦੇ, ਕਿਤੇ ਵਿਚਾਰਾ ਇਕੱਲਾ ਕਹਿਰਾ ਮੁੰਡਾ ਹੈ, ਜੇ ਉਹਨੂੰ ਕੁਛ ਹੋ ਗਿਆ ਤਾਂ ਕੀ ਕਰਨਗੇ ਮਾਪੇ? ਨਾ ਨਾ ਬੀਬੀ ਮੈਂ ਇਹੋ ਜਿਹਾ ਕੁਛ ਵੀ ਨਹੀਂ ਹੋਣ ਦਿੰਦੀ, ਮੈਂ ਵਿਆਹ ਨੂੰ ਨਾ ਕਰ ਦੂੰਗੀ। ਹਾਂ ਪੁੱਤ ਵਿਆਹ ਨੂੰ ਨਾ ਕਰਦੇ, ਜਾ ਪੁੱਤ ਜਾ ਕੇ ਕੰਮ ਕਰ ਲੈ। ਲਾ ਤੀ ਹੁਣ ਤਾਂ ਤੀਲ, ਭਾਂਬੜ ਉੱਠੀ ਜਾਊਗਾ। ਕਿਉਂ ਮਾਂ, ਜੇ ਤੇਰਾ ਉਹ ਮੋਹ ਪੈਰ ਕਰਦੀ ਆ, ਕਿਉਂ ਉਹਦਾ ਭੋਲੇਪਣ ਦਾ ਫਾਇਦਾ ਉਠਾਉਣੀ ਆ ਤੂੰ? ਬੇ ਤੈਨੂੰ ਉਹਦਾ ਮੋਹ ਤਾਂ ਦਿਸ ਗਿਆ, ਮਾਂ ਦਾ ਮੋਹ ਨਹੀਂ ਦਿਸਦਾ? ਸੌ ਪਾਪੜ ਵੇਲਦੀਆਂ ਤੁਹਾਡੇ ਪਿੱਛੇ, ਫਿਰ ਉਹ ਕਿਹੜਾ ਬਗਾਨੀ ਆ ਮਾਂ, ਆਪਦੀ ਹੈਗੀ। ਬੇ ਗੱਲ ਸੁਣ, ਬੇ ਆਪਦੀ ਉਹਦੀ ਕੋਈ ਨਹੀਂ ਹੈਗੀ, ਜੇ ਇਹਦਾ ਰਿਸ਼ਤਾ ਉੱਥੇ ਹੋ ਗਿਆ ਆਪਣਾ ਘਰ ਰੱਖ ਲੈਣਗੇ ਉਹ, ਜਿਹੜਾ ਇਹਦਾ ਨਾਂ ਹੈ। ਆਪਾਂ ਕਰਾਂਗੇ ਕਦੇ ਕਿਸੇ ਗਰੀਬ ਦੇ ਦਾ, ਜਿਹੜਾ ਆਪਣੀ ਜੁੱਤੀ ਥੱਲੇ ਰਹੂ, ਜੇ ਤਕੜੇ ਦੇ ਕਰਤਾ ਨਾਲੇ ਤਾਂ ਆਪਾਂ ਤੋਂ ਜ਼ਮੀਨ ਖੁੰਝ ਜੂਗੀ ਅਤੇ ਨਾਲੇ ਘਰ ਤਾਂ ਖੁੰਝੂਗੀ। ਮਾਂ ਰਹਿਣ ਦੇ, ਤੂੰ ਵੀ ਨਾ ਮੈਨੂੰ ਬੁਲਵਾਇਆ ਕਰ ਬਾਲਾ, ਤੇਰੀ ਸੋਚ ਹੀ ਪਹਿਲੇ ਦਿਨੋਂ ਇਹੋ ਜਿਹੀ ਆ, ਤੂੰ ਕਦੇ ਸਮਝ ਆ ਦਿੱਤੀ ਇਹ? ਬੇ ਆਪਣੀ ਕੁੜੀ ਐਸ਼ ਕਰੂਗੀ ਐਸ਼, ਤੇ ਇਹ ਕਿਹੜਾ ਬਗਾਨੀ ਹੈਗੀ, ਇਹ ਵੀ ਤਾਂ ਆਪਦੀ ਹੈਗੀ। ਕਿਸੇ ਦੀ ਜੰਮੀ ਕਿਸੇ ਦੀ ਜਾਈ ਮਸਾਂ ਪਾਲੀ ਆ ਨਾ ਮੈਂ? ਪਾਲੀ ਆ ਬੰਨੇ ਤੇਰੇ ਮੂਹਰੇ ਹੱਥ,
ठीक है ना, कदे समझ लैनु भी आपदा। ओ नहीं दिसदा तैनू जिहड़ा दा गुम होत कीता मैं। हां सारा टब्बर एक पासे होया पियागा, मैनू कल्ली नू तपा रख्या इन्हां ने। की समझ रख्या तुसी? कोई नहीं, मैं तां कल्ली बथेरी छेरांगी। हां जी हां जी। अच्छा भई यार, चलो ठीक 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 है भाई, मैं करदा कोई ना कोई हल। ओके भाई, फिर आ तो पंगा ही हो गया। आ हुण आ सारी गुलाबों नूं भड़काई जांदे ने, मैनूं हुण ये टेंशन है कितने गुलाबों ना बदल जे। फिर कोई ना कोई तो हल करना पऊगा। मैनूं ऐवें जे एक बार गुलाबों नाल गल कर लैणा तो सारा कुछ सैट हो जाए, पर गुलाबों नाल गल करां किवें? ना मैं उहदे घरे जा सकदा। ओह हाँ सच, जग्गे भाई नूं लाउणा फोन, वह कदों काम आऊगा? नाले वो पिंड का बंदा, कोई ना कोई हिला तो कर ही देगा वो। हैलो काम भी होया। हूँ मेरी गुलाबोती भांडे मांजदी है? हाँ जी दाया जी, बस मांज ले। अच्छा, मैं तो तेनू ऐ कहिंदा सी पुत्ता। हाँ जी दसो। मैनू माफ करती है। क्यों? हाँ तेरी ताई ने तेरे नाल बहुत बधीकियां करियां ने, मैं कुछ नहीं कह सकिया। ताया जी तुसी माफी कानू मंगदे हो? बल्कि मेरे कोले तां शब्द भी नहीं हैगे थोड़ा धन्नवाद करन वास्ते। बीबी ने ते ताए ने तां तुसी मेरा इन्ना प्यार कीता ना कि मैं दस भी नहीं सकदी। नाले बेबे बापू दे जाण तों बाद इक तुसी हो तां हैगे हो जिहड़े मेरा सहारा बणे हो। सही गल है पुत्ता, पर एक गल तैनूं मैं दसदा, कुक्कड़ ने मैनूं सारी गलबात दसती भी तेरी ताई ने तैनूं की कुछ कहा भी रिश्ते नूं तूं ना कर दे, ना मेरी धी ये काम नहीं करना, असी सारा काम है सोच समझ के करा। ताया जी मेरी गल तो सुन लो। हाँ? बीबी ने कुछ भी गलत नहीं कहा मैनू, तुहानू पता तो हैगा मेरे कर्म किन्ने माड़े ने। मेरे जन्म तो बाद मेरी बेबे भी मैनू छड़ के वग गई ते बापू भी, नाले ये सारिया गलतियां ने मेरे जन्म करके हो रही ने। ओ नहीं पुत, नहीं मेरी धी ये गलबात नहीं हैगी, तू मेरा सियाणा पुत है, ये गल नहीं करनी, दिल ते नहीं लाउणी। ठीक है ताया जी। हाँ घबरा ना। नहीं मेरा पुत जग्गा आ गया। मत्था टेकना ताई। जौंदा रह पुत, बह जा, तू तो सानू भुल ही गया, जो नौकरी लग्यागा ताया ताई दी याद ही नहीं आई कदे। बस ताई दफ्तर च काम ही बहुत हुंदे आ। अच्छा पुत, कम्मा कारा च बिजी रहना, वैसे थोड़ियां गल्लां बहुत करना उत्थे दफ्तर च। अच्छा आ जग्गा आया, बाहर आया जी। ओ केड़ा आया? ले जग्गा मेरा पत्ता। ओ बल्ले ओ शेरा, मत्था टेकदा ताया। ओ मैं नहीं तेनू बुलाउंदा, ओ कंजरा जदों दा तू नौकरी लग गया ते ताए ताई दा घर ही भुल गया, तेनू ऐसी भी पार्टी देनी पऊ है। किथे ताया? हाँ। पहला मैनू ताई लांबे दे जांदी है, पार्टी करन दा मारा लुकदा फिरदा। लै ताया हुण दस दे तुसी कुछ खाणा कि पीना? खाण नू तां छड, अज फिर पी लैने, मंगा लै फिर। वे बस कर पुत, ये तो बहाने भरदे रहिंदा पीण दा मारा। तेरा पुछना जरूरी आगा, नाले बिच आके बह गए, जाके कम कर, बिच बह जूगी आके। ताया मैं तेरे को एक काम आया सी। दस की काम आया सी भाई? अपने नाल दे पिंड चरख्यां दे मुकाबले हो रहे हैं। अच्छा, जिथे बड़े बड़े अफसर आउणगे, जिहड़ी कुड़ी चरखा तेज कत्तू उहनूं बड़े बड़े नाम मिलणगे। अच्छा, मैं सोचदा सी
गुलाबो नू भी मैं नाल ले जा। गल तां तेरी ठीक है पुत्त, साडे नहीं कोई इतराज नहीं, जे नाम मिलूगा तो लै जा अपनी गुलाबो, वधिया चरखा करदी है। हाँ ठीक है ताया जी। नहीं इहनूं कित्थे चरखा कत्तना आउंदा, चरखा कत्तना तां प्रीतों नूं आउंदा, ओह है नहीं नानके बागी हैगी, इल तों कोको आउंदे नहीं, आखे भेज दो इहनूं चरखा कत्तन। तू चुप कर जा गुलाबो, उरे आ गल सुन पुत्त। जगे वीरे नाल जा तेरे ना, उत्थे कोई ना नाल दे पिंड कहिंदे कुड़ियां दा कोई मुकाबला है चरखा कत्तण दा। अच्छा हाँ ते तू चरखा कत्त के विखा दी। पर ताया जी मैं कल्ली किवें जाऊंगी, प्रीतो बहन तां है नहीं। गुलाबो तू उत्थे कल्ली नहीं, उत्थे कुड़ियां कुड़ियां, नाले मैं तैनूं लै के जाऊं, नाले तैनूं मैं छड के जाऊं। ठीक है वीरे, चल मैं कपड़े बदल लां वीरे, फिर चलदे आं। ना कपड़िआं नूं की आ, पहली गल तां मैं तैनूं भेज देनी सी, जे भेज दिया तां इन्ना कपड़े जा, तेरे कपड़े थोड़ी देखने आ। चलो चलिए वीरे। हाँ चलो वीरे, वधिया चंगा पुत्त, वधिया जित के आई मेरी ती। हाँ देख पता लवा दी ना, मेरी गल सुन, तू भेजती उन्हें बगैने मुंडे नाल, तेनू भोरा शर्म नहीं आई तेनू? बगैना मुंडा? हाँ वो अपने भरावां दा मुंडा, वो सरीके चो हैगा अपने, असि हुण भुल्लिया मैं गद्दे नूं मैं नहीं जांदा। सरीक ही है ना? हाँ। आपदा तो है नी? वो आपदा ही है, मैनू पता है। मन शर्म, तू तो लाते जमा शर्म। हाँ वो तू बाला ना बोल ऐवें जिवें मैनू सब पता है। जा नाले मुंडे बारे नाले कुड़ी बारे भी, मेरी कुड़ी कहे जी है नाले मुंडा कहे जाए। ਵੀਰੇ ਆਪਾਂ ਅੱਗੇ ਕਿੱਡੀ ਕੁ ਦੂਰ ਜਾਵਾਂਗੇ, ਬੱਸ ਤੇ ਜਾਵਾਂਗੇ ਕਿ ਮੋਟਰਸਾਈਕਲ ਤੇ ਜਾਵਾਂਗੇ? ਬਸ ਆ ਖੜਾ ਇੱਥੇ ਵਰਿੰਦਰ। ਵੀਰੇ ਆ ਕੀ ਵਰਿੰਦਰ ਆਪਣੇ ਪਿੰਡ 'ਚ ਕੀ ਕਰਦਾ? ਤੁਸੀਂ ਤਾਂ ਕਹਿੰਦੇ ਸੀ ਮੈਂ ਚਰਖਾ ਕੱਤਣ ਜਾਣੀ ਆ। ਮੈਂ ਨਾ ਤਾਇਆ ਤਾਈ ਨੂੰ ਝੂਠ ਬੋਲ ਕੇ ਆਇਆ। ਕਿਉਂ ਵੀਰੇ? ਮੈਂ ਨਾ ਵਰਿੰਦਰ ਨਾਲ ਕੰਮ ਕਰਦਾ ਉੱਥੇ, ਮੈਂ ਤੇ ਵਰਿੰਦਰ ਪੱਕੇ ਆੜੀ ਆ। ਅੱਛਾ ਹਾਂ, ਜਿੱਥੇ ਵਰਿੰਦਰ ਕੰਮ ਕਰਦਾ ਉੱਥੇ ਮੈਂ ਕੰਮ ਕਰਦਾ, ਉਹ ਤਾਂ ਵਰਿੰਦਰ ਨੇ ਤੇਰੇ ਨਾਲ ਕੋਈ ਗੱਲ ਕਰਨੀ ਸੀ, ਮੈਂ ਤਾਇਆ ਤਾਈ ਨੂੰ ਤਾਂ ਹੀ ਝੂਠ ਬੋਲਤਾ। ਵੀਰੇ ਆਹ ਗੱਲ ਤਾਂ ਠੀਕ ਹੈ ਤੁਹਾਡੀ, ਪਰ ਮੈਂ ਘਰੇ ਜਾ ਕੇ ਕੀ ਜਵਾਬ ਦੇਊਂ? ਕੋਈ ਨਾ ਭੈਣੇ, ਮੈਂ ਘਰੇ ਆਪੇ ਸੰਭਾਲ ਲੂੰਗਾ, ਤੂੰ ਜਾ ਵਰਿੰਦਰ ਨਾਲ ਗੱਲ ਕਰਕੇ ਆ, ਮੈਂ ਇੱਥੇ ਹੀ ਖੜਾ। ਠੀਕ ਹੈ ਵੀਰੇ ਮੈਂ ਆਈ। ਠੀਕ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ ਹੁੰਦਾ ਹੈ। ਨਾ ਮੇਰੀ ਬੀਬੀ ਤਾਂ ਸਤਿ ਸ਼੍ਰੀ ਅਕਾਲ ਹੀ ਕਹਿੰਦੀ ਹੁੰਦੀ ਹੈ। ਉਹ ਚਲੋ ਪਿੰਡਾਂ 'ਚ ਸਤਿ ਸ਼੍ਰੀ ਅਕਾਲ ਕਹਿ ਦਿੰਦੇ ਆ, ਵੈਸੇ ਕਿਤਾਬਾਂ 'ਚ ਸਤਿ ਸ਼੍ਰੀ ਅਕਾਲ ਹੀ ਹੁੰਦਾ ਹੈ। ਚਲ ਠੀਕ ਹੈ, ਤੁਸੀਂ ਛੇਤੀ ਦੱਸੋ ਕੀ ਦੱਸਣਾ, ਨਾਲੇ ਮੈਂ ਤਾਂ ਘਰੇ ਝੂਠ ਬੋਲ ਕੇ ਆਈ ਹਾਂ, ਐਵੇਂ ਥੋੜ੍ਹੀ ਹੁੰਦਾ ਜਾਣ ਕੇ ਬਹਾਨਾ ਲਾ ਕੇ ਮੈਨੂੰ ਬੁਲਾ ਲਿਆ, ਸਿੱਧਾ ਵੀ ਤਾਂ ਕਹਿ ਸਕਦੇ ਸੀ। ਉਹ ਮੈਂ ਜੱਗੇ ਨੂੰ ਤਾਂ ਹੀ ਫੋਨ ਕੀਤਾ ਸੀ, ਉਹ ਮੇਰੇ ਨਾਲ ਕੰਮ ਕਰਦਾ ਸੀਗਾ ਨਾ, ਤਾਂ ਮੈਂ ਸੁਨੇਹਾ ਉਹਨੂੰ ਮੈਂ ਹੀ ਲਾਇਆ ਸੀਗਾ, ਮੈਂ ਕਿਸੇ ਨਾ ਬਹਾਨੇ ਹੈ ਨਾ ਗੁਲਾਬ ਨੂੰ ਮੇਰੇ ਨਾਲ ਗੱਲ ਕਰਵਾ ਦੇ ਇੱਕ ਵਾਰੀ। ਚਲੋ ਠੀਕ ਹੈ, ਤੁਸੀਂ ਛੇਤੀ ਗੱਲ ਦੱਸੋ, ਨਾਲੇ ਆਪਣੇ ਹੀ ਪਿੰਡ 'ਚ ਖੜੀ ਹਾਂ ਮੈਂ, ਜੇ ਕਿਸੇ ਨੇ ਦੇਖ ਲਿਆ ਤਾਂ ਔਖਾ ਹੋ ਜੂਗਾ। ਗੁਲਾਬੋ ਗੱਲ ਪਤਾ ਕੀ ਹੈ, ਮੈਨੂੰ ਨਾ ਕੁੱਕੜ ਨੇ ਸਾਰੀ ਗੱਲ ਦੱਸਤੀ ਵੀ ਬੇਬੇ ਤੁਹਾਨੂੰ ਕੀ ਪੱਟੀਆਂ ਪੜਾਈ ਜਾਂਦੀ ਹੈ। ਬਾਈ ਨੇ ਤੁਹਾਨੂੰ ਫੋਨ ਵੀ ਕਰਤਾ? ਹਾਂ ਮੇਰੀ ਹੁਣੇ ਗੱਲ ਹੋ ਕੇ ਹਟੀ ਸੀ ਬਾਈ ਨਾਲ। ਇਹਦੇ ਵਿੱਚ ਪੱਟੀਆਂ ਪੜਾਉਣ ਵਾਲੀ ਕਿਹੜੀ ਗੱਲ ਹੈ, ਨਾਲੇ ਬੀਬੀ ਨੇ ਮੇਰਾ ਕਦੇ ਵੀ ਬੁਰਾ ਨਹੀਂ ਚਾਹਿਆ, ਉਹਨੇ ਤਾਂ ਸਹੀ ਕਿਹਾ। ਵਰਿੰਦਰ ਤੁਸੀਂ ਦਿਮਾਗ ਨਾਲ ਕਿਉਂ ਨਹੀਂ ਸੋਚਦੇ, ਮੈਨੂੰ ਕਰਮਾ ਮਾਰੀ ਕਹਿੰਦੇ ਨੇ ਸਾਰੇ ਜਣੇ, ਅੱਧਾ ਪਿੰਡ ਕਹਿਣ ਲੱਗ ਗਿਆ ਹੁਣ ਤਾਂ, ਜੇ ਮੇਰੀ ਵਜ੍ਹਾ ਕਾਰਨ ਤੁਹਾਨੂੰ ਕੋਈ ਨੁਕਸਾਨ ਹੋ ਗਿਆ ਫਿਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਉਹ ਐਵੇਂ ਦਾ ਕੁਛ ਨਹੀਂ ਹੁੰਦਾ, ਤੁਹਾਡਾ ਜਿਹੜਾ ਤੁਹਾਡੀ ਅਸਲੀ ਮੰਮੀ ਨੇ ਨਾਂ ਰੱਖਿਆ ਸੀ ਕਰਮ ਵਾਲੀ, ਉਹ ਕੁਛ ਸੋਚ ਕੇ ਰੱਖਿਆ ਸੀ, ਨਾਲੇ ਆ ਕਰਮ ਕੁਰਮ ਨਾ ਇਹ ਕੁਛ ਨਹੀਂ ਹੁੰਦਾ, ਇਹ ਬੰਦੇ ਦੇ ਵਹਿਮ ਹੁੰਦੇ ਨੇ, ਬੰਦੇ ਨੂੰ ਪਿਆਰ ਕਰਨ ਵਾਲਾ ਹੋਣਾ ਚਾਹੀਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਮੇਰੇ ਬੇਬੇ ਬਾਪੂ ਦੇ ਜਾਣ ਤੋਂ ਬਾਅਦ ਮੈਨੂੰ ਕੋਈ ਪਿਆਰ ਵੀ ਕਰਦਾ ਹੋਊਗਾ, ਜੇ ਕੋਈ ਕਰਦਾ ਵੀ ਹੋਊਗਾ ਤਾਂ ਸ਼ਾਇਦ ਮੈਂ ਉਹਦੀ ਪਰਖ ਨਹੀਂ ਕੀਤੀ ਹੋਣੀ। ਅਤੇ ਨਾਲੇ ਰਹੀ ਗੱਲ ਆ ਕਰਮਾ ਮਾਰੀ ਦੀ, ਮੈਨੂੰ ਤਾਂ ਨਾ ਆਪਦਾ ਕਰਮੀ ਨਾਮ ਸ਼ੁਰੂ ਤੋਂ ਪਸੰਦ ਨਹੀਂ ਸੀਗਾ, ਤਾਂ ਕਰਕੇ ਮੈਂ ਪਿਛਲੇ ਜਨਮ ਵਾਲਾ ਨਾਮ ਰੱਖ ਲਿਆ ਆਪਦਾ। ਪਿਛਲੇ ਜਨਮ ਵਾਲਾ ਨਾਮ? ਹਾਂ ਮੇਰਾ ਪੁਨਰ ਜਨਮ ਹੋਇਆ ਨਾ ਇਸ ਕਰਕੇ। ਸੋਰੀ ਮੈਨੂੰ ਹਾਸੀ ਆ ਗਈ ਸੀਗੀ, ਵੈਸੇ ਪੁਨਰ ਜਨਮ ਕਿਵੇਂ? ਕਸੂਰ ਤੁਹਾਡਾ ਨਹੀਂ ਹੈਗਾ ਵਰਿੰਦਰ, ਮੈਂ ਜਿਹਨੂੰ ਵੀ ਕਹਿੰਦੀ ਹਾਂ ਨਾ ਮੇਰਾ ਦੁਬਾਰੇ ਜਨਮ ਹੋਇਆ, ਸਾਰੇ ਹੱਸਦੇ ਨੇ ਮੇਰੇ 'ਤੇ, ਕੋਈ ਮੇਰਾ ਯਕੀਨ ਹੀ ਨਹੀਂ ਕਰਦਾ ਹੈਗਾ। ਮੈਨੂੰ ਕਿਸੇ ਦੀਆਂ ਸ਼ਕਲਾਂ ਤਾਂ ਯਾਦ ਨਹੀਂ, ਪਰ ਮੈਨੂੰ ਇੰਨਾ ਕੁ ਤਾਂ ਗਰੰਟੀ ਆ ਵੀ ਮੇਰਾ ਜਨਮ ਪੁਨਰ ਹੋਇਆ। ਮੇਰੇ ਪਰਿਵਾਰ 'ਚ ਮੇਰੀ ਬੇਬੇ, ਮੇਰਾ ਬਾਪੂ, ਮੇਰਾ ਭਰਾ ਸਾਰੇ ਸੀ, ਪਰ ਉਹ ਸਾਰੇ ਹੁੰਦੇ ਹੋਏ ਵੀ ਨਾ ਦੇ ਬਰਾਬਰ ਹੀ ਸੀ। ਨਾ ਗੁਲਾਬੋ ਵੈਸੇ ਮੈਨੂੰ ਇਹ ਗੱਲ 'ਤੇ ਯਕੀਨ ਤਾਂ ਹੈ ਨਹੀਂ, ਵੈਸੇ ਤੁਹਾਡਾ ਸੱਚੀ ਪੁਨਰ ਜਨਮ ਹੋਇਆ? ਜੇ ਪੁਨਰ ਜਨਮ ਹੋਇਆ ਵੀ ਆ ਤਾਂ ਮੈਨੂੰ ਦੱਸੋ ਤਾਂ ਸਹੀ ਵੀ ਹੋਇਆ ਕੀ ਸੀ ਪਿਛਲੇ ਜਨਮ 'ਚ? ਹਾਂ ਵਰਿੰਦਰ, ਕਈ ਲੋਕ ਤੇਰੇ ਵਰਗੇ ਵੀ ਹੈਗੇ ਨੇ ਜਿਹੜੇ ਪੁਨਰ ਜਨਮ ਦੇ ਵਿੱਚ ਵਿਸ਼ਵਾਸ ਹੀ ਨਹੀਂ ਰੱਖਦੇ, ਪਰ ਜਿਹੜਾ ਕੁਛ ਮੈਨੂੰ ਦਿਨ ਦਿਹਾੜੇ ਯਾਦ ਆਉਂਦਾ ਉਹਨੂੰ ਮੈਂ ਕੀ ਮੰਨਾਂ। ਨਾਲੇ ਰਹੀ ਗੱਲ ਮੇਰੀ ਜ਼ਿੰਦਗੀ ਦੀ, ਮੈਂ ਆਪਣੇ ਪਿਛਲੇ ਜਨਮ 'ਚ ਜਿਹੜੇ ਵੀ ਦੁੱਖ ਦੇਖਿਆ ਨਾ,
उन्होंने सुनाउण दी हैगी मेरे च गुंजाइश, पर बहुत लंबी चौड़ी कहानी है, सुनने दा हैगा तेरे कोल टाइम? हाँ गुलाबो, थोड़ा बहुत तो दस अपनी जिंदगी बारे। थोड़ा बहुत की दसा, बस इन्ने की दस सकती हाँ मैं कि पिछले जन्म के मेरा नाम गुलाबो हुंदा सी, मेरे को मेरा सारा परिवार हुंदा सी, पर फिर भी मैनू किसी किसी का प्यार नहीं सी मिलिया। पता नहीं मैं अजा केड़ा रब का बुरा किया, पिछले जन्म च भी आई कुछ तो इस जन्म च भी आई कुछ, शायद मैं चंगे दिन देखने वास्ते एक होर जन्म लेना पेगा, पर कोई मेरा इस गल का यकीन नहीं करता। मैं जिन्हों भी कहनी हूँ सारे हसन लग जाते हैं, शुरू शुरू से जो मैं आपका नाम नहीं ना पसंद आया, जब मैं सुरत संभाली मैं सारे परिवार को कहता भी मैं तो गुलाबो कह के बुलाया करो, उदों के लैके हूँ तक सारे जने मैं गुलाबो कह लग गए। आ गल छा मैं तेन कदम फिर दसूंगी, तू ये दस भी तू मैं बुलाया कह तो सी। बस मैं यही गल क्लीयर करनी चाहते सगा भी कुकड़ कहता सगा ना भी मम्मी कोई बहुता वधिया सलूक नहीं करती हैगी, चलो वो तो ठीक है भी बहुत टाइम तो भी है ना कि अज की गल है, पर मैं कोई गल नहीं वरिंदर, मैं कोई टेंशन नहीं इन्होंने गलों की, नाले ये सब तो उदों तक चलूगा जो तक मेरा विह नहीं होंगे, नाले जो अपना विह हो गया नाले ये भी नहीं पता अपना विह होगा कि ना होगा, क्योंकि बीबी तो राजी नहीं होगा। क्यों नहीं अंकल भजन सिंह आप आके कह के गए सी घरे भी कोई गल नहीं जो तुम फ्री हो आके शगन पा जो, मैं तो डैडी कहता सी आप एतवार को शगन पा चलेंगे। हाँ मैं पता, पर घरे तो बीबी की चलती है, नाले वो तो प्रीतो का रिश्ता लैन कहती है थोड़े वास्ते। वो अंकल कहते सी कहते बीबी तो कोई गल नहीं मैं आपे संभाल लूंगा, भी एडी किड्डी गल है। चल चंगा तुसी फिर भी थोड़ा जा अपना ध्यान रखियो, क्योंकि मैं कहती होंगी बीबी भी तेरे कर्म ना माड़े ही ने, मैं जेड़े इंसान नाल भी तुरपा ओदा नुकसान ही हो जाता है। वो एवं कुछ नहीं होंदा, ये सब भुलेखे ने, वो थोड़ी मम्मी ना थोनू वैसे ही गल्लां च लियाउण वास्ते कह दिंदी है, ते नाले होर रही गल कुकड़ दी ते कुकड़ तो मैं सारा कुछ पुछ लिया करूंगा है ना, जो कोई भी दिक्कत होगी तुसी कुकड़ नूं दस दिया करो, कुकड़ मैनू आके आपे सारी गल कर दिया करूंगा। चलो ठीक है, ते ध्यान रखियो तुसी भी अपना। हाँ पर मैं इन्नी छेती घरे किवें जावां, मैनू कहणगे तू नाल दे पिंड तो मुकाबला करके वापस भी आ गई। ओ कुछ नहीं, वह मैं जग्गे नूं समझा दूंगा आपे भी सीटां ओह हो गया सी। कोई ना, इन्ना का दिमाग तो मेरे को भी हैगा, वीरे नूं मैं आपे समझा लूंगी। चल चंगा, सत श्री अकाल जी। सत श्री अकाल। आ जाओ वीरे चलिए। आ गई भैणे? हाँ वीरे। वीरे मैं एवें कहंदी सी ते मैं हुण घरे जाके की जवाब दूंगी। कोई ना, घरे आपां कह दांगे अज मुकाबले कैंसल हो गए, किते फेर होणगे। हाँ आ भी गल सही है। चलो आ जाओ वीरे फिर। ठीक। संभर लिया कुड़े। हाँ जी बीबी, बस थोड़ा जी रह गया कट्ठा कर दिया। ते हुण की करेंगी? कुछ नहीं बीबी, ना के कपड़े बदलूंगी। ना कपड़े बदल के करना? ओ शगन पाउण नहीं आउणगी मैनूं अज। कोई लोड़ नहीं कपड़े बदलन दी, आही कपड़े रखी, जे मेरी धी दे सूट नूं हथ लाया ना ते मेथों बुरा ना। पर बीबी ओ की कहणगे भी पुराने सूट च बैठ गई। पाउणा होया पा जाणगे, नहीं ना सही, आपां की बन्ने होए उहनां नाल। तेनू पहला भी समझाई सी गल, बस यही सूट रखना। ठीक है, सुन गया? हाँ जी। समझ भी ली बस? ठीक है, संभर ले जिन्ना करा गया। हुण तक मैनू कदे भी नहीं नवा सूट पाउण दिता बीबी ने, अज पहली बार मेरी जिंदगी च दिन आया सी भी मैं नवा सूट पा सका। चल कोई ना, उन्होंने तो मैनू वेखना, उन्होंने कहड़ा मेरे सूट नूं वेखना, नाले आ भी नवा ही आ, भैण ने हुणे तां सवाया सीगा दो तीन वारी तो पाया। चलना के ही दुबारे पा लो। लै भी कुड़मा, कुड़ी मुंडे दे खमणी बज गई। हाँ, ते शागन हो गया। हाँ, ते मेरे वालों सारयां नूं बधाईयां जी। तेनू भी बधाईयां। शुक्र। ते सारयां नूं बधाईयां। शुक्र। मैं तां ऐ कहिंदा सी, मेरे इक गल दिमाग च आई है। दसो। भी जे असीं गुड़ियां नूं चुन्नी चढ़ा के अज्जी लै जाईए फिर। ये तो गल तुसी बहुत वधिया कही, सोलान ने गल कही। हाँ। मैं भी इस गल नाल सहमत हो जांदा। ठीक हाँ। है नाले अज ही कम निबड़ जू। निबड़ जू। हाँ ठीक है, क्यों कुड़मनी? ना भाई जी, सुख नाल मेरी धी का मैं ब्याह करूंगी, दाज देऊंगी, तो इन्ना कपड़े च थोड़ी तोरूंगी, वधिया कोई सूट समया के देऊंगी मेरी धी दे जेड़ा फवे, हजे नहीं करते। मम्मी सानू कुछ नहीं चाहिए है, ये सारा कुछ आपे ले लेंगे, बस तुसी एक कुड़ी तोर दो, चाहे दो जुनिया ची तोर दो तुसी। ना ना पुत्त, तू हजे न्याणा है, तेनू पता नहीं
ਰੀਤੀ ਰਿਵਾਜਾਂ ਦਾ। ਪੁੱਤ ਲੋਕ ਰੱਜਾ ਰੱਖਣੀ ਵੀ ਬਹੁਤ ਔਖੀ ਹੈ, ਤੈਨੂੰ ਕੀ ਪਤਾ। ਲੋਕ ਕੀ ਕਹਿਣਗੇ, ਇਹਨਾਂ ਨੇ ਕੁੜੀ ਐਂ ਕੱਢਤੀ ਐਂ ਕੱਢਤੀ। ਹਾਂ ਮਾਂ ਪਤਾ ਪੁੱਤ ਧੀ ਵਾਲਾ ਸਭ ਕੁਛ ਸੋਚਦਾ ਹੁੰਦਾ। ਜੇ ਆਪਾਂ ਲੋਕਾਂ ਦੇ ਹਿਸਾਬ ਨਾਲ ਚੱਲੀਏ ਨਾ ਤਾਂ ਚਾਹੇ ਕਿੱਡਾ ਮਰਜ਼ੀ ਵਿਆਹ ਕਰ ਲਈਏ ਆਪਾਂ, ਲੋਕ ਉਹਨਾਂ ਤੋਂ ਕਿਹੜਾ ਖੁਸ਼ ਹੋ ਜਾਣਗੇ ਫਿਰ। ਨਾ ਨਾ ਪੁੱਤ ਕੋਈ ਬਾਕੀ ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਕਰ ਲਓ। ਨਾ ਨਾ ਵਿਆਹ ਤਾਂ ਸਾਡੇ ਕੰਨੀਓ ਤਾਂ ਕੋਈ ਨਹੀਂ ਸੀ, ਮੈਂ ਤੇ ਮੇਰਾ ਕੁੜਮ ਤਾਂ ਸਹੀ ਗੱਲ ਕਰਦੇ ਸੀ, ਬਾਕੀ ਤੁਸੀਂ ਦੇਖ ਲਓ ਮੈਂ ਠਹਿਰ ਕੇ ਕਰਾਂਗੇ। ਕੋਈ ਨਹੀਂ ਨਾ ਜੀ, ਅਸੀਂ ਵੀ ਐਵੇਂ ਰਾਜੀ ਆ, ਕੋਈ ਗੱਲ ਨਹੀਂ ਠਹਿਰ ਕੇ ਕਰ ਲਾਂਗੇ। ਤੁਹਾਨੂੰ ਕੀ ਕਾਲੀ ਆ, ਐਂ ਦੱਸੋ। ਚਲੋ ਕੋਈ ਗੱਲ ਨਹੀਂ, ਠਹਿਰ ਕੇ ਕਰ ਲਿਓ। ਚਲੋ ਸ਼ਗਨ ਤਾਂ ਪਈ ਗਿਆ ਹਨ, ਇੱਕ ਦੋ ਮਹੀਨੇ ਚ। ਹਾਂ ਹਾਂ ਆ ਤਾਂ ਹੁਣ ਆਪਣਾ ਸਭ ਦਾ ਵੱਡਾ ਕੰਮ ਸੀ, ਇੱਕ ਦੋ ਮਹੀਨੇ ਚ ਕਰਾਂਗੇ। ਹਾਂ ਭੈਣ ਜੀ, ਇਹ ਆਪਣਾ ਨਿਬੜ ਗਿਆ ਸ਼ਗਨ ਦਾ। ਹਾਂਜੀ ਭੈਣ ਜੀ, ਹਾਂ ਵਧੀਆ ਹੋ ਗਿਆ। ਹਾਂਜੀ ਹਾਂਜੀ, ਹੋਰ। ਹਾਂਜੀ ਚਲੋ, ਚੰਗਾ ਭੈਣ ਜੀ, ਆ ਤਾਂ ਬਾਲੇ ਸੋਹਣਾ ਹੋ ਗਿਆ, ਫਿਰ ਹੁਣ ਅਸੀਂ ਜਾਂਦੇ ਆ, ਸਾਨੂੰ ਆਗਿਆ ਦਿਓ। ਠੀਕ ਹੈ ਭੈਣ ਜੀ, ਚਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੀ, ਜੇ ਪੂਰ ਚੜੂ ਤਾਂ ਤੁਸੀਂ ਚੰਗਾ। ਹਾਂ ਸਤਿ ਸ਼੍ਰੀ ਅਕਾਲ। ਖੁਸ਼ ਹੋਈ ਬੈਠੀ ਆ ਵੀ ਮੇਰਾ ਰਿਸ਼ਤਾ ਹੋ ਗਿਆ। ਚੰਗਾ ਭਲਾ ਮੇਰੀ ਕੁੜੀ ਦਾ ਹੁੰਦਾ ਸੀ, ਵਿੱਚ ਟੰਗ ਫਸਾਈ। ਉਹ ਹੁਣ ਕਿਉਂ ਜਲੀ ਜਾਣੀ ਹੈ, ਹੁਣ ਤਾਂ ਸਾਰਾ ਕੁਛ ਹੋ ਗਿਆ, ਹੁਣ ਤਾਂ ਟਿਕ ਕੇ ਬਹਿ ਜਾ। ਹਾਂ ਮੇਰੇ ਭਾਂਬੜ ਨਿਕਲ ਗਏ ਜਦੋਂ ਇਹਨੂੰ ਸ਼ਗਨ ਪਿਆ, ਮੇਰੀ ਧੀ ਨੂੰ ਨਹੀਂ ਪਿਆ। ਫਿਰ ਹੁਣ ਤਾਂ ਸ਼ਗਨ ਪੈ ਗਿਆ, ਹੁਣ ਤਾਂ ਚੁੱਪ ਕਰ ਜਾ। ਪਹਿਲਾਂ ਤਾਂ ਉਸੇ ਦੀ ਸੀ ਗੱਲ, ਇਹਨੇ ਤਾਂ ਬਾਅਦ 'ਚ ਪੰਗੇ ਲਏ ਨੇ। ਬੀਬੀ ਮੈਂ ਕਿਹੜਾ ਕੋਈ ਧੱਕਾ ਕੀਤਾ ਸੀ, ਮੈਂ ਕਿਹੜਾ ਕਿਹਾ ਸੀ ਵੀ ਮੇਰਾ ਪਟਵਾਰੀ ਨਾਲੇ ਸ਼ਗਨ ਪਾਓ। ਫਿਰ ਉਹਨਾਂ ਨੇ ਕਿਉਂ ਲੈਤਾ, ਉਹਨੇ ਕਿਉਂ ਕਿਹਾ? ਉਹਨਾਂ ਨੂੰ ਕੁੜੀ ਚੰਗੀ ਲੱਗੀ, ਉਹਨਾਂ ਨੂੰ ਕੁੜੀ ਸਿਆਣੀ ਲੱਗੀ ਤਾਂ ਲੈਤਾ। ਨਹੀਂ ਨਹੀਂ ਨਹੀਂ, ਉਹ ਮਾੜੀ ਲੱਗੀ ਆ ਕੁੜੀ। ਉਹਨੂੰ ਕਹਿਤਾ ਵੀ ਉਹ ਛੋਟੀ ਆ ਸੀ, ਉਹਦਾ ਤਾਂ ਲੈਂਦੇ ਨਹੀਂ, ਮੈਨੂੰ ਕਿਹਾ ਉਹਨਾਂ ਨੇ ਵੀ ਰਿਸ਼ਤਾ, ਉਹਦਾ ਲੈਂਦੇ ਨਹੀਂ ਰਿਸ਼ਤਾ, ਅਸੀਂ ਲੈਣਾ ਤਾਂ ਗੁਲਾਬੋ ਦਾ ਰਿਸ਼ਤਾ ਲੈਣਾ। ਅੱਛਾ, ਜੇ ਜਦੋਂ ਹੋ ਗਿਆ ਫਿਰ ਹੁਣ ਤੂੰ ਛੱਡ ਖੜਾ। ਚੱਲ ਕੋਈ ਨਹੀਂ, ਕਿਰਪਾ ਕਰ ਸਾਡੇ ਤੇ। ਚੱਕਦੇ ਚੱਕਦੇ ਭਾਂਡੇ ਸਾਰੇ। ਹਾਏ ਓ ਰੱਬਾ, ਆਹ ਕੀ ਗੈਰ ਬਰਦਾਤਾ, ਐਡੇ ਮਾੜੇ ਕਰਮ ਗੁਲਾਬੋ ਦੇ, ਮਸਾਂ ਰਿਸ਼ਤਾ ਹੋਇਆ ਸੀ ਹੁਣ ਤੂੰ ਆਹ ਕੰਮ ਕਰਾਤਾ। ਮਾਂ ਪਾਪਾ ਉਰਾ ਮਾੜਾ ਜਲਦੀ। ਕੀ ਗੱਲ ਹੋ ਗਈ, ਕੀ ਹੋ ਗਿਆ? ਕੁਛ ਨਹੀਂ ਹੋਇਆ, ਆਪਾਂ ਬੜਾ ਮਾੜਾ ਕੰਮ ਹੋ ਗਿਆ। ਕੀ ਗੱਲ ਹੋ ਗਈ ਦੱਸ, ਕੀ ਮਾੜਾ ਹੋ ਗਿਆ? ਕੀ ਗੱਲ ਹੋ ਗਈ ਵੀਰੇ? ਕੋਈ ਨਾ ਭੈਣੇ ਤੂੰ ਅੰਦਰ ਵਗ ਜਾ, ਮੈਂ ਕਰਦਾ ਗੱਲ। ਕੀ ਹੋ ਗਿਆ? ਕੁਛ ਨਹੀਂ ਮਾਂ, ਤੂੰ ਗੱਲ ਦੱਸ ਕੀ ਗੱਲ ਹੋਈ? ਵਰਿੰਦਰ ਦਾ ਐਕਸੀਡੈਂਟ ਹੋ ਗਿਆ। ਵਰਿੰਦਰ ਦਾ ਐਕਸੀਡੈਂਟ? ਐਕਸੀਡੈਂਟ? ਵੇ ਕਾਦੇ ਨਾਲ ਹੋ ਗਿਆ, ਕਿਵੇਂ ਹੋ ਗਿਆ? ਵੀਰੇ ਕੀ ਹੋ ਗਿਆ? ਕੁਛ ਨਹੀਂ ਭੈਣੇ, ਕੁਛ ਨਹੀਂ ਹੋਇਆ, ਚੁੱਪ ਕਰ। ਬਾਪੂ ਵਰਿੰਦਰ ਦਾ ਐਕਸੀਡੈਂਟ ਹੋ ਗਿਆ। ਚੁੱਪ ਕਰ, ਚੁੱਪ ਕਰ, ਕੋਈ ਨਾ। ਹਾਂ ਬੇ, ਕੋਈ ਨਾ ਪੁੱਤ, ਕਾਦੇ ਨਾਲ ਬੱਜਿਆ? ਮਰਨੋਂ ਤਾਂ ਬਚ ਗਿਆ। ਮਰਨੋਂ ਤਾਂ ਬਚਿਆ ਮਾਂ, ਗੱਡੀ ਮਾਰ ਗਿਆ ਕੋਈ ਵਿੱਚ। ਤੇਰੀ ਕਿਸਮਤ ਮਾੜੀ ਆ। ਕੋਈ ਨਾ ਭੈਣੇ, ਰੋ ਨਾ, ਮੇਰੀ ਗੱਲ ਸੁਣ। ਉਹਨਾਂ ਕੋਲ ਬਹਿ ਜਾ ਕੇ, ਮੈਂ ਕੱਲੀ ਜਾਊਂਗੀ। ਤੂੰ ਕੱਲੀ ਪਤਾ ਲਿਆਏਗੀ? ਸਾਰੇ ਟੱਬਰ ਨੇ ਉੱਥੇ ਕੀ ਕਰਨਾ ਹੈ? ਚੱਲ ਚੰਗਾ, ਹਾਂ ਤੂੰ ਪਤਾ ਲਿਆ। ਮੈਂ ਚੰਗਾ ਹੋਇਆ, ਜਾ ਤੂੰ ਵਗ ਜਾ ਹੁਣ, ਮੇਰੀ ਗੱਲ ਸੁਣਨ ਲੱਗ ਗਿਆ, ਤੁਰ ਪੈਂਦਾ ਨਾਲ ਨੂੰ। ਘਰੇ ਆ ਭੈਣੇ, ਨੀ ਆ ਜਾ ਜਾ ਭੈਣੇ, ਕਿਹੜੀ ਹੈ ਸਿਆਣਚੀ ਨਹੀਂ ਆਉਂਦੀ ਕੁੜੇ, ਕੀ ਗੱਲ? ਅੱਛਾ ਅੱਛਾ, ਐਡੀ ਨਿਗਾਹ ਕਮਜ਼ੋਰ ਹੋ ਗਈ, ਜਿਹੜੀ ਸਿਆਣਨੋਂ ਵੀ ਹਟ ਗਈ। ਨਹੀਂ ਭੈਣੇ, ਮੈਂ ਆਪਦੇ ਖਿਆਲ ਜਿਹੇ 'ਚ ਬੈਠੀ ਸੀਗੀ, ਤਾਂ ਕਰਕੇ ਮੈਨੂੰ ਤੇਰਾ ਪਤਾ ਨਹੀਂ ਲੱਗਿਆ। ਹੋਰ ਠੀਕ ਠਾਕ ਹੈ ਭੈਣੇ? ਹਾਂ ਠੀਕ ਹੈ ਭੈਣੇ, ਖੈਰ ਸੁੱਖ ਵੀ ਹੈ, ਕਿਵੇਂ ਆਉਣੇ ਹੋ ਗਏ ਮਗਰੀ ਤੇਰੇ? ਨਹੀਂ ਮੈਂ ਮਗਰ ਤਾਂ ਆਈ ਹਾਂ ਭੈਣੇ, ਹੁਣ ਤਾਂ ਮੈਨੂੰ ਦੁੱਖ ਵੀ ਲੱਗਦਾ ਗੱਲ ਕਰਦੇ ਨੂੰ, ਹੈ ਨਾ, ਮਨ ਜਾ ਵੀ ਨਹੀਂ ਕਰਦਾ ਚੰਦਰਾ ਗੱਲ ਕਰਨ ਨੂੰ, ਪਰ ਮੈਂ ਤਾਂ ਐਂ ਕਹਿੰਦੀ ਸੀ, ਆਹ ਵਰਿੰਦਰ ਬਾਰੇ ਸੁਣਿਆ ਸੀ ਤਾਂ ਆਈ ਸੀਗੀ। ਚਲੋ ਤਾਂ ਠੀਕ ਹੈ ਭੈਣੇ, ਵਰਿੰਦਰ ਤਾਂ ਕੋਈ ਇੰਨੀ ਸੱਟ ਨਹੀਂ ਹੈਗੀ, ਮਾੜੀ ਮੋਟੀ ਝਰੀਟਾ ਝਰਾਟੀ ਜੀ ਹੈ, ਜ਼ਿਆਦਾ ਕੋਈ ਸੱਟ ਨਹੀਂ, ਇਹ ਤਾਂ ਇੰਨਾ ਸ਼ੁਕਰ ਕੋਈ ਦਿੱਤਾ ਲਿਆ, ਕਹਿੰਦੇ ਹੁੰਦੇ ਨੇ ਅੱਗੇ ਆ ਗਿਆ, ਮੇਰੇ ਪੁੱਤ ਦੀ ਜਾਨ ਬਚ ਗਈ ਭੈਣੇ। ਨਹੀਂ ਹਾਂ ਭੈਣੇ, ਜਾਨ ਬਚ ਗਈ, ਸ਼ੁਕਰ ਕਰ, ਜੇ ਕੋਈ ਵੱਡਾ ਨੁਕਸਾਨ ਹੋ ਜਾਂਦਾ ਫਿਰ ਕੀ ਕਰਦੀ, ਇਕੱਲਾ ਤੇਰੇ ਜਵਾਕ ਸੀਗਾ। ਤਾਂ ਹੀ ਤਾਂ ਕਹਿੰਦੇ ਆ ਭੈਣੇ, ਕਾਸੇ ਜੋਗਰੇ ਨਹੀਂ ਸੀ ਫਿਰ ਤਾਂ ਅਸੀਂ ਰਹਿੰਦੇ। ਹਾਂ ਤੇ ਮੁੰਡਾ ਦਿਸਦਾ ਨਹੀਂ ਕਿੱਧਰ ਨੂੰ ਗਿਆ? ਮੁੰਡਾ ਤਾਂ ਭੈਣੇ ਆਪਦੇ ਪਿਓ ਨਾਲ ਪੱਟੀ ਪੁੱਟੀ ਜੀ ਕਰਾਉਣ ਗਿਆ, ਡਾਕਟਰ ਦੇ ਗਿਆ ਹੋਇਆਗਾ। ਅੱਛਾ, ਮੈਂ ਕਿਹਾ ਚੱਲ ਭਾਈ ਛੇਤੀ ਆਰਾਮ ਆ ਜਾਊਗਾ। ਨਹੀਂ ਭੈਣੇ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਸੱਚੀ ਗੱਲ ਕਹਿਣੀ ਆ, ਇਹ ਤਾਂ ਆਪਦੀਆਂ ਗੱਲਾਂ ਭਜਾ ਲੈਂਦੇ ਆ ਮੂਹਰੇ, ਕਾਹਨੂੰ ਸਿਆਣੇ ਬੰਦੇ ਦੀ ਗੱਲ ਸੁਣਦੇ ਆ।
मैं तो किसी पंडित तो पूछा सी ये जिहड़ी साडी कुड़ी है मंगलीक है जिहड़ा पहला तुसी रिश्ता करोगे मुंडे नूं नुकसान दा डर है। हाय मैं मर जा भैने फिर अपने तो किसी ने नहीं चलन दिती आ साडे ने मेरे चौरे ने मनी बथेरा आख्या थी भी रहन दे रहन दे मेरी केड़ा कोई मानता सी मैं तो ही तो बड़ी कुड़ी दा रिश्ता करदी सी छोटी तो दूजी बड़ी कहंदे सच बड़ी आ वाह हो चल कोई ऐसा तो निकल जांदा बड़ी चल कोई ना ओ मुंह चढ़िया हुंदा गा मुंह चढ़िया होया ते ताइयों तो मैं प्रीतू दा करदी सी रिश्ता प्रीतू दे संजोग मिलदे सी इहदे नाल हां दोनों बारे मैं पुछिया सी नहीं भैने मैं बथेरा जोर लाया थी भी मैं तो रिश्ता प्रीतू दा ही लऊंगी प्रीतू दा लऊंगी पर अजकल तैनूं पता ही है भैने नवा खून है वह तो आपदियां चलाउंदे ने वह मां बाप की कित्थे चलन दिंदे ने तू सियाणी आप फिर तू गल सुन मेरी मन ये रिश्ते नूं ना कर ठीक है ते दूजी कुड़ी दा रिश्ता पक्का कर लै जे चंगी रहना नहीं भैने आ तां तैं बाली सोहणी गल करी किवें मर्जी करने हे तू सीधी है जिवें भी सीधी हाँ मैं तो रिश्ता प्रीतों की लऊंगी फिर ऐ गल सुन मेरी ब्याह दियां कर तैयारियां ते मेरे वल्लों पक्की है गल ते कोई मर्जी जोर ला ले मैं प्रीतों का रिश्ता इत्थे करके छड्डूं बस भैने फिर मेरे वल्लों भी पक्की है गल किधरे रहे मुंडा किधरे रहे दा प्यो पर मैं रिश्ता प्रीतों का लऊंगी मैनू तो ना दसता सी पंडित ने यह तो कड़मी है थोड़ी जी नहीं भैने आउंदे दी देख सगन करके आया आउंदे दे सट्टां बज्जियां फिर दस फिर की करिए की समझेंगे इस गल नूं ताहीं तां कहने आ वहम तां भैने मैनूं वी उहदी हो गया सीधी गल नाल दी नाल मेरा तां मत्था ठणक गया वी जद अज ही मेरे पुत्त दा एक्सीडेंट हो गया ते गाहां की पता जदों ब्याह होगा की कुछ बणूगा भैने मैं तां आप आई कहिंदी सीगी भी तेरे कला कहरा पुत सी शुकर कर रब दा हना हां रब ने तेरे पुत दी मौत बख्शी ताहीं तां कहने भैने मैं तां कासे जोगरी नहीं सी रहिंदी हाय करो मैं हूं जानी हाँ गी ते तू कर व्याह दिया तैयारियां कोई ना चंगा भैने होर चाह चाह पानी तो पीके जाए भैने बस मैं कहा थोड़ी जी ना ना भैन सत श्रीकाल भैने चल शुक्र है इन्ना शुक्र ब्याह ना कर लिया ओहो एक गल तो मैं भुली गई बड़ी बारे तो गल छेड़ ला पुछदी हाँ जाके दबारे है किवें मुड़ाई भैने भैने मैं तेरे नाल गल करन आई हां भुल गई सी ये गल तां अच्छा आ साडे वाली बड़ी कुड़ी दा भी कर दे किते लै ये तां मेरे खब्बे हत्थ दा कम है तू हां तां कर सही केरा अच्छा हां ले फेर कादा पुछना हैगा मुंडा हैगा मेरी निगाह च किथे उरी है पिंड च ही अपने च अच्छा पर मुंडा देहाजू आ चल कोई नहीं घर भी होवे हां ते साल डूढ़ साल दी कुड़ी आ उहदे कोले अच्छा घर वाले दी मुक्की होई है ठीक है ठीक है कोई गल नहीं एक गल होर है हाँ हले तेरे मेरे च गल रहे बाला रौला ना पाई साडे घरे ना पता लगे ना ना मैं बुढ़े नूं पता लग जे मैं नहीं गल करदी तू नक ते फुट बैठी उहने तां बिमारी पैणे ने करना ही नहीं ताहीं तां कहिंदा तैनूं पता है आ साडे वाला भी पुट्ठा है सोडे वाला भी पुट्ठा है पुट्ठा है पहला नहीं अपनी मन्नी करना नहीं अपने च गल रहे ना ना बेफिक्र रह देख जे तां तूं दिलों मनो खुश है फिर तां मैं उहदे घरे अज जा आउनी आं गल चलाउनी उहनां कोले मैं चला लै नाल दी नाल ही चुन्नी चढ़ावा करना गा टाइम नहीं पाउणा वधिया वधिया नाले बेचारे हो रोटी कन्नी वाले औखे नहीं तां बस फिर होर अगले दी रोटी पकदी हो जू ते नाले पुन्न नाले फलियां कहिंदे हुंदे नेगे चल चंगा चल ठीक है भैने कोई गल नहीं पक्की कर ली गल मैं कहनी हां मेरे कन्नियों तां पत्थर ते लखी रह बेफिक्र रह तू मेरे सिर तों बोझ लै हां कोई ना तां मैं चार दिनां च कम है मेरा वाह नहीं तेरे इह तां मेरे खब्बे हत्थ दा कम है ऐसा कर रिश्ते करवाउणे तां ले आ गई मां बीबी की गल होगी कोई गलत है दसो तो सही की दसा सही है हाँ। ने तो तेरे रिश्ते तो भी ना करती क्यों मां ना करती हाँ। ਕਹਿੰਦੇ ਜਦੋਂ ਸਗਨ ਪਾ ਕੇ ਆਏ ਆ ਆਉਂਦੇ ਸਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਉਹ ਤਾਂ ਕਲੈਣੀ ਹੈਗੀ ਉਹ ਤਾਂ ਦੁਸਤੀ ਹੋਈ ਹੈਗੀ ਇਹ ਗੱਲ ਕਹਿਤੀ ਉਹਨਾਂ ਨੇ ਕਹਿਤੀ ਸਾਡੇ ਮੁੰਡੇ ਨੂੰ ਲੈ ਗਈ ਸੀ ਕੋਈ ਗੱਲ ਨਹੀਂ ਮੈਂ ਵਰਿੰਦਰ ਨਾਲ ਆਪ ਗੱਲ ਕਰੂੰਗਾ ਐਂ ਕਿਵੇਂ ਕਹਿ ਦੇਣਗੇ ਕੋਈ ਗੱਲ ਨਹੀਂ ਕਰਨੀ ਬਾਪੂ ਜੀ ਮੈਂ ਨਹੀਂ ਰਿਸ਼ਤਾ ਕਰਾਉਣਾ ਵਰਿੰਦਰ ਨਾਲ ਮੇਰੀ ਵਜ੍ਹਾ ਨਾਲ ਜੇ ਵਰਿੰਦਰ ਦੀ ਜਾਨ ਵਾਗੀ ਫੇਰ ਇਹ ਨਹੀਂ ਹੋ ਸਕਦਾ ਪੁੱਤ ਮੇਰੀ ਗੱਲ ਸੁਣੋ ਮੈਂ ਤਾਂ ਫਿਰ ਵੀ ਉਹਨਾਂ ਦੀਆਂ ਮਿੰਨਤਾਂ ਮੁੰਨਤਾਂ ਕਰਕੇ ਦੂਜੀ ਕੁੜੀ ਦੇ ਰਿਸ਼ਤੇ ਨੂੰ ਹਾਂ ਕਰਾ ਲਈ
नहीं बेइज्जती होंगी। अगला कह दिंदा है इन्हां दे घरों सगन पाउण आए थे, हुण आए की पता, अगला किसी नूं की पता बाहर ले नूं वड्डी नूं पा के गए कि छोटी नूं। ओ तू ये की पकाई मारी जानी है, कदे रिश्ते आए टुटते होंगे तो ऐ जुड़ते होंगे। अगले ने किया है मेरे नाल पकाई मारन दस दंगा। चलन देनी जो मैं कहती कहती जे कोई बोलिया तो मेथों बुरा ना जाने ठीक है ना। तो फिर कल नू की जवाब देवांगे गुलाबो बारे? गुलाबो बारे के गुलाबो का भी इंतजाम कर आई मैं। वो की करता आए के मैं करता वो करता मेरी गल सुन ला, ऐतवार नू इनू चुन्नी चढ़ा के तोड़ दो। अच्छा करो आए के मैं चुन्नी चढ़ावा कर दंगे सी। चुप कर दे कने तू, बड़ा तन्नू बोलना आंदागा। एदा मैं हीला करके आई है, नाले तो ओदा करता ओदे रिश्ते नू हां करा ली ओना तो। नाले मैं किते ब्याह नहीं करवाना, मेरे वास्ते ना मेरी जिंदगी ना खराब करो। इज्जत उज्जत वास्ते मैं किते नहीं ब्याह करवाना, नाले मेरे तो कर्म माड़े ने। बरिंदर दी ते प्यो दी ते नहीं कोई गल होई। बुढ़िया दी जवान ही समझ दे, मेरी भी कोई जवान होई हैगी। जे तो बाद बोले ना मेथो बुरा ना जाने। जिथे बीबी मेरा व्याह करू मैं उथे कराऊंगी। मैं वरिंदर नाल व्याह करके ओदी जिंदगी खराब नहीं करना चाहुंदी। तू कमली हो गई धीए, इहदे मगर लग के तू इहदे मगर लग के व्याह करवाएंगी। जिउंदी रह धीए, तू तां मेरे दिल दी गल बुझती। चंगा किता तू मेरी गल मान ली। इन्हें तो बथेरिया मान लिया पर हुण असीं नहीं मानदे। ये धक्का तू पहला बथेरा कर लिया पर आ काम पिछे गुलाबो नाल असीं धक्का नहीं होण दिंदे। चल गुलाबो हो खड़ी, मैं सारा पता करदा बापू वरिंदर तों पता लै के आउणागा। चुप कर बे, असीं की पता करोंगे, ओदा एक्सीडेंट होया हाले हस्पताल च होणा। ओ कोई नहीं पुत्ता, हुण ठीक भी हो जूगा, नाले ठीक है ओ। मेरी गल सुन तीए, आउंदे ऐतवार नूं तू तैयार रही ब्याह लई ठीक है ना। तेरा ब्याह आउंदे ऐतवार नूं होजू नाले प्रीतो दा कर। क्यों देख लिया हुण तो तेरे सामने आ, ओदे घरे आउण तों पहला पहला इह सौ कुछ कर दू। इहदे मगर ना लगी ती इह, देख लै हजे भी मगर लाउने कुड़ी नूं। ना इहदे पिछे नहीं लगना, लगना कड़ी एड्डा वड्डा चांस हो गया, अगले बहम कर देणगे। पती आ हां लुत्तियां तूं ला के आई होणी है। मैं मेरी धीर नूं डोबदी कलैणी नहीं कहूंदी कल नूं उहनां तों। अगले ने जवाब देता सी, फिर भी उन्होंने पूछ पूछ कर दे हूं। मैं नहीं करन दंदी। चल उठ पिए। हाँ ओदी जान दे नू। ना पुत्तो मेरी मन्नी बाली सैनी मेरी थी। हुण तक बेबे तेरी ही मान दी आई हूं मैं। हाँ पुत्त हुण ना लगी तू तेरे दे पिछे, मैं तेरे दे गल सच्ची कहनी है, तू मेरी थी है ता करके। ओहो गुलाबो दा ब्याह बई अज। ओ बई क्यों मजाक करी जाना, मैं कि आया कम, कल की हुई भला दस। मजाक नहीं बई, इत्थे तेरे पिंड दी मुंडा गा जंटा दा नां गा शागन पै गया, सारा कुछ हो गया ना, कि मैं कर सकदे तेरी मां एडी घटिया औरत। मेरी मां का कसूर भी नहीं गा, ये गल तेरी मम्मी नाल भी
ਕੀਤੀ ਮੇਰੀ ਮਾਂ ਨੇ ਦੋਨਾਂ ਨੇ ਕਿਹਾ ਇਹ ਗੱਲਾਂ ਮੇਰੀ ਮਾਂ ਦਾ ਕਸੂਰ ਦੱਸ ਤੂੰ ਕੀ ਹੈ ਬਈ ਕਸੂਰ ਤਾਂ ਬਈ ਇਹੀ ਆ ਮੇਰੀ ਮੰਮੀ ਆਈ ਸੀ ਇੱਥੇ ਪਤਾ ਲੈਣ ਉਹਨੇ ਇਹ ਗੱਲ ਕਹੀ ਸੀ ਵੀ ਸ਼ਗਨ ਪੈਣ ਸਾਰੀ ਵੀ ਮੇਰੇ ਮੁੰਡੇ ਦਾ ਐਕਸੀਡੈਂਟ ਕਰਵਾਤਾ ਵੀ ਮੈਂ ਇਹ ਰਿਸ਼ਤਾ ਨਹੀਂ ਕਰਦੀ ਉਹ ਤਾਂ ਮੈਨੂੰ ਪਤਾ ਹੀ ਸੀ ਬਈ ਤੁਹਾਡੀ ਕਿਹੜਾ ਇੱਕ ਹੱਥ ਨਾਲ ਵੱਜਦੀ ਹੈ ਚੱਲ ਕੋਈ ਗੱਲ ਨਹੀਂ ਬਈ ਮੈਂ ਦੇਖਦਾ ਮੈਂ ਬੁਲਾਉਣਾ ਮਾਂ ਨੂੰ ਮੈਂ ਕਰਦਾ ਗੱਲ ਮਾਂ ਨਾਲ ਦੇਖਣ ਵਾਲੀ ਗੱਲ ਨਹੀਂ ਬਈ ਜਲਦੀ ਕਰ ਪਾਣੀ ਫਿਰ ਉੱਤੋਂ ਲੰਘਦਾ ਜਾਂਦਾ ਹੈਗਾ ਮਾਂ ਬਾਪੂ ਚੱਲ ਚੰਗਾ ਬਈ ਮੈਂ ਫਿਰ ਜਾਂਦਾ ਹੈਗਾ ਚੱਲ ਕੋਈ ਨਾ ਬਈ ਜਾ ਤੂੰ ਇਹਨਾਂ ਨੂੰ ਮੈਂ ਕਰਦਾ ਗੱਲ ਇਹਨਾਂ ਨਾਲ ਮਾਂ ਬੇ ਕੀ ਗੱਲ ਹੋ ਗਈ ਪੁੱਤ ਆ ਗਏ ਬੇ ਪੁੱਤ ਕੀ ਗੱਲ ਬਾਲੇ ਲਾਲ ਗਲਾਲ ਜਾ ਹੋ ਬੈਠਾ ਹੈ ਕੀ ਹੋ ਗਿਆ ਓ ਮਾਂ ਸ਼ਰਮ ਕਰ ਮਾੜੀ ਮੋਟੀ ਇੰਨੀ ਸਿਆਣੇ ਹੋ ਕੇ ਨਾ ਇੰਨਾ ਘਟੀਆ ਕੰਮ ਕਰੇਗੀ ਮੈਂ ਕਦੇ ਨਹੀਂ ਸੋਚਿਆ ਸੀ ਬੇ ਐ ਮੈਂ ਕੀ ਕਰਤਾ ਹਾਂ ਮੈਨੂੰ ਦੱਸਤਾ ਸਹੀ ਮੈਂ ਤਾਂ ਕੀ ਨੁਕਸਾਨ ਹੋ ਗਿਆ ਓਏ ਐ ਸ਼ਰਮ ਕਰ ਕੋਈ ਥੋੜੀ ਬਹੁਤੀ ਐ ਬੋਲਦੇ ਹੁੰਦੇ ਆਪਦੀ ਮਾਂ ਨੂੰ ਬਾਪੂ ਮੈਂ ਕਦੇ ਨਹੀਂ ਬੋਲਿਆ ਸੀ ਪਰ ਇੰਨਾ ਘਟੀਆ ਕੰਮ ਕੀਤਾ ਨਾ ਮੈਨੂੰ ਆਪਦੇ ਆਪ ਤੇ ਸ਼ਰਮ ਆਈ ਜਾਂਦੀ ਹੈ ਵੀ ਮੈਂ ਇਹਦਾ ਮੁੰਡਾ ਓਏ ਹੋਇਆ ਕੀ ਦੱਸਤਾ ਸਹੀ ਤਾਂ ਦੱਸ ਨਾ ਬਾਪੂ ਤੈਨੂੰ ਵੀ ਨਹੀਂ ਪਤਾ ਮੈਨੂੰ ਕੀ ਪਤਾ ਨਾ ਵਿਚਾਰੀ ਉਹ ਗੁਲਾਬ ਦੇ ਪਿੱਛੇ ਕਿਉਂ ਪਏ ਹੋ ਸਾਰੇ ਤੁਸੀਂ ਫਿਰ ਕੀ ਹੋ ਗਿਆ ਜਦੋਂ ਇਸ ਦੁਨੀਆ ਤੇ ਕੋਈ ਹੈ ਨਹੀਂ ਗਾ ਬੇ ਮੇਰੀ ਲੈ ਦੱਸ ਉਹਨੂੰ ਕੀ ਹੋਇਆਗਾ ਕਾਨੂੰ ਨਹੀਂ ਹੋਇਆ ਨਾ ਆਪ ਦੱਸ ਦੇ ਵੀ ਅੱਜ ਵਿਆਹ ਕਿ ਨਾ ਉਹਦਾ ਅੱਜ ਵਿਆਹ ਬੇ ਮੇਰੀ ਗੱਲ ਸੁਣ ਲੈ ਤੂੰ ਕੰਨ ਖੋਲ ਕੇ ਭਾਈ ਮੈਂ ਤਾਂ ਜਾਣ ਬੁੱਝ ਕੇ ਕਰੀ ਆ ਸਾਰੀ ਗੱਲਬਾਤ ਉਹ ਤਾਂ ਮਾੜੇ ਕੰਮ ਵਾਲੀ ਹੈਗੀ ਤੈਨੂੰ ਕੀ ਪਤਾ ਉਹ ਮਾੜੇ ਕਰਮ ਨਹੀਂ ਹੁੰਦੇ ਮਾਂ ਪਤਾ ਕਿੰਨੀ ਚੰਗੀ ਆ ਜੇ ਉਹਦੀ ਕਿਸਮਤ ਚੰਗੀ ਸੀ ਨਾ ਤਾਂ ਮੇਰੀ ਵੀ ਹੋਈ ਆ ਜੇ ਉਹ ਨਾ ਹੁੰਦੀ ਨਾ ਮੈਂ ਮਰ ਜਾਂਦਾ ਠੀਕ ਹੈ ਨਾ ਬੇ ਮੇਰੀ ਗੱਲ ਸੁਣ ਆਪਾਂ ਸ਼ਗਨ ਕਰਕੇ ਆਏ ਆ ਆਉਂਦੇ ਤੇਰਾ ਐਕਸੀਡੈਂਟ ਹੋ ਗਿਆ ਮੈਂ ਉਹਨੂੰ ਚੰਗੀ ਕਿਵੇਂ ਸਮਝ ਸਕਦੀ ਆ ਉਹ ਤਾਂ ਬਦਨਸੀਬ ਹੈ ਬਦਨਸੀਬ ਮੈਂ ਮਰ ਵੀ ਸਕਦਾ ਸੀ ਮੈਂ ਜੇ ਬਚਿਆ ਮੈਂ ਉਹਦੇ ਕਰ ਕੀ ਬਚਿਆ ਮੈਂ ਬੱਚੇ ਨਾਲੇ ਹੋਰ ਉਹਦਾ ਵਿਆਹ ਤੇ ਤੂੰ ਇੱਥੇ ਬੈਠਾ ਤੂੰ ਜਾਣਾ ਭੱਜ ਕੇ ਹੈ ਬਾਪੂ ਬਸ ਮੈਂ ਜਾਣਾ ਹੁਣ ਮੈਨੂੰ ਆਏ ਕਿਵੇਂ ਜਾਣਾ ਤੂੰ ਖਬਰਦਾਰ ਜਾ ਗਿਆ ਚੁੱਪ ਕਰ ਤੂੰ ਘਰੇ ਬਹਿ ਜਾ ਚੁੱਪ ਕਰ ਜਾ ਉਹਦੀ ਜ਼ਿੰਦਗੀ ਨੂੰ ਖਤਰਾ ਤੇ ਤੂੰ ਇਹਨੂੰ ਬਿਠਾਈ ਜਾਂਦੀ ਹੈ ਤੂੰ ਬਾਲਾ ਬੋਲ ਨਾ ਮੇਰੇ ਮੂਰੇ ਚੁੱਪ ਕਰਕੇ ਜਾ ਕੇ ਤੂੰ ਐਡਾ ਹਮਦਰਦ ਗਲਾਬੋ ਦਾ ਜਾ ਕੇ ਜ਼ਿੰਦਗੀ ਤੂੰ ਬਸਾ ਲਾ ਉਹਦੀ ਇਹ ਨਹੀਂ ਜਾ ਸਕਦਾ ਵਾ ਕਿਉਂ ਇਹ ਕਿਉਂ ਨਹੀਂ ਜਾ ਸਕਦਾ ਨਹੀਂ ਮੈਂ ਜਾਣ ਦਿੰਦੀ ਮੇਰੀ ਮਰਜ਼ੀ ਹੈ ਮੈਂ ਨਹੀਂ ਜਾਣ ਦਿੰਦੀ ਮੈਂ ਨਹੀਂ ਜਾਣ ਦਿੰਦੀ ਹਾਂ ਲੈ ਗੱਲ ਆ ਤੂੰ ਇਹ ਮਾਂ ਮੇਰੀ ਗੱਲ ਸੁਣ ਤੈਨੂੰ ਕੀ ਦਿੱਕਤ ਆ ਉਹ ਤਾਂ ਕੀ ਹੈਗੀ ਸੀ ਨਾ ਕੀ ਚੜਾ ਬੇ ਉਹਦੇ ਤੇਰੇ ਨਾਲ ਨਹੀਂ ਸੰਯੋਗ ਮਿਲਦੇ ਮੈਂ ਇਸੇ ਕਰਕੇ ਪਹਿਲਾਂ ਜਵਾਬ ਨਹੀਂ ਦਿੰਦੀ ਨਾ ਜਿਹੜਾ ਪੜਾਇਆ ਲਿਖਾਇਆ ਮੈਨੂੰ ਆ ਪਟਵਾਰੀ ਬਣਾਇਆ ਇਸ ਕੰਮ ਕਰਕੇ ਬਣਾਇਆ ਸੀ ਇਦੋਂ ਤਾਂ ਮੈਂ ਟੂਣੇ ਟੱਪੇ ਕਰ ਲੈਂਦਾ ਦੁਕਾਨ ਖੋਲ ਲੈਂਦਾ ਕੋਈ ਵਧੀਆ ਚੱਲਦੀ ਮੈਨੂੰ ਲੱਗਦਾ ਬੇ ਤੈਨੂੰ ਮੈਡੀ ਉਹਦੇ ਨਾਲ ਤੇਰੀ ਰਾਸ਼ੀ ਨਹੀਂ ਮਿਲਦੀ ਨਹੀਂ ਮਿਲਦੀ ਨਾ ਰਾਸ਼ੀ ਲੈ ਕੇ ਬੈਠ ਗਈ ਹੁਣ ਹੈ ਰਾਸ਼ੀ ਨਹੀਂ ਹੁੰਦਾ ਸਾਰਾ ਕੰਮ ਵੱਡੀ ਪੰਡ ਜਾਣੀ ਨਾ ਜੇ ਮਰ ਜਾਂਦਾ ਮੇਰਾ ਪੁੱਤ ਫੇਰ ਕੀ ਜਾਂਦਾ ਮਰ ਜਾਂਦਾ ਤਾਂ ਕੁਦਰਤੀ ਗੱਲ ਹੈ ਕੁਦਰਤ ਗੱਲ ਨਾਲੇ ਹੋਰ ਗੱਲ ਹੈਗੀ ਹਾਂ ਲੱਗੇ ਨੇ ਪਿਓ ਪੁੱਤ ਗਲਾਬੋ ਦੇ ਮਗਰ ਯਕੀਨ ਨਹੀਂ ਆ ਰਿਹਾ ਵੀ ਤੂੰ ਮੇਰੀ ਮਾਂ ਇੰਨਾ ਪੜਾ ਲਿਖਾ ਕੇ ਹੁਣ ਤਾਂ ਤੈਨੂੰ ਮੈਂ ਮਾੜੀ ਲੱਗਣੀ ਆ ਚੁੱਪ ਕਰਕੇ ਬੈਠ ਜਾ ਕਿਤੇ ਮੈਂ ਤੈਨੂੰ ਜਾਣ ਨਹੀਂ ਦਿੰਦੀ ਨਾਲੇ ਮੈਂ ਗਲਾਬਾ ਤੇਰਾ ਵਿਆਹ ਬਿਲਕੁਲ ਨਹੀਂ ਹੋਣ ਦਿੰਦੀ ਹਰੇਕ ਕੰਮ 'ਚ ਕਲੇਸ ਪਾਉਂਦੀ ਆ ਹਰੇਕ ਕੰਮ 'ਚ ਕਲੇਸ ਨਾਲੇ ਹੋਰ ਬਹਿ ਜਾ ਨਿਚਲਾ ਚੁੱਪ ਕਰਕੇ ਬਹਿ ਜਾ ਮੈਂ ਤੈਨੂੰ ਨਹੀਂ ਜਾਣ ਦਿੰਦੀ ਜਾ ਜਾ ਤੂੰ ਜਾ ਇਹਨੂੰ ਮੈਂ ਆਪੇ ਦੇਖੂਗਾ ਵੱਡੀ ਆਈ ਆ ਇਹ ਲੈ ਮੇਰੀ ਧੀ ਨੇ ਤਾਂ ਮੇਚ ਕੁਰਸੀਆਂ ਵੀ ਲਾਤੀਆਂ ਤੂੰ ਐਂ ਕਰ ਪੁੱਤ ਹੁਣ ਇਹ ਤਾਂ ਲੱਗ ਗਈਆਂ ਠੀਕ ਹੈ ਸਾਫ਼ ਹੋ ਗਈਆਂ ਨਹਾ ਕੇ ਨਾ ਸੋਹਣਾ ਜਿਹਾ ਸੂਟ ਪਾ ਲਾ ਪ੍ਰੀਤ ਵਾਲਾ ਲਾਲ ਰੰਗ ਦਾ ਜਿਹੜਾ ਉਹਨਾਂ ਨੂੰ ਆਉਂਦੇ ਪਸੰਦ ਲੱਗੇ ਸੋਹਣੀ ਸੋਹਣੀ ਲੱਗੇ ਕੋਈ ਗੱਲ ਨਹੀਂ ਹਾਂਜੀ ਬੇਬੀ ਜੀ ਪਾ ਲੈਂਦੀ ਹਾਂ ਹਾਂ ਪੁੱਤ ਪਾ ਲੈ ਗੁਲਾਬੋ ਕੁਰਸੀਆਂ ਸਾਫ਼ ਕਰਨੀਆਂ ਪੁੱਤ ਹਾਂਜੀ ਤਾਇਆ ਜੀ ਬਸ ਇੱਕੋ ਹੀ ਰਹਿ ਗਈ ਕਰੀ ਜਾਂਦੀ ਸੀਗੀ ਕੁਰਸੀਆਂ ਤਾਂ ਸਾਫ਼ ਕਰੀ ਜਾਣਾ ਪੁੱਤ ਪਰ ਇਹ ਮੇਰੇ ਦਿਮਾਗ 'ਚੋਂ ਬਾਹਰ ਹੈ ਗੱਲ ਜਿਹੜਾ ਇਹ ਫੈਸਲਾ ਲਿਆ ਤੁਸੀਂ ਗਲਤ ਲਿਆ ਹੁਣ ਦੂਜੀ ਹੋਰ ਥਾਂ ਵਿਆਹ ਕਰਾਉਣਾ ਤੇਰਾ ਠੀਕ ਨਹੀਂ ਬਣਦਾ ਪੁੱਤ ਚੁੱਪ ਕਰ
ਕੁੜੀ ਨੂੰ ਕਿਵੇਂ ਭੜਕਾਈ ਜਾਂਦਾ ਹੈ। ਤੈਨੂੰ ਸ਼ਰਮ ਨਹੀਂ ਆਉਂਦੀ? ਸ਼ਰਮ ਤਾਂ ਵੀ ਅੱਜ ਸਗਨ ਦਾ ਦਿਨ ਹੈਗਾ, ਹੈ ਕਿਵੇਂ ਕੁੜੀ ਦੇ ਦਿਮਾਗ ਦੇ ਵਿੱਚ ਭਰੀ ਜਾਂਦਾ ਹੈ। ਉਹ ਤੈਨੂੰ ਨਹੀਂ ਸ਼ਰਮ ਆਉਂਦੀ? ਜਾ ਤੂੰ ਕੰਮ ਕਰ, ਤੂੰ ਸਾਰੀ ਬੇਇੱਜ਼ਤੀ ਕਰਵਾ ਕੇ ਰੱਖ ਦੇਂਗੀ ਸਾਡੀ। ਬੇਇੱਜ਼ਤੀ ਕਾਹਦੀ ਆ ਪੁੱਤ, ਮੈਂ ਬੇਇੱਜ਼ਤੀ ਕਰਵਾਉਣੀ ਆ? ਨਾ ਨਾ ਬੀਬੀ, ਤੂੰ ਮੇਰੀ ਕਾਹਨੂੰ ਬੇਇੱਜ਼ਤੀ ਕਰਵਾਉਣੀ ਆ? ਤਾਏ ਜੀ ਨਾਲੇ ਤੁਸੀਂ ਵਿੱਚ ਨਾ ਬੋਲੋ, ਹੁਣ ਜਿੱਥੇ ਬੀਬੀ ਕਹਿੰਦੀ ਹੈ ਮੈਂ ਉੱਥੇ ਵਿਆਹ ਕਰਵਾਉਂਗੀ। ਕਾਹਨੂੰ ਕਲੇਸ਼ ਪਾਇਆ ਸਵੇਰੇ ਸਵੇਰੇ? ਪੱਕੀ ਗੱਲ ਆ ਪੁੱਤ, ਐਂ ਹੋ ਜਿਵੇਂ ਇਹ ਕਹੂਗੀ। ਹਾਂ ਜਿਵੇਂ ਮੈਂ ਕਹੂੰਗੀ ਨਾ ਉਵੇਂ ਹੋ। ਫਿਰ ਗੱਲ ਇਹ ਸੁਣ ਲਓ, ਮੈਂ ਕੁਛ ਖਾ ਕੇ ਮਰ ਜੂੰਗਾ। ਨਾ ਤੂੰ ਕੀ ਖਾ ਕੇ ਮਰੇਗਾ, ਮਰੂੰਗੀ ਤਾਂ ਮੈਂ। ਜੇ ਇਹ ਰਿਸ਼ਤਾ ਇੱਥੋਂ ਵੀ ਟੁੱਟ ਗਿਆ ਤਾਂ। ਹਾਂ ਬੀਬੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ ਦੋਹਾਂ ਨੇ? ਕਾਹਦੇ ਵਾਸਤੇ ਮਰਨਾ? ਨਾਲੇ ਤਾਇਆ ਜੀ, ਤੁਹਾਨੂੰ ਵਿੱਚ ਬੋਲਣ ਦੀ ਹਾੜੀ ਕੋਈ ਲੋੜ ਨਹੀਂ ਹੈਗੀ। ਬੀਬੀ ਜਿਹੜਾ ਵੀ ਕੁਛ ਕਰਦੀ ਹੈ ਨਾ ਮੇਰੇ ਫਾਇਦੇ ਵਾਸਤੇ ਕਰਦੀ ਆ। ਫਿਰ ਕੀ ਹੋ ਗਿਆ, ਮੈਂ ਤਾਂ ਵਿਆਹ ਹੀ ਕਰਾਉਣਾ। ਵਰਿੰਦਰ ਨਾਲ ਨਾ ਸਹੀ, ਕਿਸੇ ਹੋਰ ਨਾਲ ਸਹੀ। ਨਾਲੇ ਵਰਿੰਦਰ ਤਾਂ ਪ੍ਰੀਤੋ ਦੇ ਲਾਇਕ ਹੈ, ਮੇਰੇ ਲਾਇਕ ਤਾਂ ਹੈ ਵੀ ਨਹੀਂ ਤਾਇਆ ਜੀ। ਨਹੀਂ ਧੀਏ, ਇਹ ਤੇਰਾ ਵਹਿਮ ਹੈ, ਹਜੇ ਵੀ ਟਾਈਮ ਹੈ, ਸੋਚ ਲੈ ਪੁੱਤ। ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਪਹਿਲਾਂ ਵੀ ਆਖਿਆ ਵਿੱਚ ਟੰਗ ਨਾ ਫਸਾ, ਤੇ ਹੁਣ ਵੀ ਚੁੱਪ ਚਾਪ ਤੂੰ ਅੰਦਰ ਚਲਿਆ ਜਾ। ਉਹ ਪਤਾ ਕਿੰਨੇ ਸਿਆਣੇ ਨੇਗੇ, ਦੋਨੇ ਮਾਂ ਪੁੱਤ ਆਉਣਗੇ, ਉਹ ਕਹਿੰਦੇ ਸਾਨੂੰ ਚਾਹ ਵੀ ਨਹੀਂ ਪਿਆਉਣਾ, ਸਾਨੂੰ ਪਾਣੀ ਵੀ ਨਹੀਂ ਪਿਲਾਉਣਾ। ਅਸੀਂ ਤਾਂ ਇਕੱਲੀ ਕੁੜੀ ਲੈ ਕੇ ਜਾਣੀ ਆ, ਅਸੀਂ ਆਪਣਾ ਉੱਥੇ ਚਾਹੇ ਗੁਰਦੁਆਰੇ ਪੀਏ, ਚਾਹੇ ਆਪਦੇ ਘਰ ਪੀਏ, ਚਾਹੇ ਕਿਸੇ ਹੋਟਲ 'ਚ ਪੀਏ, ਵੀ ਅਸੀਂ ਆਪਣਾ ਆਪ ਖਰਚਾ ਕਰਾਂਗੇ। ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਸਮਝਾਇਆ ਨਾ, ਸਮਝ ਗਈ ਨਾ ਤੂੰ? ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਜੇ ਕੋਈ ਗਲਤੀ ਹੋ ਗਈ ਤਾਂ ਪਰ ਦੇਖ ਲੈ। ਤਾਈ ਜੀ ਕੋਈ ਗਲਤੀ ਨਹੀਂ ਹੁੰਦੀ, ਮੈਨੂੰ ਤੁਹਾਡੀ ਸੌਂ ਲੱਗੇ। ਠੀਕ ਹੈ ਪੁੱਤ, ਮੈਨੂੰ ਇਹੀ ਉਮੀਦ ਸੀ ਤੇਥੋਂ ਵੀ ਤੂੰ ਮੇਰੀ ਹਰ ਗੱਲ ਮੰਨੇਗੀ। ਜਾਂਦੀ ਰਹਿ ਪੁੱਤ, ਮੇਰੀ ਇੱਜ਼ਤ ਰੱਖ ਤੇ ਤੂੰ, ਇੰਨੀ ਬਹੁਤ ਹੈ। ਚੰਗਾ ਪੁੱਤ। ਗੁਲਾਬੋ, ਵਰਿੰਦਰ ਨਾ ਗੁਲਾਬੋ, ਕੀ ਹੋ ਰਿਹਾ ਇਹ? ਨਾ ਹੁਣ ਤਾਂ ਕਹਿਣੀ ਆ, ਤੈਨੂੰ ਕੋਈ ਪਿਆਰ ਨਹੀਂ ਕਰਦਾ, ਜਿਹੜਾ ਤੈਨੂੰ ਪਿਆਰ ਕਰਦਾ ਉਹਦੀ ਤੂੰ ਕਦਰ ਨਹੀਂ ਕਰਦੀ ਹੈਗੀ। ਵਰਿੰਦਰ ਜਿਹਨੂੰ ਤੂੰ ਮਿਲਣ ਵਾਸਤੇ ਆਇਆ ਉਹ ਹੈ ਨਹੀਂ, ਪ੍ਰੀਤੋ ਨਾਨਕੀ ਗਈ ਹੋਈ ਆ। ਚੁੱਪ ਕਰ ਜਾ, ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਮੈਂ ਪ੍ਰੀਤੋ ਲਈ ਨਹੀਂ ਤੇਰੇ ਲਈ ਆਇਆ। ਫਿਰ ਕਿਉਂ ਆਇਆ, ਤੈਨੂੰ ਪਤਾ ਅੱਜ ਮੇਰਾ ਵਿਆਹ ਹੈ? ਮੈਂ ਉਹੀ ਤਾਂ ਗੱਲ ਤੈਨੂੰ ਪੁੱਛਣਾ ਚਾਹੁੰਦਾ ਵੀ ਧੋਖਾ ਕਾਹਦੇ ਵਿੱਚ ਦੇ ਦਿੱਤਾ ਤੂੰ ਮੈਨੂੰ? ਅੱਛਾ ਧੋਖਾ ਮੈਂ ਦਿੱਤਾ ਹੈ? ਧੋਖਾ ਤਾਂ ਤੁਸੀਂ ਸਾਰੇ ਜਣੇ ਰਲ ਕੇ ਮੈਨੂੰ ਦਿੰਦੇ ਹੋ, ਤੁਸੀਂ ਤਾਂ ਮੈਨੂੰ ਤਮਾਸ਼ਾ ਹੀ ਬਣਾ ਰੱਖਿਆ। ਕਦੇ ਕਹਿ ਦਿੰਦੇ ਹੋ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਦੇ ਕਹਿ ਦਿੰਦੇ ਮੈਂ ਤੇਰੇ ਨਾਲ ਨਹੀਂ ਵਿਆਹ ਕਰਾਉਣਾ। ਮੈਂ ਕੋਈ ਖਿਡੌਣਾ ਥੋੜੀ ਆ ਵੀ ਵਰਤ ਕੇ ਉਹਨੂੰ ਡੇਗਤਾ। ਨਾਲੇ ਗੁਲਾਬੋ ਪਿਛਲੇ ਹਫ਼ਤੇ ਤਾਂ ਆਪਣੀ ਇੰਗੇਜਮੈਂਟ ਹੋ ਕੇ ਹਟੀ ਹੈ, ਇੰਨੀ ਛੇਤੀ ਤੂੰ ਬਦਲ ਵੀ ਗਈ? ਅੱਛਾ ਮੈਂ ਬਦਲ ਗਈ? ਤੂੰ ਆਪਦੇ ਘਰਦਿਆਂ ਤੋਂ ਪੁੱਛ ਕੇ ਦੇਖ ਬਦਲਿਆ ਕੌਣ ਹੈ। ਜਦੋਂ ਤੇਰਾ ਐਕਸੀਡੈਂਟ ਹੋਇਆ ਸੀ ਤੇਰੀ ਮੰਮੀ ਨੇ ਉਹਦੀ ਸੁਨੇਹਾ ਭੇਜਤਾ ਸੀ ਵੀ ਆਹ ਮਾੜੇ ਕਰਮ ਵਾਲੀ ਸਾਨੂੰ ਤਾਂ ਪਸੰਦ ਨਹੀਂ, ਅਸੀਂ ਤਾਂ ਵਰਿੰਦਰ ਦਾ ਵਿਆਹ ਪ੍ਰੀਤੋ ਨਾਲ ਕਰਨਾ। ਮੈਂ ਤੇਰੀ ਗੱਲ ਸਮਝਿਆ ਨਹੀਂ, ਨਾ ਤਾਂ ਇਸ ਬਾਰੇ ਮੇਰੇ ਡੈਡੀ ਨੂੰ ਪਤਾ ਸੀਗਾ ਇਹ ਗੱਲ। ਫਿਰ ਤੈਨੂੰ ਹੁਣ ਕਿਵੇਂ ਪਤਾ ਲੱਗਿਆ ਵੀ ਮੇਰਾ ਵਿਆਹ ਹੈ? ਮੈਨੂੰ ਇਹ ਸਾਰੀ ਗੱਲ ਕੁੱਕੜ ਨੇ ਦੱਸੀ ਸੀਗੀ, ਮੈਨੂੰ ਕੁੱਕੜ ਦਾ ਫੋਨ ਆਇਆ ਸੀ। ਕੁੱਕੜ ਨੇ? ਹਾਂ, ਜਦੋਂ ਕੁੱਕੜ ਦਾ ਫੋਨ ਆਇਆ ਮੈਂ ਘਰੇ ਲੜ ਕੇ ਉਹਦੀ ਨਾਲ ਦੀ ਨਾਲ ਤੇਰੇ ਘਰੇ ਆ ਗਿਆ। ਪਰ ਵਰਿੰਦਰ ਜਿਹੜਾ ਕੁਛ ਤੂੰ ਚਾਹੁੰਦਾ ਨਹੀਂ ਹੋ ਸਕਦਾ, ਰਿਸ਼ਤੇ ਵਾਲੇ ਹੁਣ ਆ ਰਹੇ ਨੇ, ਮੇਰਾ ਚੁੰਨੀ ਚੜਾਵਾ ਹੋਊਗਾ, ਗੁਰਦੁਆਰਾ ਸਾਹਿਬ 'ਚ ਆਨੰਦ ਕਾਰਜ ਹੋਣਗੇ, ਨਾਲੇ ਜਿਹੜਾ ਕੁਛ ਸੋਚ ਕੇ ਆਏ ਉਹ ਤਾਂ ਕਦੇ ਵੀ ਨਹੀਂ ਹੋ ਸਕਦਾ। ਹੱਥ ਜੋੜ ਕੇ ਤੇਰੇ ਅੱਗੇ ਬੇਨਤੀ ਕਰਦੀ ਆ, ਜਿਹੜੀ ਪੈਰੀ ਆਇਆ ਉਹਨੇ ਪੈਰੀ ਵਾਪਸ ਵਗ ਜਾ ਵਰਿੰਦਰ। ਦੇਖ ਲਾ ਉਹ ਅੰਗੇਜਮੈਂਟ ਪਹਿਲਾਂ ਮੇਰੇ ਨਾਲ ਹੋਈ ਸੀ ਨਾ ਕਿ ਉਹਦੇ ਨਾਲ, ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਵੀ ਉਹ ਕਿਹੋ ਜਿਹਾ ਬੰਦਾ। ਪਰ ਮੈਂ ਤੇਰੇ ਲਾਇਕ ਹੈ ਨਹੀਂ, ਮੇਰੇ ਕਰਮ ਹੈਗੇ ਨੇ ਮਾੜੇ, ਜੇ ਮੈਂ ਤੇਰੇ ਨਾਲ ਵਿਆਹ ਕਰਵਾਉਂਗੀ ਨਾ ਤਾਂ ਤੇਰੀ ਜਾਨ ਵੀ ਜਾ ਸਕਦੀ ਹੈ। ਨਾਲੇ ਤੂੰ ਵੇਖਿਆ ਹੀ ਹੋਣਾ ਜਿਸ ਦਿਨ ਆਪਣੀ ਸ਼ਗਨ ਪਿਆ ਸੀ ਉਸ ਦਿਨ ਵੀ ਤਾਂ ਤੇਰਾ ਐਕਸੀਡੈਂਟ ਹੋਇਆ ਸੀ ਕਿ ਨਾ? ਚੱਲ ਜੇ ਐਕਸੀਡੈਂਟ ਹੋਇਆ ਸੀ ਮੈਂ ਮਰ ਵੀ ਸਕਦਾ ਸੀ, ਕੀ ਪਤਾ ਸ਼ਾਇਦ ਤੇਰੇ ਲਈ ਬਚਾ ਹੋਵਾਂ ਮੈਂ। ਐਂ ਤਾਂ ਕਿੰਨੀਆਂ ਮਰਜ਼ੀ ਗੱਲਾਂ ਬਣਾ ਲਓ, ਪਰ ਸਿੱਧੀ ਜੀ ਗੱਲ ਇਹ ਹੈ ਵੀ ਨਾ ਤਾਂ ਤੇਰੀ ਮਾਂ ਰਾਜ਼ੀ ਆ ਵਿਆਹ ਤੇ ਨਾ ਮੇਰੀ ਬੀਬੀ। ਦੇਖ ਲਾਬੋ, ਮੈਨੂੰ ਨਹੀਂ ਪਤਾ ਤੇਰੀ ਮਾਂ ਨੇ ਕੀ ਰਾਇ ਬਣਾਈ ਸੀ ਕੀ ਨਹੀਂ, ਪਰ ਉਹ ਨਹੀਂ ਚਾਹੁੰਦੀ ਵੀ ਤੇਰਾ ਅਮੀਰ ਘਰ ਵਿਆਹ ਹੋਵੇ, ਤੇ ਮੇਰੀ ਮਾਂ ਵੀ ਖੁਸ਼ ਨਹੀਂ ਹੈਗੀ ਸੀ ਇਸ ਰਿਸ਼ਤੇ ਤੋਂ।
वो इस रिश्ते वास्ते इस करके नहीं राजी क्योंकि वो मेरी सकी माँ नहीं ना हैगी। जे मेरी सकी माँ होंगी उन्हें तो मैं किसी तकड़े घर व्याहना सी। ते नाले रही गल आह दूजी व्याह वाली, मेरी सीधी जी गल सुन ला वरिंदर, ये तो हुण जमा ही नहीं हो सकता भी अपना विआह हो जाए दोहां दा। तैनूं पता तो हैगा हुण अगले हो आई खड़े ने बार चौण वाले हो रहे ने, वह तुरे हुए ने कदों दे, हुण ये किवें हो सकदा भी मैं इस विआह वास्ते ना करदा। हाड़ी मेरी बेइज्जती ना करवा वरिंदर। अच्छा गलाबो, तैनूं आपदी इज्जत दी होगी ते मेरी जिंदगी बारे तू सोचा कुछ? वरिंदर मेरी बीबी मेरे वास्ते जो भी करदी है मेरी भलाई वास्ते करदी आ। अच्छा मेरे सिर ते हथ रख के कह दे भी हाँ भलाई लई करदी आ। अच्छा वरिंदर आ गया, पुत तू दस के आउंदा, फिर भी तू इस घर दा प्रौणा है छोटा, नाले प्रीता नानके गई होई है जिन्हों तू मिलन आयागा। माता बकवास बंद करो आपदी, थानू चंगी तरह पता मैं प्रीत लई नहीं। अच्छा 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 तू ब्याह देखण आया गलाबो दा, बह जा पुत आउंदे होणगे उह। हां जी देखण नहीं मैं कराउण आया ब्याह। अच्छा तेरी इन्नी हिम्मत, मेरी गल सुन ला, मैं तेरी इज्जत तां करदी सी भी तू साडा प्रौणा सी छोटा, वह भी ते डंडे अगड़ इथों ओ के मैं पकाई मारदी है। वरिंदर तू आ जा आपू, पकाई नहीं मारदी, सद लिया आपदे आशक नूं, पाती मेरे सिर च खे, ना हटी ना टली। ओ क्यों पट्टी मेस करदी है? मैनूं सौ लगे मैं वरिंदर नूं नहीं बुलाया, मैनूं तां ऐ वी नहीं पता वी ओहदे तक खबर किवें पहुंची है वी अज मेरा विआह है। मैं दस्सियागा जे अज ना आउंदा गुलाबू दी जिंदगी बर्बाद हो जांदी। चुप कर बे, मेरी इज्जत तां तूं मिट्टी च मिलाती, बथेरा समझाई सी ना समझी। ओ तू खा खर जा, तू रहण दे, तू इज्जत साडी मिट्टी च मिलाउनी आ ना के असी मिलाउने तेरी इज्जत। तू पट्टी मेस करके रखदी सब पासे दी। पट्टी मेस नहीं सी करदी, बोल कुड़िया। ताया जी मैनूं सौ लगे थोड़ी दोहां दी, मैं वरिंदर नूं नहीं बुलाया, मैनूं सच्ची नहीं पता उहनूं किवें पता लग्गिया। माता जी मैं आप आया, कुकड़ ने मैनूं फोन कीता सी। मैं कही दिंदा मैं सद्दिया जिन्ना आउंदा जिंदगी बर्बाद हो जांदी अज दी। मैं ना आपदी छोटी धी बारे सोचदी सी भी जे इह चली गई तां उहदी जिंदगी बण जूगी, पर कित्थे इहने तां मेरे सिर च खेह पवाती। माता उही गल दा तां पंगा है भी मैं छोटी नानी जदों गुलाबू नाल विआह कराउणा तुसीं खुशी नहीं देख सकदे इहदी। मेरी गल सुण बे, जे मेरी छोटी नानी ने होण देना ते करन मैं इहदे नाल वी देण दी, जा तू इत्थों चलिया जा। बीबी कलेश कानू पाया, मेरा जकीन मन लै, मैं सच्ची कहनी मेरा कोई इरादा नहीं सी इह जा। तेरा जकीन मन लूंगी मैं, ते जकीन दबा के दस दबा जकीन। वरिंदर तू जिथों आया उत्थे बग जा, मैं तेरे नाल कोई विआह भी नहीं करवाना, मैं विआह उत्थे ही करवाना जिथे मेरी बेबे मेरा विआह करन नूं कहिंदी है। हाथ जोड़ के बेनती है तेरे अगे बग जा इथों। ते गुलाबो जिथे तेरा प्यो कहिंदा उत्थे ठीक नहीं, असीं गलत सोचदे आ। मेरी गल सुन लै, बह जा, गुलाबो दा विआह देख के जाई। वरिंदर तू जाणा कि नहीं इथों, जदों तेरे सामने चुन्नी चढ़ावा होया ना मेरियां भी अखां जिहां ठर जाणगियां। देख लाबू तैनू लई बिना तां नहीं मैं जांदा, मैं भी आ बैठा देखदा किहदे नाल करदे ने विआह तेरा। इह बैठा रहा बैठा रहा, जदों तेरे सामने पिया ना सगन मेरा तां काल जिहा जिहा ठर जू, कुंडा खोल के आउंदी मैं लगदा उही आ गए। तुस तो कहने एक साल दी है। नहीं दस दी कहा सी तुहानू, दस साल दी है। नहीं एक साल दी कहा सी। चलो कोई नहीं, चलो कोई नहीं, आ जाओ आ जाओ। सत श्री अकाल बापू जी। आ जा पुत, आ जा लंघिया बह जा पुत। लै मेरी धी ने तो संग दी ने कपड़े भी नहीं बदले, बाली भोली है गई पुत, कपड़े बदले आँदी बदले पुत, इंज किवें करी जानी हैगी। बीबी मैं विआह नहीं करवाना है। शाबाश पुत, ਉਹ ਤੂੰ ਮਜ਼ਾਕ ਜੇ ਕਿਉਂ ਕਰੀ ਜਾਂਦੀ ਆ? ਮੈਂ ਕੋਈ ਮਜ਼ਾਕ ਨਹੀਂ ਕਰਦੀ ਬੀਬੀ, ਮੈਂ ਸੱਚੀ ਹੂੰ ਇਹ ਵਿਆਹ ਨਹੀਂ ਕਰਾਉਣਾ। ਕਿਉਂ ਨਹੀਂ ਕਰਾਉਣਾ?
मैं जीदी मांगा ना मैं ओदे नाल ही व्याह करवाना है। ना तैनू की समझाया सी मैं, तेरी को समझ नहीं लग्या? समझ तो मेरे हुण लग्या बीबी, मैं तो सारी उम्र एवें लंघाती थोड़ी गल्लां सुन सुन के, मैनू तो बोलण दा ही मौका हुण मिलिया। मैं थोड़े नाल व्याह नहीं करवाउणा। बीबी ये की गल्लां करी जांदी आ, तुसीं साडी घरे सद के बेइज्जती करदे हो। मैं पुत बेइज्जती कानू करदी आ गी, सारा कुछ हो गया सी, तैयार सीगी। नहीं भैन जी, ये की मजाक है, तुसीं घरे सद के साडी बेइज्जती करदे हो। मैनू लगदा है ये प्यो ने ते भरा ने ना कुछ कहता होगा। किसे ने मैनू कुछ नहीं कहा, मैं आपकी मर्जी नाल कहनी है, मैं यह व्याह नहीं करवाना ते ना यह मेरी आज्ञा नाल हो रहा है। मेरी बेइज्जती होई जांदी है। शाबाश पुत, तू ये वधिया फैसला कीता, यही फैसला। गल सुन, मेरी बेइज्जती होई जांदी है, बेचारे बुलाए ने गे। मां मैं तो पुछ के बुलाए ने, ए तैं बुलाए ने, चुप कर दिया के नहीं तैं बुलाया, तू सामे इन्हां नूं, ए व्याह तां वरिंदर नाल ही हो, पटवारी नाल ही हो, मेरी धी दा। बापू जी मेरी गल सुनो, आ मेरी धी घर जाके की कहूगी कि मेरी मां मेरे नाल क्यों नहीं आई? अच्छा पहला ना झूठ सानू ए वड्डा मारिया, एक साल दी के दस साल दी कुड़ी हैगी, मां तैनू इन्ना नहीं पता हैगा? बे पुत मैंने तो बचोलन ने एक साल दी कहा सी। कहा सी जे अज लाबरी तो ना बोलदी ना बहुत कुछ होना सीगा, हक है अज बोलन दा, जिवें कहूगी ओवें होना। अच्छा ओवें होगा, जे मैं पहला बोल पैंदी ना इथे तक तो नौबत आउणी ही नहीं सी। मेरी अंगेजमेंट वरिंदर नाल हुई हुई है, पिछले एतवार नूं साडी मंगनी हुई है, ए गल सच्ची सच्ची दस्यो, दसी सी बीबी ने थानू? जे एंगेजमेंट हुई सी ता सानू दसन दा फर्ज बनदा सी, सानू नहीं किसे ने दसया? फिर हुण ता पता लग गया ते हुण तुसी रास्ता फड़ो। हुण असी एदां नहीं जांदे, मैनू नहीं पता, मैं इत्थे आया ता मैं इत्थे व्याह करा के जाऊंगा। मैं दसदी आ, इहदी मां कहदी इह ता कड़मी आ, इह ता बेभागी आ। झूठ झूठ बेबे झूठ, इह गल इहदी मां ने नहीं, इह गल तूं कही आ। पता नहीं मैं तेरा हुण तक किहड़ा माड़ा कीता, शायद मैं तेरा माड़ा इही कीता बीबी, भी मैं हुण तक तेरी हरेक गल मानदी रही हाँ, पर तैं मैनू कदे आपदी धी दा दर्जा नहीं दिता, पर अज जिवें अज चुप कर गई ना बीबी तां मैं सारी जिंदगी चुप्पे रहूंगी। अज मैनू बोलण दा मौका मिलिया तां मेरी गल ए सुन ला, भी मैं ए व्याह नहीं करवाउणा। शाबाश पुत, ए वधिया गल कही तैं, जे चुप रही तां तू सारी उम्र चुप रहेंगी, जिहड़ा बोल पी अज जित जाएगी धीए। आहो बापू साडी सद के इत्थे बेइज्जती करो, असीं पिंड च की मूंह दिखावांगे, ਇਹ ਗੱਲ ਵਧੀਆ ਤੁਹਾਡੇ ਲਈ? ਹੱਥ ਜੋੜ ਕੇ ਮਾਫੀ ਮੰਗਦੀ ਆ ਮੈਂ, ਇਹਦੇ ਵਿੱਚ ਸੱਚੀ ਮੇਰਾ ਕੋਈ ਕਸੂਰ ਨਹੀਂ ਸੀ। ਫੇ ਕਸੂਰ ਤਾਂ ਮੇਰਾ ਵੀ ਕੋਈ ਨਹੀਂ ਸੀ। ਤੈਨੂੰ ਕੀ ਲੋੜ ਆ ਮਾਫੀ ਮੰਗਣ ਦੀ, ਤੇਰਾ ਕੋਈ ਕਸੂਰ ਹੈਗਾ? ਆਪੇ ਮੰਗੂ ਮਾਂ। ਉਸ ਕੁੜੀ ਦੀ ਤਾਂ ਨਹੀਂ ਕੋਈ ਗਲਤੀ, ਘੱਟੋ ਘੱਟ ਉਸ ਕੁੜੀ ਨੂੰ ਤੇ ਉਹਦੇ ਬਾਪ ਨੂੰ ਇਹ ਗੱਲ ਤਾਂ ਪਤਾ ਹੋਣੀ ਚਾਹੀਦੀ ਸੀ ਬੇਬੇ ਕਿ ਮੈਂ ਪਹਿਲਾਂ ਵੀ ਮੰਗੀ ਹੋਈ ਆ, ਤੂੰ ਇਹ ਗੱਲ ਕਿਉਂ ਲੁਕੋਈ? ਮੇਰੀ ਗੱਲ ਸੁਣ ਲੈ ਧੀਏ, ਇਹਦੀ ਵਰਿੰਦਰ ਦੀ ਮਾਂ ਕਹਿੰਦੀ ਵੀ ਅਸੀਂ ਰਿਸ਼ਤਾ ਲੈਣਾ ਨਹੀਂ, ਜੇ ਲੈਣਾ ਤਾਂ ਅਸੀਂ ਤੇਰੀ ਛੋਟੀ ਦਾ ਲੈਣਾ। ਵਰਿੰਦਰ ਦੀ ਮਾਂ ਕੌਣ ਹੁੰਦੀ ਹੈ ਬੇਬੇ? ਜਦੋਂ ਉਹ ਮੈਨੂੰ ਪਸੰਦ ਕਰਦਾ ਮੈਂ ਉਹਨੂੰ ਪਸੰਦ ਕਰਦੀ ਹਾਂ, ਸਾਡੀ ਜ਼ਿੰਦਗੀ ਦਾ ਸਵਾਲ ਹੈ ਤਾਂ ਦੂਜਾ ਬੰਦਾ ਕਿਵੇਂ ਫੈਸਲਾ ਲੈ ਸਕਦਾ ਹੈ? ਫਿਰ ਮੈਂ ਸੋਚਿਆ ਵੀ ਚੱਲ ਗੁਲਾਬੋ ਵੀ ਮੇਰੀ ਔਖੀ ਨਾ ਰਹੇ ਕਿਤੇ, ਵੀ ਚੱਲ ਕਿਤੇ ਵਧੀਆ ਰਿਸ਼ਤਾ, ਮੁੰਡਾ ਤਾਂ ਨਹੀਂ ਮਾੜਾ। ਵਾਹ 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 ਬੇਬੇ, ਬਹੁਤ ਸੋਹਣਾ ਕੀਤਾ ਤੂੰ, ਜਿਹੜਾ 10 ਸਾਲਾਂ ਦੀ ਕੁੜੀ ਦੇ ਪਿਓ ਨਾਲ ਮੇਰਾ ਵਿਆਹ ਕਰਵਾ ਰਹੀ ਹੈ, ਮੈਂ ਤਾਂ ਬਹੁਤ ਖੁਸ਼ ਰਹੂੰਗੀ ਨਾ। ਇਹ ਤਾਂ ਬਗੈਨਾ ਧਨ ਹੈ, ਵਿਆਹ ਕੇ ਅਗਲੇ ਘਰ ਚਲੀ ਜਾਊਗੀ, ਇਹ ਤੇਰਾ ਕੀ ਮੰਗਦੀ ਹੈ ਵਿਚਾਰੀ? ਮੈਂ ਵੀ ਤਾਂ ਬਗਾਨਾ ਹੀ ਧਨ ਹਾਂ ਬੇਬੇ, ਮੇਰੇ ਬਾਰੇ ਜਮਾ ਨਹੀਂ ਸੋਚਿਆ। ਪੁੱਤ ਮੈਂ ਇੰਨਾ ਨਹੀਂ ਸੀ ਤੇਰਾ ਮਾੜਾ ਸੋਚਿਆ, ਕੀ ਵਿਚਾਰਾਂ ਦਾ ਕਸੂਰ ਆ, ਦੋਨੇ ਮਾਂ ਪੁੱਤ ਆਏ ਆ, ਇਹ ਵੀ ਔਖੇ ਆ। ਬਸ ਸਿੱਧੀ ਜੀ ਗੱਲ ਇਹ ਆ ਵੀ ਤੁਸੀਂ ਜਿੱਥੋਂ ਆਏ ਉੱਥੇ ਜਾ ਸਕਦੇ ਹੋ, ਇਹ ਵਿਆਹ ਨਹੀਂ ਹੋ ਸਕਦਾ। ਐਵੇਂ ਤਾਂ ਕਿਵੇਂ ਨਹੀਂ ਹੋ ਸਕਦਾ ਗੁਲਾਬੋ, ਮੇਰੀ ਗੱਲ ਸੁਣ ਲੈ, ਮੈਂ ਇੱਥੇ ਆਇਆ ਵਿਆਹ ਕਰਾਉਣ ਆਇਆ ਤੇ ਮੈਂ ਤੇਰੇ ਨਾਲ ਵਿਆਹ ਕਰਾ ਕੇ ਜਾਊਂਗਾ। ਬਈ ਮੇਰੀ ਗੱਲ ਸੁਣੋ, ਹੱਥ ਛੱਡ ਪਹਿਲਾਂ। ਐਵੇਂ ਕਿਵੇਂ ਛੱਡਾਂ, ਤੂੰ ਕੌਣ ਆ? ਮੈਂ ਇਹਨਾਂ ਦਾ ਹੋਣ ਵਾਲਾ ਜਵਾਈ ਆ, ਸਹੀ ਇੱਕ ਹਫ਼ਤਾ ਪਹਿਲਾਂ ਮੇਰੀ ਮੰਗਣੀ ਹੋਈ ਹੋਈ ਆ ਗੁਲਾਬੋ ਨਾਲ। ਮੰਗਣੀ? ਵਾਹ ਬੇਬੇ ਵਾਹ, ਬੜੀ ਸੋਹਣੀ ਕਰੀ ਆ ਤੂੰ ਸਾਡੇ ਨਾਲ, ਇਹ ਵੀ ਲੁਕੋਇਆ ਕਿ ਇਹਨਾਂ ਦੀ ਮੰਗਣੀ ਹੋਈ ਵੀ ਹੈ, ਤੇ ਵਾਹ ਆਪਦੇ ਜਵਾਈ ਨੂੰ ਵੀ ਬੁਲਾ ਰੱਖਿਆ, ਤੇ ਮੰਗਣੀ ਮੇਰੇ ਨਾਲ ਕਰਨ ਦੀਆਂ ਗੱਲਾਂ ਕਰਦੀਆਂ ਇਹਦੀਆਂ ਤੂੰ? ਮੈਂ ਨਹੀਂ ਬੁਲਾਇਆ ਇਹਨੂੰ, ਇਹ ਤਾਂ ਪਤਾ ਨਹੀਂ ਕਿੱਥੋਂ ਹੱਥ ਧੋ ਕੇ ਸਾਡੇ ਮਗਰ ਪੈ ਗਿਆ, ਸਾਡੀਆਂ ਜੜਾਂ 'ਚ ਬਹਿ ਗਿਆ, ਬਿਮਾਰੀ ਪੈਣਾ। ਮੈਂ ਤਾਂ ਪੁੱਤ ਹਜੇ ਵੀ ਤਿਆਰ ਹਾਂ ਤੇਰੇ ਨਾਲ ਕਰਨ ਵਾਸਤੇ, ਮੈਂ ਕਿਹੜਾ ਕੋਈ ਜਵਾਬ ਦਿੱਤਾ ਤੁਹਾਨੂੰ? ਤੇਰੇ ਤਿਆਰ ਨਾ ਤਿਆਰ ਹੋਣ ਨਾਲ ਕੀ ਫਾਇਦਾ, ਜਦੋਂ ਤੁਹਾਡੀ ਕੁੜੀ ਕਹੀ ਜਾਂਦੀ ਹੈ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ। ਨਹੀਂ ਪੁੱਤ, ਜੇ ਇਹ ਨਾ ਮੰਨੀ ਨਾ ਮੈਂ ਪੁਲਿਸ ਰਿਪੋਰਟ ਕਰੂੰ, ਜੇ ਸਾਡੇ ਨਾਲ ਇਹ ਧੱਕਾ ਕਰਦਾ ਰਿਹਾ। ਤੁਸੀਂ
खड़ो कुछ दिन रोको। मेरे नाल कोई धक्का नहीं करता, मैं आपकी मर्जी नाल करा रही हूँ वरिंदर नाल विआह। हजे धक्का ही नहीं, सरे आम घरे आ बड़िया है मुंडे का जबरदस्ती करता गा, इदो धक्का की होगा। की जबरदस्ती की है बेबे, तेरे को सबूत है? मेरी कल्ली अलग है, बाकी सारे मेरे नाल ने। मेरी गल सुन गुलाबो, जे तू मेरी ना मनी ना मैं तेनू कदे भी ती नहीं मनती। तू मनिया कदों सी बीबी? तू ये तो दस दे भी तू मैनू आपकी धी मनिया कदों है? जे तो तू मैनू कभी आपकी धी मनिया हुंदा मैं तेरिया सारी गल्लां मनदी, और ताए दियां भी तो मनदी आई आ। नहीं तेनू छोटी जी नू छड्ड के तेरी मां मर गई सी, फिर तेरा प्यो मर गया सी, मैं तेनू पालिया नहीं, तेरा गुम उत धोता बस यही आसान किया मेरे ते। हाँ पालिया भी किया तू, इस तो चंगा था मैंने छोटी जी सह दे के मारे दें। तू लोग चुल्हा ते रुड़ी, तेरे मामे ने नहीं ढूई मारी, तेरी नानी ने नहीं मारी। मां तू तो ऐ कहती सी कि गुलाबो मेरी धी है, अज तू गल होर करी जानी है। कानू पुत, अच्छा कानू पुत, मेरा देवर दराणी मर गए सी, मैं पाली सी इहनू। बीबी काश जिवें तू लोकां कोले कहनी आ ना भी गुलाबो मेरी धी है, काश जे तैं मैनू आपदी धी मन्निया हुंदा तां दिन तां देखणे पैणे ही नहीं सी। पर इह किवें हो सकदा सी, मैं तां माड़ी किस्मत वाली हाँ, मैनू तां अद्धा पिंड माड़े कर्म वाले कहिंदा। मैं एड्डी कु हुंदी सी जदों मेरी बेबे दे बापू मैनू छड्ड के वागे सी, आह ताए ने मेरी सार पुछी है, इह मैनू पढ़ा लिखाया भी नहीं। क्यों पता क्यों नहीं पढ़ाया लिखाया? क्योंकि इहदा हुक्म चलदा सी ना घरे, इन्हें कहा सी भी जे इस घर च किसी की चलूगी तो मेरी चलूगी, जे किसी नूं नवे कपड़े मिलणगे, जे किसी नूं खाण नूं बद्ध मिलू तो मेरी छोटी कुड़ी नूं मिलूगा, क्योंकि ओह नहीं इहदी कुख च जन्म लिया ना, मैं कौन होनी इहदी। नाले मेरे नाल तां पिछले जन्म च वी आही कुछ होया, इस जन्म च भी। कदे कदे तां बीबी मैनूं ऐ लगदा भी पिछले जन्म च भी तू मेरी सकी माए होएगी जिन्हें मैनूं मारन की कोशिश की सी। देखती छड्डो, तुसी जा सकते हो, हाथ जोड़ के बेनती है, ना जुलूस कढ़ाओ साडा। नहीं असी नहीं जाना किते, मैं भी आ बैठा ते मैं इस घर दे विचों विआह करा के जाऊंगा, थोड़ी छोटी कुड़ी हैगी है ना उहदे नाल मेरा विआह कर दो। पुत गल सुनो मेरी भैन जी, सानू सोचण वास्ते टाइम दे। सही गल है, सही गल है, ठीक है। प्रीतो नाल क्यों नहीं विआह हो सकदा बेबे दा? इन्हां दी भी तो बेइज्जती होगी, लोग की कहणगे भी मुंडे च कोई काण मेण होगी तां ही वापस आ गए। ते होर मेरी धी की जाके उत्थे मुंह दिखाऊगी? मेरी गल सुन लै, ਇਹਦੀ ਐਡੀ ਵੱਡੀ ਧੀ ਹੈ, ਮੈਂ ਆਪਦੀ ਛੋਟੀ ਦਾ ਰਿਸ਼ਤਾ ਕਿਵੇਂ ਕਰਦਾ? ਨਾ ਭੈਣ ਜੀ ਕਰਨਾ ਪਊਗਾ ਰਿਸ਼ਤਾ ਤਾਂ ਤੁਹਾਨੂੰ ਛੋਟੀ ਦਾ, ਫਿਰ ਅਸੀਂ ਆਏ ਹੁਣ ਅਸੀਂ ਖਾਲੀ ਹੱਥ ਨਹੀਂ ਮੁੜਦੇ। ਨਾ ਮਾ ਤਾਂ ਜਦੋਂ ਗੁਲਾਬੋ ਨਾਲ ਵਿਆਹਣਾ ਸੀਗਾ ਉਦੋਂ ਨਹੀਂ ਤੈਨੂੰ ਦਿਖਦਾ ਸੀਗਾ ਇਹ ਸਭ ਚੀਜ਼ਾਂ? ਇਹ ਤਾਂ ਵੱਡੀ ਆ, ਇੰਨੀ ਵੀ ਵੱਡੀ ਨਹੀਂ ਸੀ ਜਿੰਨੀ ਤੂੰ ਕਹਿਣੀ ਹੈਗੀ। ਉਦੋਂ ਤਾਂ ਤੂੰ ਕਹਿੰਦੀ ਸੀ ਵੀ ਮੇਰੀ ਗੁਲਾਬੋ ਧੀ ਰਾਜ ਕਰੂਗੀ, ਆਹ ਮੁੰਡੇ ਨੂੰ ਵਿਆਹ ਕਰਾਂਗੇ, ਫਿਰ ਕੀ ਗੱਲ ਜੇ ਰਾਜ ਕਰੂਗੀ ਤਾਂ ਪ੍ਰੀਤੋ ਨੂੰ ਵਿਆਹ ਦੇ, ਇਹ ਪ੍ਰੀਤੋ ਵੀ ਤੈਨੂੰ ਆਪਦੀ ਧੀ ਬਣਾ ਸਕਦੀ ਹੈ। ਇਹ ਕਦੇ ਨਹੀਂ ਹੋ ਸਕਦਾ ਵੀ ਮੈਂ ਆਪਣੇ ਪ੍ਰੀਤੋ ਦਾ ਕਰੂੰਗੀ ਇਹਨਾਂ ਦੇ ਘਰ। छोटी वास्ते भी नहीं राजी ਨਾਲੇ ਬੀਬੀ ਮੰਨ ਤਾਂ ਗਈ ਹੁਣ ਥੋੜੇ ਦਿਨ ਖੜਨ ਵਾਸਤੇ ਕਹਿੰਦੀ ਆ। ਜੇ ਮੰਨ ਗਈ ਤਾਂ ਇਹ ਕਰ ਦੇ। ਬਾ ਠੀਕ ਹੈ, ਤੁਸੀਂ ਥੋੜੇ ਦਿਨ ਰੁਕ ਜਾਓ, ਤੁਹਾਡਾ ਵਿਆਹ ਨਾ ਅਸੀਂ ਪ੍ਰੀਤੋ ਨਾਲ ਕਰਵਾ ਦਾਂਗੇ। ਨਹੀਂ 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 ਨਹੀਂ, ਪ੍ਰੀਤੋ ਨਾਲ ਕਰਨਾ ਨਹੀਂ, ਟਾਈਮ ਲੈਤਾ ਇਹਨਾਂ ਤੋਂ, ਕੋਈ ਸੋਚਾਂਗੇ। ਨਹੀਂ ਨਹੀਂ, ਅਸੀਂ ਇੱਥੋਂ ਹਰ ਵਾਰੀ ਬੇਇੱਜ਼ਤੀ ਰੱਖੇ ਜਾਂਦੇ ਰਹਾਂਗੇ, ਸਾਨੂੰ ਅੱਜ ਪੱਕੀ ਗੱਲ ਦੱਸੋ ਤੇ ਅਸੀਂ 5 ਦਿਨਾਂ ਬਾਅਦ ਆਵਾਂਗੇ। ਕੋਈ ਗੱਲ ਨਹੀਂ, ਠਹਿਰੋ ਤੁਸੀਂ, ਮੈਂ ਅਸੀਂ ਆਪੇ ਦੱਸ ਦਾਂਗੇ। ਬਾਪੂ ਜੀ ਬੁੜੀਆਂ ਦੀ ਗੱਲ ਹੋਰ ਹੁੰਦੀ ਹੈ, ਤੁਸੀਂ ਸਿਆਣੇ ਬੰਦੇ ਹੋ, ਤੁਸੀਂ ਮੈਨੂੰ ਦੱਸੋ ਤਾਂ ਫਿਰ ਮੈਂ ਉਸ ਹਿਸਾਬ ਨਾਲ ਆਉਂਗਾ। ਗੱਲ ਸੁਣ ਲੈ ਵੀਰੇ ਮੇਰੀ, ਮਾਂ ਦੀ ਜਲਦੀ ਇੱਥੇ, ਇਹਨੂੰ ਪੁੱਛ ਲੈ ਇਹਦੀ ਧੀ ਆ, ਜੇ ਵਿਆਹੁੰਦੀ ਆ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਗਾ ਵਿਆਹ ਦੇ, ਪਰ ਅਸੀਂ ਗੁਲਾਬੋ ਦਾ ਰਿਸ਼ਤਾ ਨਹੀਂ ਹੋਣ ਦੇਣਾ ਤੇਰੇ ਨਾਲ। ਅਸੀਂ ਪ੍ਰੀਤੋ ਦਾ ਰਿਸ਼ਤਾ ਵੀ ਨਹੀਂ ਹੋਣ ਦੇਣਾ। ਕੀ ਮਤਲਬ ਬਾਪੂ? ਮਤਲਬ ਇਹ ਵੀ ਮੈਂ ਆਪਦੀ ਛੋਟੀ ਦਾ ਦਹਾ ਜਦੋਂ ਕਿਵੇਂ ਕਰ ਦੂੰਗੀ? ਹੁਣ ਤੁਸੀਂ ਭੈਣ ਜੀ ਚਾਹੋ, ਕੋਈ ਨਹੀਂ ਸੋਚ ਕੇ ਦੱਸਾਂਗੇ, ਜਾ ਸਕਦੇ ਹੋ ਹੁਣ ਤੁਸੀਂ। ਲੈ ਭੈਣ ਜੀ ਗੱਲ ਸੁਣ ਲਓ, ਸਾਥੋਂ ਹੁਣ ਹੋਰ ਨਹੀਂ ਬੇਇੱਜ਼ਤੀ ਕਰਾਈ ਜਾਂਦੀ, ਅਸੀਂ 5 ਦਿਨਾਂ ਨੂੰ ਆਵਾਂਗੇ, 5-4 ਬੰਦੇ ਵੀ ਨਾਲ ਲੈ ਕੇ ਆਵਾਂਗੇ, ਅਤੇ ਆਪਦੀ ਧੀ ਨੂੰ ਤਿਆਰ ਰੱਖਿਓ, ਚੱਲ ਪੁੱਤ ਚੱਲੀਏ। ਡੈਡੀ ਤੁਸੀਂ ਤਾਂ ਕਹਿੰਦੇ ਸੀ ਮੰਮੀ ਨੂੰ ਵੀ ਨਾਲ ਲੈ ਕੇ ਜਾਵਾਂਗੇ। ਕੋਈ ਨਾ ਪੁੱਤ, ਤੁਸੀਂ ਸਾਡੇ ਨਾਲ ਚੰਗੀ ਨਹੀਂ ਕੀਤੀ, ਆ ਜਾਤੀ ਹੈ। ਬੈਠੋ ਪੁੱਤ, ਬਹਿ ਜਾਓ ਬਹਿ ਜਾਓ, ਆਪਾਂ ਕਰਦੇ ਹਾਂ ਗੱਲ।
पुत मेरे तो बहुत वड्डी गलती हो गई सी। मैनू हुण पता लग्या गा भी मैं तेरे नाल किन्ना फर्क रखदी रही। लग गया पता? जे पता लग गया ना हुण आ करो पुत वरिंदर ते आपां गुरुद्वारे चलदे आनंद कारज कर ही दिंदे आ। ठीक आ। हाँ बापू जी जिवें तुसीं कहो। हाँ ना ना पुत मेरी गल सुन लै, नाले तां तेरा मां बाप आजू तेरे नाल, नाले चार बंदे च ब्याह करांगे। सोहना लगदा पुत चार बंदे च ब्याह करा, दो तीन दिन अटक जा। चलो ए भी गल थोड़ी सही है। हाँ जिवें तुसीं कहणे हो। चलो दो दिन तां की, मैं दो महीने भी रुक जूंगा फिर तां। हाँ पुत ठीक है। ठीक है वरिंदर, फिर ओहो जिहा आपां ब्याह धूम धाम नहीं करांगे पुत। हाँ हाँ शुक्र है। धन्यवाद बीबी, मैनू बहुत वधिया लग्या, तू आपदी सोच बदल ली। हाँ ठीक। चाह बना के लेके आनी सारे वास्ते चाह चंगा पुत बना पुत वधिया बनाई लै चाह पा ली टी सीना दे करे फोन करके दस दो बेबे दे बापू नू भी सारा परिवार मन गया वास्ते कोई गल नहीं मैं बापू जी नू हुणी फोन करदा हां जी कोई ना चाह वधिया बनाई पुत बधिया होया शुक्र है पुत चाह बनाई ना वास्ते ना बेबे असी चाह नहीं पीनी तुसी पांच दिन का कहा सी कि पांच दिन बाद आ जाओ ਤੇ ਪ੍ਰੀਤ ਦਾ ਸਗਨ ਕਰਕੇ ਲੈ ਜਾਓ। ਅੱਜ 7 ਦਿਨ ਹੋ ਗਏ ਤੇ ਸਗਨ 2 ਦਿਨ ਹੋ ਗਏ ਤੁਹਾਨੂੰ ਫੋਨ ਕਰਦਿਆਂ ਨੂੰ, ਤੁਸੀਂ ਸਾਡਾ ਫੋਨ ਤੱਕ ਨਹੀਂ ਚੁੱਕਿਆ। ਤੁਸੀਂ ਮੈਨੂੰ ਸਿੱਧੀ ਗੱਲ ਦੱਸੋ, ਮੇਰਾ ਪ੍ਰੀਤ ਨਾਲ ਸਗਨ ਪਾਉਣਾ ਕਿ ਨਹੀਂ ਪਾਉਣਾ? ਪੁੱਤ ਇੰਨਾ ਤੱਕ ਰੌਲਾ ਪੈ ਕੇ ਹਟਿਆ, ਇੰਨੇ ਦਿਨਾਂ 'ਚ ਤਾਂ ਘਰ ਵਿੱਚ ਸਮਝੌਤਾ ਹੀ ਮਸਾ ਹੁੰਦਾ ਹੈਗਾ ਤੇ ਤੁਸੀਂ ਰਿਸ਼ਤੇ ਦੀ ਗੱਲ ਕਰਦੇ ਹੋ ਹਜੇ। ਤੁਹਾਨੂੰ ਕਿਹਾ ਸੀ ਨਾ ਵੀ ਅਸੀਂ ਫੋਨ ਕਰਕੇ ਕਹਿ ਦਾਂਗੇ, ਆਪਣੇ ਆਪ ਹੀ ਦੱਸ ਦਾਂਗੇ, ਫਿਰ ਤੁਸੀਂ ਕਿਉਂ ਆਏ? ਨਾ ਭੈਣ ਜੀ ਹਜੇ ਤੁਹਾਡੀ ਸਲਾਹ ਬਣੀ ਨਹੀਂ। ਸਾਨੂੰ ਤਾਂ ਹੁਣ ਕੁੜੀ ਵੀ ਰੋਜ਼ ਪੁੱਛਣ ਲੱਗ ਗਈ, ਆਂਟੀ ਗਵਾਂਢੀ ਵੀ ਰੋਜ਼ ਪੁੱਛਦੇ ਆ ਵੀ ਕਦੋਂ ਮੁੰਡਾ ਵਿਆਹ ਕੇ ਲਿਆਉਂਗੇ। ਹੋਰ ਸਾਡੀ ਤਾਂ ਪੂਰੀ ਮਹੱਲੇ 'ਚ ਬੇਇੱਜ਼ਤੀ ਹੋਈ ਪਈ ਹੈ ਭੈਣ ਜੀ। ਆਂਟੀ ਗਵਾਂਢੀ ਤਾਂ ਸਾਨੂੰ ਵੀ ਪੁੱਛਦੇ ਆ ਵੀ ਕੀ ਰੌਲਾ ਪਿਆ ਇਸ ਤੁਹਾਡੇ। ਮੈਂ ਕੀ ਦੱਸਾਂ, ਮੇਰੀ ਬੇਇੱਜ਼ਤੀ ਨਹੀਂ ਮੇਰੇ ਧੀਆਂ ਨਾਲ? ਤਾਇਆ ਜੀ ਮੇਰੀ ਗੱਲ ਸੁਣੋ। ਹਾਂ ਉਹ ਵੀ ਵਿਚਾਰੇ ਆਪਣੇ ਵਰਗੇ ਨੇ, ਨਾਲੇ ਉਹਨਾਂ ਦੀ ਕੁੜੀ ਨੂੰ ਵੀ ਤਾਂ ਮਾਂ ਦੀ ਲੋੜ ਹੈ। ਜੇ ਤੁਸੀਂ ਪ੍ਰੀਤ ਭੈਣ ਦਾ ਸਾਕ ਨਹੀਂ ਕਰਨਾ ਤਾਂ ਜਵਾਬ ਦੇ ਦਿਓ, ਜੇ ਕਰਨਾ ਤਾਂ ਹਾਂ ਕਰ ਦਿਓ। ਕਾਹਨੂੰ ਵਾਰ ਵਾਰ ਗੇੜੇ ਮਰਵਾਈ ਜਾਂਦੇ ਹੋ? ਨਾਲੇ ਉਹਨਾਂ ਦੀ ਬੇਇੱਜ਼ਤੀ ਹੁੰਦੀ ਹੈ ਨਾਲੇ ਆਪਣੀ ਹੁੰਦੀ ਆ। ਜੇ ਆਪਾਂ ਬੇਇੱਜ਼ਤੀ ਕਰਨੀ ਦੇਖੀਏ ਤਾਂ ਧੀਏ ਫਿਰ ਆਪਾਂ ਪੂਰਾ ਕਰ ਲਾਂਗੇ ਜਿਵੇਂ ਹੁਣ ਹਿਸਾਬ ਚ ਆਈ। ਹਾਂ ਬਾਪੂ ਰਹਿ ਤਾਂ ਤੁਸੀਂ ਉਹਦੇ ਵੀ ਕਿਹਾ ਸੀ ਕਿ ਅਸੀਂ ਰਹਿ ਕਰਕੇ ਦੱਸਾਂਗੇ, ਪਰ ਅੱਜ ਸਾਨੂੰ ਪੱਕੀ ਗੱਲ ਦੱਸੋ, ਅੱਜ ਅਸੀਂ ਪੋਲੇ ਪੈਰੀ ਨਹੀਂ ਜਾਣਾ। ਤਾਇਆ ਜੀ ਇਹਨਾਂ ਨੂੰ ਜਵਾਬ ਦੇ ਦਿਓ ਨਾ, ਤੁਸੀਂ ਕਿਵੇਂ ਦਹਾਜੂ ਨਾਲ ਭੈਣ ਦਾ ਵਿਆਹ ਕਰ ਸਕਦੇ ਹੋ ਭਲਾ? ਧੀਏ ਜੇ ਬੇਇੱਜ਼ਤੀ ਕਰਨੀ ਦੇਖਦਾ ਤਾਂ ਰਿਸ਼ਤਾ ਆਪਾਂ ਨੂੰ ਪ੍ਰੀਤੀ ਦਾ ਕਰਨਾ ਹੀ ਪਊਗਾ। ਨਹੀਂ ਹਜੇ ਕੋਈ ਰਾਏ ਨਹੀਂ ਆਪਣੀ, ਹਜੇ ਆਪਣੇ ਪ੍ਰੀਤ ਨੂੰ ਵੀ ਤਾਂ ਸਲਾਹ ਲੈਣੀ ਹੈ ਉਹਦੀ ਵੀ ਉਹ ਕੀ ਕਹਿੰਦੀ ਆ। ਨਾਲੇ ਤਾਇਆ ਜੀ ਪ੍ਰੀਤ ਕਿਵੇਂ ਦਹਾਜੂ ਨਾਲ ਵਿਆਹ ਕਰਵਾ ਲੂਗੀ? ਜਦੋਂ ਮੈਂ ਕਹਿਤਾ ਹਾਂ ਧੀਏ ਵੀ ਰਿਸ਼ਤਾ ਤਾਂ ਕਰਾਂਗੇ, ਹੁਣ ਇੰਨਾ ਨਹੀਂ ਵੀ ਦੇਖਣਾ? ਨਹੀਂ ਜੇ ਉਹਦੇ ਨਾ ਪਸੰਦ ਹੋਇਆ ਫਿਰ ਉਹਦੇ ਉੱਪਰ ਦੀ ਹੋ ਕੇ ਥੋੜੀ ਕਰਿਆ ਜਾਂਦਾ ਧੀਏ। ਬਸ ਠੀਕ ਆ ਬਾਪੂ ਜੀ, ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਤੁਹਾਨੂੰ 2 ਦਿਨਾਂ ਦਾ ਟਾਈਮ ਹੋਰ ਦਿੰਦੇ ਹਾਂ। ਤੁਸੀਂ ਪ੍ਰੀਤ ਨਾਲ ਗੱਲ ਕਰਕੇ ਤੇ ਸਾਨੂੰ ਦੱਸ ਦਿਓ, ਫੋਨ ਕਰ ਦਿਓ, ਅਸੀਂ ਆ ਜਾਾਂਗੇ ਤੇ ਆਨੰਦ ਕਰਕੇ ਲੈ ਜਾਾਂਗੇ ਉਹਨੂੰ। ਤਾਇਆ ਜੀ ਤੁਹਾਡਾ ਪੱਕਾ ਫੈਸਲਾ ਇਹ? ਹਾਂ ਕਰ ਦਿਆਂਗੇ ਰਿਸ਼ਤਾ। ਬਾਪੂ ਇਹ ਕਿਵੇਂ ਹੋ ਜੂਗਾ? ਪ੍ਰੀਤ ਦੀ ਉਮਰ ਦੇਖੀਏ ਕਿੰਨੀ ਆ, 20 ਸਾਲ ਦੀ ਆ, ਤੇ ਇਹਦੀ ਉਮਰ ਦਾ ਕਿੰਨਾ ਵੱਟਾ ਗਾ? ਇਹ ਨਹੀਂ ਹੋਣਾ ਵੀਰੇ। ਬਈ ਅੱਜ ਕੱਲ੍ਹ ਉਮਰਾਂ ਕੋਈ ਨਹੀਂ ਦੇਖਦਾ। ਬਾਪੂ ਜੀ ਤੁਹਾਡਾ ਧੰਨਵਾਦ, ਚੱਲ ਆ ਜਾ ਬੇਬੇ ਆਪਾਂ 2 ਦਿਨਾਂ ਬਾਅਦ ਆਵਾਂਗੇ। ਤਾਇਆ ਜੀ ਇਹ ਕੀ ਕੀਤਾ ਤੁਸੀਂ? ਤੁਸੀਂ ਭੈਣ ਨੂੰ ਪੁੱਛ ਤਾਂ ਲੈਂਦੇ ਇੱਕ ਵਾਰੀ, ਨਾਲੇ ਤੁਸੀਂ ਸੋਚ ਵੀ ਕਿਵੇਂ ਲਿਆ ਵੀ ਤੁਹਾਡੀ ਕੁੜੀ ਦਾ ਸਾਕ ਦਹਾਜੂ ਨਾਲ ਹੋ ਜਾਊਗਾ? ਮੈਂ ਜੋ ਕੀਤਾ ਸੋਚ ਸਮਝ ਕੇ ਕੀਤਾ ਪੁੱਤਾ। ਮੈਂ ਕਦੇ ਵੀ ਨਹੀਂ ਹੋਣ ਦਿੰਦੀ ਪ੍ਰੀਤ ਦਾ ਰਿਸ਼ਤਾ। ਕਿਉਂ? ਜੇ ਪ੍ਰੀਤ ਦਾ ਰਿਸ਼ਤਾ ਕਰੋਗੇ ਨਾ ਤੇ ਮੈਂ ਮਰ ਜਾਊਂਗੀ। ਮੈਂ ਕਦੇ ਨਹੀਂ ਹੋਣ ਦਿੰਦੀ ਮੇਰੀ ਧੀ ਦਾ ਰਿਸ਼ਤਾ। ਤਾਇਆ ਕਾਹਨੂੰ ਕਲੇਸ਼ ਪਾਇਆ ਤੁਸੀਂ ਨੇ ਘਰ 'ਚ? ਮੈਂ ਤਾਂ ਆਪਾਂ ਜਵਾਬ ਦੇਣਾ ਹੱਕ ਬਣਦਾ ਸੀ ਆਪਣਾ, ਤੁਹਾਨੂੰ ਜਵਾਬ ਦੇਣਾ ਚਾਹੀਦਾ ਸੀ। ਮੇਰੀ ਗੱਲ ਸੁਣੋ, ਜੇ ਤੁਸੀਂ ਮੇਰਾ ਦਹਾਜੂ ਨਾਲ ਸਾਕ ਨਹੀਂ ਦੇਖਣਾ ਚਾਹੁੰਦੇ ਸੀ ਪਰ ਪ੍ਰੀਤ ਦਾ ਕਿਵੇਂ ਦੇਖਣਾ ਚਾਹੁੰਦੇ ਹੋ? ਉਹ ਤਾਂ ਤੁਹਾਡੀ ਸਕੀ ਧੀ ਹੈ ਨਾ। ਪਹਿਲੀ ਗੱਲ ਤਾਂ ਮੇਰੀ ਧੀ ਹਜੇ ਵਿਆਹ ਦੇ ਲਾਇਕ ਹੀ ਨਹੀਂ ਸੀ, ਜਿਹੜੀ ਮੇਰੀ ਧੀ ਨੂੰ ਹਜੇ ਵਿਆਹਾਂ 'ਚ ਪਾਤਾ। ਮੇਰੀ ਧੀ ਦੇ ਖੇਡਣ ਦੇ ਉਮਰ ਸੀਗੀ, ਖਾਣ ਹੰਡਾਉਣ ਦੀ ਉਮਰ ਸੀ। ਤੁਸੀਂ ਮੈਨੂੰ ਕੀ ਸਮਝਦੇ ਹੋ? ਮੈਂ ਕਮਲ ਹੈ, ਜਿਹੜੀ ਗੱਲ ਕਰ ਲਈ ਮੈਂ ਕਰ ਲਈ। ਹੁਣ ਫਿਰ ਮੇਰਾ ਵੀ ਫੈਸਲਾ ਇੱਕ, ਜੇ ਤੁਸੀਂ ਵਿਆਹ ਉੱਥੇ ਕਰਦਾ ਨਾ ਤੇ ਮੈਂ ਵੀ ਆਪਣੀ ਜਾਨ ਦੇ ਦੂੰਗੀ। ਬੀਬੀ ਕੀ ਇਹ? ਛੱਡੋ ਨਹੀਂ ਰਹਿਣ ਦੇ, ਕਿਧਰੇ ਨੀ ਮਰਦੀ ਇਹ।
ड्रामेबाज है। ताया जी तुसी जाओ जाओ उधर। नहीं पुत, मैनू मर जान दे, मेरी धी का रिश्ता किवें हो जूगा। बीबी है कि मेरा रिश्ता हो जूगा, मैं हैगी हाँ थोड़े नाल, मेरे तो तुहानू विश्वास नहीं हैगा। मेरी गल सुनो, ताया जी ने जल्दबाजी दे विच फैसला किया, मैं उन्हां तो टाल करवा दूंगी। जो तो मेरा दोहाजू नाल नहीं विआह होण दिता किसी ने, फिर प्रीत भैन का किवें होजू। हाँ धीए मेरी गल सुन लग, हुण तां नहीं तुसी मरमुर नाल काम करदे ना। नहीं करदी, मेरी एक गल मन, तुसी जो भी कहोगे मैं मनूंगी, दसो। मनेगी? हाँ। तू वरिंदर नाल रिश्ता तोड़ दे। रिश्ता तोड़ दे? हाँ। बीबी केहो जी गल कर दे, तुसी फिर उन्हां गल्लां ते आ गए। बस उहदे नाल रिश्ता तोड़ दे, नहीं मेरी मौत है। थोनू की मिलूगा मेरा ते वरिंदर दा रिश्ता तोड़वा के? मैनू मेरी धी दा की बनूगा। तुसी हाले भी चाहुंदे हो वी प्रीत दा वरिंदर नाल रिश्ता होवे? हाँ मैं चाहुंदी हां। चल ठीक है, दस मैं चाहिंदी हां कुवरिंदर? तुसी चाहिंदे हो बीबी? हुण मेरी एक गल होर सुन लो, हुण प्रीत दा ते वरिंदर दा रिश्ता होण तों ना कोई भी नहीं रोक सकदा। मैनू थोड़े सिर दी सौं लगे, मैं वरिंदर नूं रिश्ते वास्ते मना करूंगी। ठीक है धीए मेरी गल सुन लै, जिहड़ा मेरा पहला रूप सी ना वह मेरा नरवाई वाला सी, जे इदों वध तू कोई गड़बड़ कीती ना मैं दूजा रूप धार लऊंगी, सुनिया? ठीक है। सियाने सच ही कहिंदे हुंदे ने, वारिस शाह ना आदतां जांदियां ने, भावें कट्टी गई बोरियां बोरियां जी। बीबी सच्ची चाहुंदी है भी मेरा वरिंदर नाल रिश्ता ना हो जाए, मतरेई तां मतरेई ही हुंदी है, सखी थोड़ी बन जूगी। नाले मैं भी इन्नी पागल क्यों हाँ, जदों बीबी चाहुंदी है नहीं मेरा वरिंदर नाल विआह हो जाए, मैं क्यों अड़ी बैठी हाँ? फिर हुण तां वरिंदर दा ते प्रीत दा ही विआह होगा, चाहे इहदे वास्ते मैनूं कुछ भी करना पवे। की कहती पुत्त, हो मर जान दें दिना नूं क्यों बचाउणा सी, इह कित्थे मरदी है? ताया जी कित्थे मर जान दें दी मैं, तुसी किहो जिहियां गल्लां करदे हो, लोक की कहिंदे? ओ जे इह मर जे पर निबड़े काम अपना कलेसी मुक जे पुत्त, किहो जिहियां गल्लां करनियां सी? ताया जी मैनूं तां लगदा सी कितें बीबी बदल गई, पर ਮੈਨੂੰ ਨਹੀਂ ਲੱਗਦਾ ਵੀ ਕੁੱਤੇ ਦੀ ਪੁੱਛ ਕਦੇ ਸਿੱਧੀ ਵੀ ਹੋ ਜਾਂਦੀ ਹੁੰਦੀ ਆ। ਇਹ ਨਹੀਂ ਕਿ ਬਦਲਣਾ ਪਤਾ, ਇਹ ਤਾਂ ਮੈਨੂੰ ਪਤਾ ਮੈਂ ਇਹਦੇ ਨਾਲ ਜ਼ਿੰਦਗੀ ਕਿਵੇਂ ਲੰਘਾਈ ਹੈ। ਤਾਇਆ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਇੱਕ ਗੱਲ? ਗੱਲਾਂ ਤਾਂ ਦੋ ਕਰ, ਕੰਮ ਦੀ ਹੋਵੇ ਪੁੱਤ। ਤਾਇਆ ਜੀ ਗੱਲ ਤਾਂ ਕੰਮ ਦੀ ਆ, ਪਰ ਸਮਝ ਨਹੀਂ ਆ ਰਹੀ, ਤੁਸੀਂ ਵੀ ਕਹੋਗੇ ਵੀ ਇਹ ਕੁੜੀ ਜੀ ਕਰੀ ਕੀ ਜਾਂਦੀ ਆ, ਕਦੇ ਕੁਛ ਕਹਿ ਦਿੰਦੀ ਆ ਕਦੇ ਕੁਛ ਕਹਿ ਦਿੰਦੀ ਆ। ਕੀ ਗੱਲ ਹੈ? ਦੇਖੋ ਤਾਇਆ ਜੀ, मैं बीबी नूं मरदा तां देख नहीं सकती, नाले इहो जिहे बंदे दा की इतवार हुंदा, कुछ खा पी के मर गई जां कुछ कर लिया, नाले तां आपां सारे थाने च जावांगे, ते नाले दूजी गल अपने परिवार दा मैंबर जाऊगा, मैं तां नहीं सहार सकती, नाले मेरी तां बीबी दूजी मां वर्गी आ, मैं आपदी मां नूं मरदी नूं किवें देख सकदी आ? इह तां सियाणी गल आ पुत्ता, पर जे इह मर जे आपां सौखे हो जाईए। ताया जी मैं इह गल कहणी सी वी बीबी दी इक शर्त है। की? बीबी की शर्त यह है भी जे मैं वरिंदर ने विआह करवाया तो वह मर जूगी। अच्छा, जे वरिंदर ने तू विआह करा लिया वह मर जूगी? उन्हें कहा कि विआह वास्ते मना कर दे। देख ले ना पुत, यह काम नहीं करना। पर ताया जी मैं होर की करा, मैं तो बीबी के सिर ते हाथ रख के सौं भी खाया ही। तू कमल मारी जानी कुड़िए, कितने किमें कितने किमें की सौं खाया ही? ताया जी सौं तो मैं यही खाधी है भी मैं वरिंदर ने विआह नहीं करवाउंदी, होर भी मैं की कर सकती सी, मैं भी तो मजबूर हाँ बापू जी, नाले मैं नहीं चाहती भी मेरे करके वह इंसान चलिया जाए जिन्हों मैं बीबी आखदी हाँ, नाले बीबी के मर जाने बाद मैं बीबी किनू आखूंगी, हूँ कोई इंसान तो हैगा जिन्हों मैं अपनी माँ कह के बुला सकती हाँ, हूँ तुम आप ही दसो, मैंने तो सौं खानी ही पैनी सी। पुत, तू वो मगर क्यों लग गई? वह कहू मरती है, वह तो आपू सारे मार के नहीं मरती, भी बारी मेरे नाल लड़के कदे फाहा लैण नूं भज लैंदी आ, कदे चाकू चक के भज लैंदी है, वह नहीं मरदी, उहदे पिछे ना लगती है, विआह होगा तां तेरा वरिंदर नाल ही होऊ। पर ताया जी किवें होऊगा विआह मेरा, जदों बीबी कही जांदी वी विआह होण नहीं देना मैं? बीबी तां तेरी सौ कु साखू,
वो कहने सारी दुनिया चलती है। नाले मैं तेनों एक बार कहना हूँ, तू भी बारी बारी बदल के बह जानी है। जे तू मेरे आखे लगना हूँ, तू वरिंदर नाली तरह विह हो, जे तू ये वादे घाटे करी तो अज तो मैं ना बापू कहीं ना ताया कहीं, जो मर्जी करी। एक तो कोई मेरी पूरी गल ही नहीं सुनता, मैं भी की करा। मां जो तू गई सी मैनू नाले ले जांदी, जे मैं जांदी आ ताही आ कुछ देखना पैंदा मैनू। बीबी कह दिंदी है तां विआह नहीं करवाउणा, ताया कह दिंदा तू उत्थे विआह करवाउणा, ते ओह बाई वरिंदर कोले सारे सुनेहे पहुँचा दिंदा। मैं तां कल्ली रह गई हुण, मैनूं सच्ची कोई समझ नहीं आ रही वी जे मैं वरिंदर नाल विआह करवाउणी आ तां बीबी कह दिंदी है मैं मरूंगी। ताया तां उही बोलदा रहिंदा जे बीबी सच्ची मर गई फिर, पर जे मैं वरिंदर नाल विआह ना करवाया फिर वरिंदर दा भी की बनूंगा। ला किधरों आई जाती है। सत श्रीकाल भैन जी। सत श्रीकाल भैन जी, हो ठीक हो? हाँ जी वधिया वधिया, तुसी सुनाओ? ठीक है जी, होर दसो? ठीक है जी बस वधिया। ते मैं आने होए? बस आने तां तुहानू पता ही है भैन जी। अच्छा, माड़ा मोटा सी भी अपनी तैयारी व्यारी करिए कुछ। वरिंदर नूं तां काली होई पई आ, कहना मम्मी हफ्ता हो गया गल्लां नूं, उन्हां नूं तां कोई उगू सुगू नहीं दित्ती गल दी, भी तूं जा के अज माड़ा मोटा पता सुता लै के आ भी किहड़ा कोई दिन दुन दिंदे ने सानूं। अच्छा हाँ भैन जी, फिर असं आपकी तैयारी भी करनी, तेन पता ही है यह कोई ब्याह शादी का काम है, यह कोई माड़ा मोटा काम है। ये तो गल मनती हाँ भैन जी मैं थोड़ी, पर मेरी धी तो जमी बेकार है। अच्छा जी। हाँ इन्नी पुछना, कदे ओह मुंडे कोले खड़ गई, कदे गलियां दे विच ओह मुंडे कोले खड़ गई। तुसी वरिंदर नूं कह दो ना करावे इहदे नाल विआह। भैन जी हुण करिए तां की करिए, मेरा वरिंदर तां इहदे बिना जिउ नहीं सकदा, सांच साह लैंदा उह तां कहिंदा मैं तां मर जाऊं, ब्याह कराउण तां गुलाबां वाली कराउणा। दस हुण मैं की कह सकदी हाँ, गभरू जबान पुत्त है। भला मेरी गल सुणो, मैं आपदी धी वास्ते थोड़ी झूठ बोलूंगी। ਇਹ ਤਾਂ ਗੱਲ ਸਿਆਣੀ ਹੈ ਭੈਣ ਤੇਰੀ, ਇਹ ਤਾਂ ਗੱਲ ਮੰਨਦੇ ਹੋ ਨਾ? ਹਾਂ ਹਾਂ, ਇਹਨੇ ਤਾਂ ਬਸ ਪੁੱਛਣਾ, ਇਹਨੇ ਤਾਂ ਮੇਰਾ ਭਚਾਲ ਹੀ ਪਾ ਰੱਖਿਆ। ਜਿੱਥੇ ਦੇ ਉਹਨੇ ਕਿੱਥੇ ਆਂਗੀ, ਆਹ ਸੇ ਆਉਂਦੀ ਇੱਧਰੋਂ ਹੈ ਜਾਂਦੀ ਇੱਧਰ ਆਏਗੀ, ਬਸ ਪੁੱਛਣਾ ਇੰਨਾ ਬਸ। ਸਾਡਾ ਮੁੰਡਾ ਵੀ ਕੰਜਰਾ, ਮਾੜਾ ਮੋਟਾ ਤਾਂ ਕੁਛ ਦੇਖੇ, ਬਾਹਰ ਅੰਦਰ ਤੁਰਿਆ ਫਿਰਦਾ ਹੈਗਾ ਵੀ ਇਹ ਕੁੜੀ ਕਿੱਥੇ ਖੜਦੀ ਹੈ ਕਿੱਥੇ ਬਹਿੰਦੀ ਹੈ। ਮੇਰੀ ਮੰਨੋ, ਤੁਸੀਂ ਵਰਿੰਦਰ ਨੂੰ ਐਂ ਕਹੋ ਵੀ ਮੈਂ ਆਪ ਦੇਖੀ ਆ ਉਹਨੂੰ ਖੜੀ। हाँ ये तो गल तेरी सही है भैने। हाँ। कोई तो ब्यों तो बनाने पाऊगी ना फिर ऐ भैने, आता वधिया मैनू सियाणी गल दसती। हाँ। पर मैनू ये खुबियां दा कुड़ी दा की पता, मैनू तां ऐ सीगा वी वरिंदर इन्नी सियाणी होऊ कुड़ी, सोहणी सुनखी देख ली उहने तां ही पसंद करदा उसनू। मैं तां ए तो टाल के मेरी छोटी कुड़ी नूं नानके तोरिया होयागा, ते होर तां होर मैं तां ए तो परां दूर ही रखदी आं, नाले ए कड़ा मेरी सकी कुड़ी है। अच्छा ए तां भैन जी मेरे देवर दी कुड़ी आ की। अच्छा अच्छा हाँ, इदा तो मैं पहला भी पता लगा सी। हाँ, ते मेरे गल गलावा पा के मस पुछना, बस आप दिन तो अगला समेट दिंदा, जिहड़ी दूजी रखनी है वह बहुत औखा है। भैन जी बाला औखा है, आपकी लाद नूं तां किहदे नाल मर्जी मोड़ के ला ला, बगाने ते पुत्त तां कहिंदे फिर भी माड़ा लगता। मेरी छोटी दा रिश्ता लै लो, मनो तो वह बाली सियाणी है मेरी धी, तां मैं कहा सी अख चपाई नहीं रड़कदी ना। मैं हुण मेरी गल सुन ला, हुण मैं तां वरिंदर नूं भाई सीधी गल है देख, तैं मैनूं सारी करतूत उहदी दसती। हाँ, मैं तां इह जी कुड़ी नूं चुल्हे ते वी ना चढ़न देवां। ना भैणे बच जाऊंगे, मैं तां चंगा ही कहनी आ। जे कोई नवां चंद चढ़ गया असीं लोकां मूहरे की नक दिखावांगे? इहदा आए नहीं पता भी किसे नाल भाजी ना जावे। मैं मर जा साडा जमी पट्टी में सो जी, फेर की करोगे? हाँ ना कोई ना, मेरी गल सुन ला। हाँ। मैं मेरे पुत नूं किवें ना किवें किवें मर्जी पवावां, पर मैं गुलाबों नाल विआह होण भी नहीं दिंदी। कोई ना मैं पमा लूंगी। मेरी गल सुन ला, मेरा तो ना ना लई, बस साफ लफ्जा जी कह दी ना ना। ठीक हाँ। है भैने, कोई ना मैं कर दी वरिंदर ना जाके गल। किते सौ खादी हूं तां मेरी। सत श्री अकाल जी। सत श्री अकाल पुत, किवें हो? ठीक हो? हाँ ठीक है बेटे, वधिया बस। चलो वधिया, तुसी आ गए। मैं भी बीबी नूं कहा सीगा, मैं कहा जाके सुनेहा ला आउंदे घरे, ते मैं पानी नहीं दित्ता हैगा। पानी तो असं गल्ला गल्ला ची भुल गए। कोई ना ना, पानी तो भाई मैं पी के आई सी घरे। कोई ना, मैं ग्लास चाह बना के लेके आनी आ। ना ना बस भाई, कोई लोड़ नहीं चाह चू दी, ते मैं तो फिर आए, मैं चल माड़ी मोटी खैर सुख पछावा जाती आउंदी जी। कोई गल नहीं मम्मी, तुसी चाह दा पी लो, तुसी बिना चाह दे मुड़ोगे? ना ना बस बस राजे, चाह दी कोई लोड़ नहीं। पानी लिया दे पुत्त, पहले पानी लिया दे। वरिंदर ने भेजा थानू? हां वरिंदर ने भेजा सीगा। अच्छा, ते कहना मम्मी नाल तां तू मामा बीमार हो गया सी, उहदा पता लिया भी चल मुड़दे होई माड़ा मोटा उधर जाए।
खैर सुखी का पता हो जाऊगा। मेरी गल सुनो, इनू पर कहना इन्हे तो मेरी सहु खाधी, मैं वरिंदर ना रिश्ता नहीं करवाना। सहु खा ली होर थोनू की कही जाती है खबर कि साइया लाई है पेकी गई तेन पहला दस के हटिया ठीक है। मैं तो ठंडा ठंडा पी के तेन पता ही पेट जा फरना कोई गल नहीं। चल कोई गल नहीं। मम्मी सारे ठीक सी के करे वरिंदर ते सब कुछ ठीक है भाई। अच्छा हां बस कुछ मेरे बड़ा अज सिर ज उठया पैगा। अच्छा। मैं थों वाली गल जी भी नहीं हुंदी हैगी। फिर तुसी सानू फोन करके हाँ। बुला लंदे बीबी आ जांदे थोड़े कोले गल। चल कोई ना भाई, कानू खाई देनी है मक्का। चाय बनाओ बीबी, नवी नवी रिश्तेदारी है, चाय बना लेने थोड़ी। ना ना बस भाई, मैं तो कासे दी लोड नहीं। ठीक है हां चंगा पुत्त बनिया चाह दी। पता नहीं की मेरे पुत्त ने जादू फेरिया जेड़ा ये मगर लग्या फिर। होर मैं की कहनी है गी, मैं आई कहनी है भी तुसी अपने पुत्त नूं समझाओ भी इन्हां चक्करां च फसे। मेरी गल सुन ला, मैं तो हुण होर स्कीम करूँगी। मैं तो वरिंदर नूं जाके ये गल कह दूँ भाई, मैं जदों तेरे नानकी जांदी सी वो तो किसी नाल मोटरसाइकिल ते चढ़ी जांदी सी, मेरा तो उदों कालजा मच गया। मैं नहीं भाई इहजे नूं ते नूं उह करदी, आए लाऊं तो दूसरे तैनूं की पता कहना। तुसी मेरी गल सुनो, उहनूं मनाओ, ਉਹਨੂੰ ਕਹਿਣਾ ਵੀ ਛੋਟੀ ਦਾ ਰਿਸ਼ਤਾ ਲੈ ਲੈਣੇ ਆ। ਛੋਟੀ ਦਾ ਲੈ ਲੈਣੇ ਆ, ਅਸੀਂ ਖੁਸ਼ ਆ। ਛੋਟੀ ਦਾ ਬਸ ਫਿਰ ਠੀਕ ਹੈ, ਛੋਟੀ ਦਾ ਰਿਸ਼ਤਾ ਹੀ ਲਾਉਂ ਭੈਣੇ। ਮੈਂ ਬੇਫਿਕਰ ਰਹਿ ਤੂੰ, ਮੈਂ ਪੂਰੀ ਖੁਸ਼। ਮੁੰਡੇ ਨੂੰ ਤਾਂ ਮੈਂ ਪੂਰੀਆਂ ਚਾਬੀਆਂ ਲਾ ਦੂੰਗੀ ਜਾ ਕੇ, ਬੇਫਿਕਰ। ਚਲੋ ਕੋਈ ਨਾ, ਹਾਂ ਚੰਗਾ ਭੈਣੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਮੂਡ ਹੀ ਖਰਾਬ ਹੋ ਗਿਆ। ਐਂ ਲਾਇਆ ਕੋਕੇ, ਹੁਣ ਕਿਵੇਂ ਨਾ ਮੁੱਕਰੂਗੀ। ਮਾਂ, ਹਾਂ ਪੁੱਤ। ਮੈਂ ਪ੍ਰੀਤ ਨੂੰ ਜਾ ਕੇ ਲਿਆਉਂਦੇ, ਕਿੰਨੇ ਦਿਨ ਹੋ ਗਏ ਉੱਥੇ ਬੈਠੀ ਨੂੰ। ਮੇਰੀ ਗੱਲ ਸੁਣੋ, ਤੇਰੀ ਮਾਮੀ ਬਿਮਾਰ ਹੈਗੀ, ਲਾਇਆ ਹੁਣ ਦੇ 4 ਦਿਨ ਹੈ, ਨਾਲੇ ਉਹਨਾਂ ਕਾਲਜ 'ਚ ਛੁੱਟੀਆਂ ਲੈਤੀਆਂ ਹੋਈਆਂ ਨੇ ਗਈਆਂ। ਉਹ ਕੋਈ ਤਾਂ ਉਹਦੀ ਮਾਮੀ ਬਿਮਾਰ ਨਹੀਂ, ਉਹੀ ਬਹਾਨੇ ਲਾ ਕੇ ਬਾਹਰ ਰੱਖਿਆ ਕੁੜੀ ਨੂੰ ਉੱਥੇ। ਕੁੜੀ ਨੂੰ ਤਾਂ ਮੈਂ ਲੈ ਕੇ ਆਉਂ ਨਾ, ਲੋਕ ਕੀ ਕਹਿਣਗੇ? ਕੀ ਕਹਿਣਗੇ ਵੀ ਬਿਮਾਰ ਤੋਂ ਵੀ ਲੈ ਗਏ? ਉਹ ਮਾਮੀ ਬਿਮਾਰ ਆ, ਉੱਥੇ ਸਾਹਮਣੇ ਵਾਲੇ ਥੋੜੇ ਆ ਉਹਨੂੰ, ਤੇ ਇੱਥੇ ਘਰੇ ਕੁੜੀ ਦਾ ਵਿਆਹ ਨਹੀਂ ਧਰਿਆ ਵਾ। ਬਸ ਮੈਥੋਂ ਮੱਥਾ ਨਹੀਂ ਵੱਜਦਾ ਤਾਂ ਚਾ ਬਗ ਜਾ। ਆ ਮੈਂ ਤਾਂ ਉਹਨੂੰ ਲੈ ਕੇ ਆਉਣਾ। ਲਿਆ ਕੋਈ ਨਾ ਬਗ ਜਾ। ਆਹੋ ਇਹ ਵਿਆਹ ਕਹੀ ਜਾਂਦਾ ਹੈ, ਵਰਿੰਦਰ ਦੀ ਮਾਂ ਤਾਂ ਇੱਥੇ ਘਰੇ ਆ ਕੇ ਮੁੱਕਰ ਗਈ। ਕੌਣ ਕਹਿੰਦਾ ਹੈਗਾ? ਲੈ ਮੇਰੇ ਕੋਲ ਆਈ ਸੀ। ਐਂ ਕਿ ਮੁੱਕਰ ਗਈ? ਕੱਲ ਤਾਂ ਸਾਰੀ ਗੱਲਬਾਤ ਹੋਈ ਇੱਥੇ ਵਰਿੰਦਰ ਦੇ ਮੂੰਹ ਤੇ। ਨਾਲੇ ਤਾਂ ਗਲਾਬੋ ਮੇਰੇ ਕੋਲ ਸੌ ਖਾ ਗਈ। ਮਾਂ ਰਹਿਣ ਦੇ, ਮੈਂ ਤਾਂ ਵਿਆਹ ਕਰਾਉਣਾ ਹੀ ਨਹੀਂ ਉੱਥੇ। ਅੱਛਾ ਹਾਂ, ਮੈਨੂੰ ਪਤਾਗਾ ਸਭ ਤੇਰੀਆਂ ਪੜਤਾਂ ਪੜਾਈਆਂ ਹੋਣਗੀਆਂ। ਬੇ ਤੂੰ ਮੇਰੇ ਤੇ ਯਕੀਨ ਹੀ ਨਹੀਂ ਕਰਦਾ ਹੈ? ਪਤੀ ਹੈਗਾ ਨਾ ਗਲਾਬੋ, ਇਹ ਗੱਲ ਕਹੇ ਕਹਿੰਦੀ ਕਿਉਂ ਨਹੀਂ? ਪੁੱਛ ਲੈ ਜਾ ਕੇ, ਕਹਿੰਦੀ ਨਹੀਂ। ਆਵੇਂ ਲੁੱਤੀ ਹੋਣੀ ਹੋਏਗੀ, ਮੇਰੇ ਤੇ ਯਕੀਨ ਹੀ ਨਹੀਂ ਕਰਦੇ। ਪਤਾ ਨਹੀਂ ਪਿਓ ਪੁੱਤ ਦੋਨੇ ਇਹੋ ਜਿਹੇ ਹੋ। ਗਲਾਬੋ? ਹਾਂ ਬਈ। ਕੀ ਕਰੀ ਜਾਂਦੀ ਆ? ਬਈ ਦਾਲ ਧਰਦੀ ਸੀ। ਕਾਹਦੀ ਆ? ਹਰੀ ਮੂੰਗੀ। ਰੋਜ਼ ਹੀ ਮੂੰਗੀ ਬਈ, ਰੋਜ਼ ਹੀ ਮੂੰਗੀ। ਚੱਲ ਮੂੰਗੀ ਦਾ ਛੱਡ, ਤੂੰ ਮੇਰੀ ਗੱਲ ਸੁਣ। ਹਾਂ। ਤੈਨੂੰ ਜਮੀ ਨਹੀਂ ਪਤਾ ਲੱਗਦਾ ਇੰਨੀ ਭੋਲੀ ਬਣਦੀ ਰਹਿਣੀ ਹੈਗੀ। ਮਾਂ ਨੇ ਪਤਾ ਕੀ ਕਿਹਾ ਅੱਜ ਮੈਨੂੰ? ਕਹਿੰਦੀ ਵਰਿੰਦਰ ਦੀ ਮਾਂ ਨੇ ਜਵਾਬ ਦੇ ਗਈ ਕਹਿੰਦੀ ਵਿਆਹ ਨੂੰ। ਬਈ ਵਰਿੰਦਰ ਦੀ ਮੰਮੀ ਨੇ ਜਵਾਬ ਨਹੀਂ ਦਿੱਤਾ। ਅਸਲ ਦੇ ਵਿੱਚ ਪਤਾ ਕੀ ਹੋਇਆ ਸੀ? ਜਦੋਂ ਬੇਬੇ ਉਦੋਂ ਮਰਨ ਵਾਸਤੇ ਭੱਜੀ ਸੀ ਨਾ, ਔਰ ਚਾਕੂ ਪਿਆ ਸੀ ਅਕੇ ਆਪਦੀ ਨਬਜ਼ ਵੜਦੀ ਆ ਮੈਂ ਜੇਬ, ਉਹ ਤਾਂ ਮੈਂ ਬੀਬੀ ਨੂੰ ਹਟਾਉਣ ਲੱਗ ਗਈ ਤੇ ਬੀਬੀ ਮੈਨੂੰ ਕਹਿੰਦੀ ਜੇ ਤੂੰ ਮੈਨੂੰ ਚਾਹੁੰਦੀ ਆ ਨਾ ਵੀ ਮੈਂ ਮਰਾਂ ਨਾ, ਤਾਂ ਮੇਰੇ ਸਿਰ ਦੀ ਸਹੁੰ ਖਾ ਜਾ, ਤੂੰ ਵਰਿੰਦਰ ਨਾਲ ਵਿਆਹ ਨਾ ਕਰਾ। ਵੀਰੇ ਮੈਂ ਕਾਲੀ ਕਾਲੀ 'ਚ ਵਰਿੰਦਰ ਬੇਬੇ ਦੇ ਸਿਰ ਦੀ ਸਹੁੰ ਖਾ ਗਈ ਵੀ ਮੈਂ ਵਰਿੰਦਰ ਨਾਲ ਵਿਆਹ ਨਹੀਂ ਕਰਾਉਂਦੀ। ਆਹ ਗੱਲ ਹੋਈ ਸੀ, ਹੁਣ ਮੈਨੂੰ ਕੁਝ ਸਮਝ ਨਹੀਂ ਆਉਂਦਾ। ਤਾਂ ਮੈਨੂੰ ਮਾਂ ਇਹ ਗੱਲ ਕਹਿੰਦੀ ਸੀ ਕਿ ਗਲਾਬੋ ਨੇ ਵੀ ਨਾ ਕਰਤੀ, ਮੈਂ ਇਹ ਆਖਿਆ ਵੀ ਗਲਾਬੋ ਐਂ ਨਾ ਕਿਵੇਂ ਕਰ ਦੂਗੀ। ਮੈਂ ਤਾਂ ਹੀ ਕੀ ਕਹਿੰਦੀ ਵਰਿੰਦਰ ਦੀ ਮਾਂ ਨੇ ਜਵਾਬ ਦਿੱਤਾ, ਵਰਿੰਦਰ ਦੀ ਮਾਂ ਨੇ ਜਵਾਬ ਦਿੱਤਾ ਤੇ ਅੱਗੇ ਵਰਿੰਦਰ ਨੇ ਵੀ ਕਿਹਾ। ਮੈਂ ਇਹ ਸੋਚਦਾ ਵੀ ਵਰਿੰਦਰ ਦੀ ਮਾਂ ਤਾਂ ਚਾਹੇ ਜਵਾਬ ਦੇ ਗਈ ਹੋਵੇ ਪਰ ਵਰਿੰਦਰ ਇਹ ਗੱਲ ਨਹੀਂ ਕਹਿ ਸਕਦਾ। ਨਹੀਂ ਵੀਰੇ, ਪਰ ਵੀਰੇ ਕੁਛ ਵੀ ਹੋ ਸਕਦਾ, ਨਾਲੇ ਆਪਾਂ ਨੂੰ ਕੀ ਪਤਾ, ਕੀ ਪਤਾ ਵਰਿੰਦਰ ਦੀ ਮੰਮੀ ਨੇ ਸੱਚੀਓ ਜਵਾਬ ਦਿੱਤਾ ਹੋਵੇ। ਮੈਂ ਤੈਨੂੰ ਬਈ ਐਂ ਕਹਿਣਾਗਾ, ਮਾਂ ਤਾਂ ਨਹੀਂ ਇੱਥੇ, ਚੁੱਪ ਕਰਕੇ ਨਾ ਮੈਂ ਵਰਿੰਦਰ ਨੂੰ ਲਾਉਣਾ ਫੋਨ ਤੇ ਆਪਾਂ ਸਮਾਧ ਤੇ ਮੱਥਾ ਟੇਕਣ ਦੇ ਬਹਾਨੇ ਵਗ ਜਾਂਗੇ ਤੇ ਉੱਥੇ ਵਰਿੰਦਰ ਨੂੰ ਬੁਲਾ ਲਾਂਗੇ, ਆਪਾਂ ਸਾਰੀ ਗੱਲਬਾਤ ਵਰਿੰਦਰ ਨਾਲ ਕਰਾਂਗੇ। ਹੁਣ ਐਂ ਆਪਾਂ ਨੂੰ ਕੀ ਪਤਾ ਕੀ ਹੋਈ ਜਾਂਦਾ ਗਾ, ਨਾਲੇ ਮੈਨੂੰ ਇੰਨਾ ਪਤਾ ਮਾਂ ਆ ਕੇ ਵਰਿੰਦਰ ਦੀ ਮੰਮੀ ਇੱਥੇ ਆ ਕੇ ਗਈ ਸੀ ਆਪਣੀ ਮੰਮੀ ਕੋਲੇ। ਵੀਰੇ ਪਤਾ ਕੀ ਗੱਲ ਹੈ, ਵਰਿੰਦਰ ਦੀ ਮੰਮੀ ਭਾਵੇਂ ਲੱਖ ਮੇਰੇ ਆਪਣੀ ਬੇਬੇ ਨਾਲ ਗੱਲ ਕਰਨ ਆਈ ਹੋਵੇ ਵਿਆਹ ਬਾਰੇ,
पर अपनी बेबे चाहती ही नहीं हैगी भी मेरा वरिंदर ना व्याह हो जाए। पता मैं सब पता है वरिंदर की मम्मी ने मना नहीं किया, ये सब अपनी बीबी के पवाड़े पवाए हुए ने। तो फिर मैं तुम्हें ऐ कहना है भी ये उदू वरिंदर की मम्मी उंगलों लाने तो पहला आप वरिंदर सारा कुछ समझा दिए। अच्छा तू ऐ कर तो मैं आप बहाने जोत लाने बहाने जाने तो आप मैं वरिंदर करता फोन तो तू चल चलिए ਵਰਿੰਦਰ ਤੁਹਾਨੂੰ ਬਾਈ ਨੇ ਫੋਨ ਕਰਕੇ ਦੱਸਿਆ ਹੋਣਾ ਵੀ ਗੁਲਾਬੋ ਨੇ ਤੇਰੇ ਨਾਲ ਗੱਲ ਕਰਨੀ ਹੈ। ਹਾਂ ਮੈਨੂੰ ਆਇਆ ਸੀ ਸੁਨੇਹਾ ਤਾਂ ਹੀ ਮੈਂ ਟਾਈਮ ਕੱਢ ਕੇ ਨਾ ਹੁਣ ਵੀ ਚੱਲ ਹੁਣ ਮੈਂ ਫ੍ਰੀ ਹਾਂ ਹੁਣ ਮੈਂ ਜਾ ਆਉਣਾ। ਤੁਸੀਂ ਆਪਣੀ ਮੰਮੀ ਨੂੰ ਭੇਜ ਤਾਂ ਦਿੱਤਾ, ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਆਪਣੀ ਮੰਮੀ ਨੂੰ ਸਾਡੇ ਘਰੇ ਕਿਹੜੀ ਗੱਲ ਕਰਨ ਵਾਸਤੇ ਭੇਜਿਆ ਸੀ? ਮੈਂ ਤਾਂ ਬੇਬੇ ਨੂੰ ਤਾਂ ਭੇਜਿਆ ਸੀਗਾ, ਮੈਂ ਚੱਲ ਹੁਣ ਤਾਂ ਬਹੁਤ ਟਾਈਮ ਹੋ ਗਿਆ ਵੀ ਵਿਆਹ ਦੀ ਗੱਲ ਕਰੇ ਆਉਣਗੇ ਵੀ ਕਾਹਨੂੰ ਵਾਲਾ ਟਾਈਮ ਪਾਉਣਾ ਹੈਗਾ। ਪਰ ਜਿਵੇਂ ਤੁਸੀਂ ਸਿਖਾ ਕੇ ਭੇਜਿਆ ਸੀ ਉਹੋ ਜਿਹਾ ਕੁਛ ਵੀ ਨਹੀਂ ਹੋਇਆ ਹੈਗਾ ਵਰਿੰਦਰ। ਮੈਨੂੰ ਨਹੀਂ ਪਤਾ ਕਸੂਰ ਮੇਰੀ ਬੀਬੀ ਦਾ ਕਿ ਤੁਹਾਡੀ ਮੰਮੀ ਦਾ, ਪਰ ਮੈਨੂੰ ਤਾਂ ਕੁੱਕੜਬਾਈ ਤੋਂ ਆਹ ਖਬਰ ਮਿਲੀ ਹੈ ਵੀ ਤੁਹਾਡੀ ਮੰਮੀ ਆ ਕੇ ਕਹਿ ਕੇ ਗਈ ਆ ਵੀ ਮੈਂ ਗੁਲਾਬੋ ਦਾ ਨਹੀਂ ਮੈਂ ਪ੍ਰੀਤੋ ਦਾ ਰਿਸ਼ਤਾ ਲੈਣਾ। ਉਹ ਹਲੇ ਤੱਕ ਵੀ ਯਾਰ ਉਹੀ ਗੱਲਾਂ ਦੇੜੇ ਹੋਏ ਨੇ, ਕਮਾਲ ਹੋ ਗਈ। ਨਗਲਾ ਬੋਏ ਕਿਵੇਂ ਹੋ ਸਕਦਾ, ਮੇਰੀ ਮੰਮੀ ਪੂਰੀ ਖੁਸ਼ ਹੋ ਕੇ ਗਈ ਸੀ ਘਰੋਂ, ਪੱਕਾ ਤੇਰੀ ਮੰਮੀ ਨੇ ਕੋਈ ਲੁੱਤੀ ਲਾਈ ਹੋਣੀ ਆ, ਬਹੁਤ ਚਲਾਕਤੀ ਵੀ ਹੈਗੀ ਉਹ। ਮੈਨੂੰ ਪਤਾ ਵਰਿੰਦਰ, ਪਰ ਹੁਣ ਮੈਨੂੰ ਸੱਚੀ ਸਮਝ ਨਹੀਂ ਆ ਰਹੀ ਵੀ ਗਲਤੀ ਕਿਹਦੀ ਆ। ਮੇਰੀ ਬੀਬੀ ਤਾਂ ਆਪ ਨਹੀਂ ਚਾਹੁੰਦੀ ਵੀ ਵਿਆਹ ਹੋ ਜੇ, ਅਤੇ ਰਹੀ ਗੱਲ ਤੁਹਾਡੀ ਮੰਮੀ ਦੀ, ਨਾਲੇ ਜੇ ਤੁਹਾਡੀ ਮੰਮੀ ਨਾ ਵੀ ਚਾਹੁੰਦੀ ਹੋਈ ਤਾਂ ਫਿਰ ਉਸ ਦਿਨ ਕਿਉਂ ਹਾਂ ਕੀਤੀ ਸੀ, ਹੁਣ ਕਿਉਂ ਨਾ ਕਰੀ ਜਾਂਦੇ ਆ? ਨਾਲੇ ਮੇਰੇ 'ਚ ਕਿਹੜੀ ਇਹੋ ਜਿਹੀ ਕਮੀ ਆ, ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ। ਮੇਰੇ 'ਚ ਸਿਰਫ ਇਹੀ ਕਮੀ ਆ ਕਿ ਮੈਂ ਤੁਹਾਡੇ ਬਰਾਬਰ ਪੜ੍ਹੀ ਲਿਖੀ ਨਹੀਂ ਹੈਗੀ। ਉਹ ਚੱਲ ਯਾਰ, ਉਹ ਤਾਂ ਮੈਨੂੰ ਆਪ ਪਤਾ ਹੈ ਨਾ ਵੀ ਉਹਨਾਂ ਨੂੰ ਐਂ ਵੀ ਪ੍ਰੀਤੀ ਦਾ ਵਿਆਹ ਕਰ ਦੇਣਗੇ ਸ਼ਾਇਦ। ਯਾਰ ਬਾਰ ਬਾਰ ਪ੍ਰੀਤੋ ਦੀ ਗੱਲ ਆਈ ਜਾਂਦੀ ਹੈ, ਮੈਂ ਤਾਂ ਤੁਹਾਨੂੰ ਇਹੀ ਕਹਿੰਦੀ ਸੀ ਵਰਿੰਦਰ, ਪਤਾ ਨਹੀਂ ਤੁਸੀਂ ਕਿਉਂ ਕਮਲੇ ਹੋਏ ਫਿਰਦੇ ਹੋ। ਜੇ ਤੁਹਾਡਾ ਪ੍ਰੀਤੋ ਨਾਲ ਵਿਆਹ ਕਰਦੇ ਨੇ ਤਾਂ ਫਿਰ ਉਹਦੇ 'ਚ ਕਿਹੜਾ ਕੋਈ ਕਮੀ ਆ, ਉਹ ਵੀ ਤਾਂ ਮੇਰੀ ਛੋਟੀ ਭੈਣ ਹੀ ਆ। ਉਹ ਐਂ ਕਮੀ ਦੀ ਗੱਲ ਨਹੀਂ, ਚੱਲ ਐਂ ਤਾਂ ਹੁੰਦਾ ਹੀ ਆ ਨਾ, ਰੂਹਾਂ ਤਾਂ ਅੱਡੀ ਨੇ, ਫਿਰ ਕਿਹੜੀ ਗੱਲ ਹੈ। ਪਰ ਮੈਨੂੰ ਉਹ ਨਹੀਂ ਵਧੀਆ ਲੱਗਦੀ ਹੈਗੀ, ਜਦੋਂ ਮੰਮੀ ਨੂੰ ਮੈਂ 20 ਵਾਰੀ ਕਹਿ ਤਾ ਸੀ ਮੈਂ ਵਿਆਹ ਹੁਣ ਗੁਲਾਬੋ ਨਾਲ ਹੀ ਕਰਾਉਣਾ, ਹੁਣ ਡੈਡੀ ਮੰਨੇ ਬੈਠੇ ਨੇ, ਇੱਧਰੋਂ ਤੁਹਾਡੇ ਡੈਡੀ ਮੰਨੇ ਬੈਠੇ ਨੇ, ਹੁਣ ਗਲਤੀ ਤਾਂ ਦੋਨੇ ਮੰਮੀਆਂ 'ਚ ਹੀ ਆ, ਹੁਣ ਕੀ ਸਮਝਾ ਲਈਏ? ਪਤਾ ਨਹੀਂ, ਵਿਆਹ ਕਾਹਦਾ ਹੋ ਗਿਆ ਤਾਂ ਕੁੰਭ ਦਾ ਨਹਾਉਣੇ ਹੋ ਗਿਆ। ਮੈਂ ਲਵਪ੍ਰੀਤ, ਮੈਂ ਤਾਂ ਐਂ ਕਹਿਣਾ ਆਪਾਂ ਜਲਦੀ ਜਲਦੀ ਨਾ ਵਿਆਹ ਦੀ ਤਰੀਕ ਕਢਾਈ ਲੈਂਦੇ ਹਾਂ। ਵਰਿੰਦਰ ਮੈਂ ਵੀ ਐਵੇਂ ਕਹਿੰਦੀ ਸੀ, ਨਾਲੇ ਬੇਬੇ ਨੇ ਤਾਂ ਅੱਜ ਮੈਨੂੰ ਸੌਂਹ ਖਵਾ ਲਈ ਆਪਦੇ ਸਿਰ ਦੀ। ਯਾਰ ਮੈਂ ਤਾਂ ਨਾ ਭੁਲੇਖੇ ਨਾਲ ਭੁੱਲ ਕੇ ਸੌਂਹ ਖਾ ਗਈ ਵੀ ਬੀਬੀ ਤੇਰੇ ਸਿਰ ਦੀ ਸੌਂਹ ਮੈਂ ਵਰਿੰਦਰ ਨਾਲ ਵਿਆਹ ਨਹੀਂ ਕਰਾਉਂਦੀ। ਉਹ ਜਾ ਯਾਰ, ਤੇਰੀ ਬੇਬੇ ਤਾਂ ਪਹਿਲੇ ਹੀ ਨਹੀਂ ਮਾਣ ਹੈਗੀ ਸੌਂਹ। ਪਰ ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਨਾਲੇ ਸੌਂਹ ਸੂਹਾਂ ਨਾਲ ਜੇ ਬੰਦੇ ਮਾਰਨ ਲੱਗ ਗਏ ਨਾ, ਇਹ ਤਾਂ ਦੁਨੀਆਂ ਦੁਨੀਆਂ ਨੂੰ ਮਾਰ ਦੇ, ਇਹ ਤਾਂ ਸਾਰੇ ਵਹਿਮ ਭਰਮ ਹੁੰਦੇ ਨੇ। ਚੱਲ ਮੇਰੀ ਗੱਲ ਸੁਣ, ਤੂੰ ਇੱਕ ਵਾਰ ਤਾਂ ਬਚ ਕੇ ਰਹੀ ਆ ਆਪਦੀ ਮੰਮੀ ਤੋਂ, ਕਿਉਂਕਿ ਬਹੁਤ ਚਲਾਕ ਆ ਗਈ। ਉੱਤੇ ਦੂਜੀ ਗੱਲ, ਮੈਂ ਘਰ ਜਾ ਕੇ ਡੈਡੀ ਨਾਲ ਗੱਲ ਕਰਦਾ ਵੀ ਆਪਾਂ ਪਰਸੋਂ ਵਿਆਹ ਲਈ ਚੱਲੀਏ ਜਾਂ ਨਹੀਂ। ਮੈਂ ਵੀ ਤੁਹਾਨੂੰ ਇਹੀ ਕਹਿੰਦੀ ਸੀ, ਥੋੜ੍ਹਾ ਜਿਹਾ ਛੇਤੀ ਕਰੋ, ਮੇਰਾ ਵੀ ਦੁੱਬਰ ਹੋ ਗਿਆ ਹੁਣ ਤਾਂ ਉਸ ਘਰ 'ਚ ਰਹਿਣਾ। ਕੋਈ ਪਰਿਵਾਰ ਦਾ ਜੀ ਕੀ ਕਹਿੰਦਾ, ਕੋਈ ਕੀ ਕਹਿੰਦਾ। ਉਹ ਮੈਨੂੰ ਵੀ ਉੱਦਾਂ ਜਿੱਦਾਂ ਡੈਡੀ ਨੇ ਕਹਿੰਦੇ ਆ ਨਾ ਵੀ ਚੱਲ ਆਹ ਗੁਰੂ ਘਰ ਜਾ ਕੇ ਆਪਾਂ ਲਾਵਾਂ ਲੈ ਆਈਏ, ਤੁਸੀਂ ਉੱਦਾਂ ਹੀ ਹਾਂ ਕਰ ਦੇਣੀ ਸੀ। ਉਹ ਮੈਂ ਕੀ ਕਰਾਂ ਹੁਣ, ਮੈਨੂੰ ਤਾਂ ਐਂ ਸੀ ਬੇਬੇ ਸੁਧਰ ਜੂਗੀ, ਉਹ ਤਾਂ ਕਹਿੰਦੀ ਕੋਈ ਗੱਲ ਨਹੀਂ ਦੋ ਦਿਨ ਖੜ ਜਾਓ, ਹੁਣ ਉਹ ਤਾਂ ਫਿਰ ਉਹੀ ਲੱਛਣਾਂ 'ਤੇ ਆ ਗਈਆਂ। ਚੱਲ ਚੰਗਾ ਵਰਿੰਦਰ, ਮੈਂ ਤਾਂ ਜਾਣੀ ਹਾਂ, ਮੈਂ ਤਾਂ ਬਾਈ ਤਾਂ ਨਾ ਉੱਥੇ ਸਮਾਧ 'ਤੇ ਮੱਥਾ ਟੇਕਣ ਦਾ ਅਤੇ ਭਲਾਵੇਂ ਆਏ ਸੀਗੇ, ਅਤੇ ਤੁਸੀਂ ਵੀ ਵਗ ਜਾਓ ਹੁਣ। ਹਾਂ ਕੋਈ ਗੱਲ ਨਹੀਂ, ਮੈਂ ਘਰੇ ਜਾ ਕੇ ਬਾਪੂ ਜੀ ਨਾਲ ਗੱਲ ਕਰਦਾ, ਠੀਕ ਹੈ? ਹਾਂ ਬਾਪੂ ਨਾਲ ਕਰ ਲਿਓ, ਤੁਹਾਨੂੰ ਬੁੜੀਆਂ ਦੇ ਸਵਾਦ ਤਾਂ ਪਤਾ ਹੀ ਹੁੰਦਾ। ਹਾਂ ਮੈਂ ਕੁੱਕੜਬਾਈ ਨੂੰ ਦੱਸ ਦੂੰਗਾ, ਉਹ ਤੁਹਾਨੂੰ ਦੱਸ ਦੇਣਗੇ। ਠੀਕ ਹੈ, ਚਲੋ ਧਿਆਨ ਰੱਖਿਓ ਆਪਦਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅਤੇ ਗੁਲਾਬੋ ਦਾ ਜਿਹੜਾ ਤੁਸੀਂ ਅੱਜ ਵਾਲਾ ਪਾਰਟ ਦੇਖਿਆ, ਆਈ ਹੋਪ ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਏਗਾ। ਅਤੇ ਬਹੁਤ ਸੋਹਣੀ ਸਟੋਰੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇੰਟਰਸਟਡ ਹੋਏਗੀ ਸਟੋਰੀ, ਬਹੁਤ ਜ਼ਿਆਦਾ ਸੋਹਣੀ ਸਟੋਰੀ ਹੈ ਇਹ। ਅਤੇ ਜਿਹੜੇ ਹੁਣ ਵਾਲੇ ਪਾਰਟਸ ਨੇ ਮੈਂ ਖੁਦ ਹੀ ਲਿਖੇ ਆ, ਇਹ ਵਾਲੇ ਪਾਰਟਸ ਮੈਂ ਖੁਦ ਹੀ ਲਿਖਦੀ ਹਾਂ। ਅਤੇ ਬਾਕੀ ਸਟੋਰੀ ਮੈਂ ਕਿਸੇ ਕੁੜੀ 'ਚ ਲਿਖਵਾਈ ਸੀਗੀ, ਪਰ ਮੈਨੂੰ ਪਤਾ ਤੁਸੀਂ ਸ਼ੋਰਟ ਦੇ ਵਿੱਚ ਨਹੀਂ ਖੁਸ਼ ਹੈਗੇ, ਤੁਸੀਂ ਲੌਂਗ ਚਾਹੁੰਦੇ ਹੁੰਦੇ ਹੋ ਸੀਰੀਜ਼ ਨੂੰ ਕਿ ਲੌਂਗ ਕੀਤਾ ਜਾਵੇ, ਹੈ ਨਾ? ਇਸ ਕਰਕੇ ਸਟੋਰੀ ਨੂੰ ਆਪਾਂ ਅੱਗੇ ਵੀ ਵਧਾਵਾਂਗੇ, ਸੋਹਣੇ ਸੋਹਣੇ ਐਪੀਸੋਡ ਲੈ ਕੇ ਪੇਸ਼ ਕਰਾਂਗੇ ਤੁਹਾਡੇ ਅੱਗੇ। ਅਤੇ ਬਸ ਇਹੀ ਕਹਿਣਾ ਚਾਹੁੰਦੇ ਸੀਗੇ ਕਿ ਹਰ ਵਾਰ ਦੀ ਤਰ੍ਹਾਂ ਬੈਸਟ ਤੋਂ ਬੈਸਟ ਕਮੈਂਟਸ ਕਰਿਆ ਕਰੋ, ਕਮੈਂਟਸ ਦੀਆਂ ਨੇਰੀਆਂ ਲਿਆਇਆ ਕਰੋ, ਅਤੇ ਲਾਈਕ ਵੀ ਵਧਣੇ ਚਾਹੀਦੇ ਆ। ਹੁਣ ਤੁਸੀਂ ਵਧੀਆ ਲਾਈਕ ਕਰ ਰਹੇ ਹੋ, ਕੋਈ ਨਾ ਸੀਨ ਕਰਕੇ ਛੱਡ ਦਿੰਦੇ ਵੀਡੀਓ ਨੂੰ, ਪੂਰੀ ਵੇਖ ਲੈਂਦੇ ਆ ਅਤੇ ਲਾਈਕ ਕਰਨਾ ਭੁੱਲ ਜਾਂਦੇ ਆ। ਸਭ ਤੋਂ ਪਹਿਲਾਂ ਜਦੋਂ ਆਪਾਂ ਵਿਊ ਦਿੰਦੇ ਹਾਂ, ਵਿਊ ਦੇਣ ਤੋਂ ਬਾਅਦ ਲਾਈਕ ਅਤੇ ਕਮੈਂਟ, ਬਾਕੀ ਕਮੈਂਟ ਕਰਨ ਤੋਂ ਬਾਅਦ ਪੂਰੀ ਵੀਡੀਓ ਵੇਖਣੀ ਆ। ਅਤੇ ਅੰਕਲ ਜੀ ਤੁਸੀਂ
ਅਸੀਂ ਵੀ ਇਹੀ ਕਹਿੰਦੇ ਵੀ ਦੇਖੋ ਸਾਰਿਆਂ ਦਾ ਧੰਨਵਾਦ ਹੈ ਵਿਸ ਤਰ੍ਹਾਂ ਅਤੇ ਵੀ ਤੁਸੀਂ ਜਿਹੜਾ ਸਹੀ ਨੂੰ ਸਹੀ ਦੱਸਿਆ ਕਰੋ ਵੀ ਵੀ ਬਾਪੂ ਤੇਰਾ ਰੋਲ ਕਿਹੋ ਜਿਹਾ ਲੱਗਾ ਮਤਲਬ ਕਹਿਣ ਦਾ ਭਾਵ ਕਹਿਣ ਦਾ ਭਾਵ ਇਹ ਹੈ ਵੀ ਇਹਨਾਂ ਦੀ ਐਕਟਿੰਗ ਕਿਵੇਂ ਇਹ ਐਕਟਿੰਗ ਕਿਵੇਂ ਕਰਦੇ ਨੇ ਬਹੁਤ ਨੈਚੁਰਲ ਐਕਟਿੰਗ ਹੈ ਇਹਨਾਂ ਦੀ ਬਹੁਤ ਵਧੀਆ ਲੱਗਦੀ ਹੈ ਮੈਨੂੰ ਅਤੇ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਆ ਕਰੋ ਵੀ ਨੈਚੁਰਲ ਐਕਟਿੰਗ ਮਤਲਬ ਕਿ ਕਿਵੇਂ ਲੱਗੀ ਤੁਹਾਨੂੰ ਸਾਰਿਆਂ ਜਿੱਥੇ ਤੁਹਾਨੂੰ ਕੋਈ ਕਮੀ ਲੱਗਦੀ ਹੈ ਕਿ ਇਹ ਸੀਨ ਐਵੇਂ ਹੋਣਾ ਚਾਹੀਦਾ ਸੀਗਾ ਜਾਂ ਫਿਰ ਇਹ ਗੱਲ ਨੂੰ ਤੁਸੀਂ ਰਿਪੀਟ ਕਰਗੇ ਕਿਉਂਕਿ ਕਈ ਜਿਹੜੇ ਧਿਆਨ ਨਾਲ ਵੇਖਦੇ ਆ ਉਹ ਗਲਤੀਆਂ ਕੱਢਦੇ ਆ ਹੁਣ ਮੇਰਾ ਮਤਲਬ ਇਹ ਨਹੀਂ ਵੀ ਤੁਸੀਂ ਗਲਤੀ ਕੱਢੀ ਜਾਓ ਜਿੱਥੇ ਗਲਤੀ ਹੋ ਗਈ ਉੱਥੇ ਗਲਤੀ ਕੱਢਿਓ ਅਤੇ ਬਾਕੀ ਵਧੀਆ ਵਧੀਆ ਕਮੈਂਟਸ ਕਰਿਓ ਆਉਣ ਵਾਲੀ ਸਮੇਂ ਦੇ ਵਿੱਚ ਇਸ ਤੋਂ ਵੀ ਬੈਸਟ ਐਪੀਸੋਡਸ ਦੇ ਨਾਲ ਮਿਲਾਂਗੇ ਅਤੇ ਜਿਹੜੇ ਫੇਸਬੁੱਕ 'ਤੇ ਦੇਖ ਰਹੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਥੈਂਕ ਯੂ